ਟ੍ਰੇਲਰ ਦੇ ਵਿੱਚ ਮੈਂ ਡਾਇਲੋਗ ਦੇਖਿਆ ਨਾ ਤੇ ਆਪਾਂ ਉਹ ਡਾਇਲੋਗ ਜ਼ਰੂਰ ਸੁਣਾਂਗੇ ਸਾਲਿਆ ਤੇਰੇ ਬਾਪ ਦੀ ਜਾਨ ਨਹੀਂ ਚੱਲੇ ਨਾ ਤੇਰੇ ਭਾਪੇ ਦੀ ਅਤੇ ਬਾਈ ਉਹ ਜ਼ਰੂਰ ਉਹੀ ਸਟਾਈਲ ਮੈਨੂੰ ਕਹਿਣਾ ਚਾਹੁੰਦੀ ਸੀ ਸੋਲਿਆ ਕਾਲੇ ਕੱਪੜੇ ਪਾ ਤੇਰੇ ਭਾਪੇ ਦੀ ਜਾਨ ਨਹੀਂ ਚੱਲੇ ਚੋਰੀ ਕਰਨ ਚੱਲੇ ਹਾਂ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਤੁਸੀਂ ਨਰਵਸ ਤਾਂ ਨਹੀਂ ਹੋ ਰਹੇ ਹੱਥ ਫੜਨਾ ਸੀਗਾ ਉਹਨਾਂ ਨੂੰ ਉੱਪਰ ਕਿਸੇ ਦੀ ਨਾ ਕਹਿੰਦੀ ਨਹੀਂ ਮੈਂ ਤਾਂ ਬਿਲਕੁਲ ਨਹੀਂ ਹੋ ਰਹੀ ਮੈਂ ਇੱਕ ਮਿੰਟ ਮੈਂ ਹੋ ਰਿਹਾ ਮੈਂ ਹੋ ਰਿਹਾ ਥੋੜ੍ਹੀ ਤਿਆਰੀ ਕਰਕੇ ਉਹਨਾਂ ਨੂੰ ਮੈਨੂੰ ਲੱਗਦਾ ਹੁੰਦਾ ਕਲਾਕਾਰ ਇਮੋਸ਼ਨਲ ਹੋਣਾ ਬਹੁਤ ਜ਼ਰੂਰੀ ਹੈਗਾ ਜੇ ਕੋਈ ਕਲਾਕਾਰ ਕੋਈ ਐਕਟਰ ਕੋਈ ਸਿੰਗਰ ਇਮੋਸ਼ਨਸ ਨਹੀਂ ਨਾ ਹੈਗੇ ਉਹ 'ਚ ਤਾਂ ਉਹ ਅੱਛਾ ਕਲਾਕਾਰ ਨਹੀਂ ਹੋ ਸਕਦਾ ਅਤੇ ਸ਼ਾਮ ਨੂੰ ਨਾ ਦਿਲ ਘਟਣ ਲੱਗ ਜਾਂਦਾ ਸੀਗਾ ਵੀ ਜਦੋਂ ਕੰਮ ਹੈ ਨਹੀਂ ਸੀਗਾ ਵੀ ਯਾਰ ਅੱਜ ਦਾ ਦਿਨ ਫਿਰ ਆ ਗਿਆ ਧੱਕੇ ਤਾਂ ਖਾਂਦੇ ਸੀ ਬਾਹਰ ਆਡੀਸ਼ਨ ਵੀ ਦਿੰਦੇ ਸੀ ਤੁਹਾਡੇ ਮਤਲਬ ਚੈਨਲ ਰਾਹੀਂ ਦੱਸਣਾ ਚਾਹੂੰਗਾ ਵੀ ਜਿਹੜਾ ਉਹਦਾ ਕੰਸੈਪਟ ਸੀਗਾ ਉਹ ਵੀਡੀਓ ਦਾ ਕੰਸੈਪਟ ਸੀ ਜਿਹੜਾ ਗਾਣਾ ਨਹੀਂ ਗਾਣਾ ਬਾਈ ਦਾ ਲਿਖਿਆ ਤੇ ਗਾਇਆ ਜਿਹੜਾ ਵੀਡੀਓ ਦਾ ਕੰਸੈਪਟ ਸੀ ਉਹ ਮੈਂ ਲਿਖਿਆ ਸੀਗਾ ਪਰ ਮੇਰਾ ਨਾਂ ਨਹੀਂ ਪਾਇਆ ਡਾਇਰੈਕਟਰ ਨੇ ਸਾਡੇ ਵਾਲੇ ਸਿੰਘ ਔਨਲਾਈਨ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਕਿ ਤੁਹਾਡੇ ਆਪਣੇ ਅਨਮੋਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਡੇ ਵਾਲੇ ਸ਼ਬਦ ਮੈਂ ਤਾਂ ਵਰਤਿਆ ਕਿਉਂਕਿ ਫਰੇਮ ਦੇ ਵਿੱਚ ਤੁਸੀਂ ਦੇਖ ਹੀ ਲਿਆਉਣਾ ਮੇਰੇ ਨਾਲ ਬੈਠੇ ਨੇ ਬਾਈ ਰਾਜ ਸਿੰਘ ਜਰੂਰੀ ਜਿਨ੍ਹਾਂ ਦੇ ਨਾਲ ਮੈਨੂੰ ਲੱਗਦਾ ਸਾਡੇ ਵਾਲੇ ਸ਼ਬਦ ਪੂਰੇ ਪੱਕੇ ਤਰੀਕੇ ਨਾਲ ਜੁੜ ਗਿਆ ਅਤੇ ਵੈਸੇ ਤਾਂ ਬਾਈ ਉਰੀ ਜਾਣ ਪਹਿਚਾਣ ਦੇ ਕਿਸੇ ਦੇ ਮੁਹਤਾਜ ਨਹੀਂ ਹੈਗੇ ਬਾਈ ਦੀ ਡਾਇਲੋਗ ਡਿਲੀਵਰੀ ਬਹੁਤ ਸੋਹਣੀ ਹੈ ਚਾਹੇ ਆਪਾਂ ਸਿਕੰਦਰ ਮੂਵੀ ਦੇ ਡਾਇਲੋਗਸ ਦੀ ਗੱਲ ਕਰੀਏ ਚਾਹੇ ਹਰਜੀਤ ਦੇ ਜਾਂ ਫਿਰ ਆਉਣ ਵਾਲੀ ਫਿਲਮ ਟਾਈਟੈਨਿਕ ਦੇ ਅਤੇ ਬਾਹਲਾ ਗੱਲਾਂ 'ਚ ਟਾਈਮ ਨਾ ਖਰਾਬ ਕਰਾਂ ਬਾਈ ਉਹਨਾਂ ਨਾਲ ਕਰਦੇ ਹਾਂ ਘੈਂਟ ਘੈਂਟ ਗੱਲਾਂ ਅਤੇ ਆ ਜਾਓ ਬਾਈ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰੇ ਅਤੇ ਬਹੁਤ ਬਹੁਤ ਮੁਬਾਰਕਾਂ ਟਾਈਟੈਨਿਕ ਫਿਲਮ ਲਈ ਥੈਂਕ ਯੂ ਸੋ ਮੱਚ ਵੀਰੇ ਥੈਂਕ ਯੂ ਅਤੇ ਮੈਨੂੰ ਲੱਗਦਾ ਬਾਈ ਪੰਜਾਬੀ ਫਿਲਮਾਂ ਦਾ ਨਾ ਬਜਟ ਬਾਹਲਾ ਵੱਧ ਗਿਆ ਵੀ ਜਿਹੜਾ ਆਪਾਂ ਹਾਲੀਵੁੱਡ ਦੇ ਪ੍ਰੋਜੈਕਟ ਕਰਨ ਲੱਗ ਗਏ ਨਾ ਹਾਂ ਇਹ ਮਤਲਬ ਟਾਈਟਲੀ ਇੰਨਾ ਹੈਵੀ ਆ ਮਤਲਬ ਇੰਨਾ ਵੱਡਾ ਹੈਗਾ ਤਾਂ ਮਤਲਬ ਜੇ ਕਿਸੇ ਨੂੰ ਆਪਾਂ ਕਹਿੰਦੇ ਹਾਂ ਵੀ ਮੈਂ ਕਿਸੇ ਨੂੰ ਕਹਿ ਦਿੰਦਾ ਜੇ ਕੋਈ ਪੁੱਛ ਲੈਂਦਾ ਮੈਨੂੰ ਬਾਈ ਜੀ ਅੱਗੇ ਕਿਹੜਾ ਪ੍ਰੋਜੈਕਟ ਆ ਰਿਹਾ ਤਾਂ ਮੈਂ ਕਹਿੰਦਾ ਮੇਰੀ ਫਿਲਮ ਆ ਰਹੀ ਹੈ ਇੱਕ ਟਾਈਟੈਨਿਕ ਤਾਂ ਬੰਦੇ ਦਾ ਪਹਿਲਾਂ ਰਿਐਕਸ਼ਨ ਆਉਂਦੇ ਅੱਛਾ ਹੈ ਜੀ ਟਾਈਟੈਨਿਕ ਮਤਲਬ ਟਾਈਟੈਨਿਕ ਸ਼ਬਦ ਹੀ ਟਾਈਟਲ ਹੀ ਬਹੁਤ ਵੱਡਾ ਹੈਗਾ ਪੈਰਾਂ ਤੁਹਾਨੂੰ ਮਿੱਟੀ ਨਿਕਲਣ ਵਾਲੀ ਗੱਲ ਲੱਗਦਾ ਕਹਿੰਦਾ ਨਾ ਵੀ ਕਿਤੇ ਰਾਜ ਉਹਦੀ ਜਹਾਜ਼ ਨਾ ਚਲਾਉਂਦੇ ਹੋਣ ਬਿਲਕੁਲ ਅਤੇ ਬਾਈ ਜਿੱਥੇ ਟ੍ਰੇਲਰ ਦੇਖਿਆ ਨਾ ਟ੍ਰੇਲਰ ਲੋਕ ਦੇਖ ਰਹੇ ਆ ਤੁਹਾਡੇ ਡਾਇਲੋਗਸ ਹਰ ਵਾਰ ਦੀ ਤਰ੍ਹਾਂ ਹੀ ਬੜੇ ਮਤਲਬ ਵੀ ਜਿਹੜਾ ਬੋਲਦੇ ਸੀ ਅੰਦਰੋਂ ਆਉਂਦਾ ਜਿਹੜਾ ਆਪਾਂ ਕਹਿੰਦੇ ਪਿੰਡ ਵਾਲਾ ਆਉਂਦਾ ਹੈ ਨਾ ਅਤੇ ਟ੍ਰੇਲਰ ਨੂੰ ਰਿਸਪੌਂਸ ਕਿਵੇਂ ਮਿਲ ਰਿਹਾ ਟ੍ਰੇਲਰ ਨੂੰ ਰਿਸਪੌਂਸ ਬਹੁਤ ਵਧੀਆ ਮਿਲਿਆ ਗਾ ਬਹੁਤ ਲੋਕਾਂ ਨੇ ਪਸੰਦ ਕੀਤਾ ਇੱਕ ਵਾਰੀ ਫਿਰ ਜਿਵੇਂ ਪਹਿਲਾਂ ਮੇਰੇ ਕੰਮ ਦੀ ਤਾਰੀਫ ਹੋਈ ਸੀ ਸਿਕੰਦਰ 'ਚ ਹਰਜੀਤਾ 'ਚ ਬਹੁਤ ਤਾਰੀਫ ਹੋਈ ਉਵੇਂ ਹੀ ਇੱਕ ਵਾਰੀ ਫਿਰ ਮੈਨੂੰ ਮਤਲਬ ਉਹੀ ਗੱਲਾਂ ਸੁਣਨ ਨੂੰ ਮਿਲ ਰਹੀਆਂ ਮੇਰੇ ਕੰਮ ਦੀ ਵੀ ਤਾਂ ਬਹੁਤ ਤਾਰੀਫ ਹੋ ਰਹੀ ਹੈ ਅਤੇ ਫਿਲਮ ਦੇ ਟ੍ਰੇਲਰ ਦੀ ਵੀ ਬਹੁਤ ਤਾਰੀਫ ਹੋ ਰਹੀ ਹੈ ਅਤੇ ਅੱਛਾ ਲੱਗਦਾ ਸੁਣ ਕੇ ਵੀ ਇੱਕ ਵਾਰੀ ਫਿਰ ਅਤੇ ਮੈਂ ਇਸ ਵਾਰ ਮਤਲਬ ਬਿਲਕੁਲ ਹੀ ਸੋਲੋ ਹੀਰੋ ਪਹਿਲੀ ਵਾਰੀ ਆ ਰਿਹਾ ਮੈਂ ਇਕੱਲੇ ਨੇ ਮੈਂ ਪਹਿਲੀ ਵਾਰੀ ਇਕੱਲਾ ਹੀਰੋ ਆ ਰਿਹਾ ਅੱਗੇ ਮੈਂ ਮਲਟੀ ਸਟਾਰ ਕਾਸਟ ਨਾਲ ਹੀ ਆਇਆ ਸਾਰੀਆਂ ਫਿਲਮਾਂ 'ਚ ਅਤੇ ਖੁਸ਼ੀ ਆ ਕਿ ਲੋਕ ਇੰਨਾ ਪਿਆਰ ਦੇ ਰਹੇ ਆ ਬਈ ਜਿਹੜੀ ਆਹ ਸਮਾਈਲ ਆ ਨਾ ਮੈਂ ਬਹੁਤ ਗਾਣਿਆਂ 'ਚ ਆਹ ਜਿਹੜੀ ਇਹ ਕਿੱਥੋਂ ਪਹਿਲੇ ਬਚਪਨ ਤੋਂ ਯਾਰ ਹੀ ਆਏ ਨਹੀਂ ਇਹ ਮਤਲਬ ਹਾਂ ਮਤਲਬ ਕਹਿ ਲਓ ਮੈਂ ਐਕਚੁਲੀ ਸਮਾਈਲ ਕੌਨਸ਼ੀਅਸ ਬਹੁਤ ਹੈਗਾ ਅਤੇ ਜਿਵੇਂ ਪਿੰਡਾਂ ਵਾਲੇ ਸੰਗਦੇ ਹੁੰਦੇ ਆ ਉੱਦਾਂ ਦਾ ਹੀ ਮੇਰਾ ਸੁਭਾਅ ਹੈਗਾ ਸੰਗਣ ਦਾ ਥੋੜ੍ਹਾ ਚਾਹੇ ਫਿਲਮਾਂ 'ਚ ਮੈਂ ਕੈਮਰੇ ਸਾਹਮਣੇ ਨਹੀਂ ਸੰਗਦਾ ਪਰ ਵੈਸੇ ਆਮ ਲਾਈਫ 'ਚ ਬਹੁਤ ਸੰਗਦਾ ਹੈਗਾ ਤਾਂ ਸ਼ਾਇਦ ਉਹ 'ਚ ਹੀ ਆਉਂਦੀ ਉਹ 'ਚ ਹੀ ਆਉਂਦੀ ਨੇ ਅੱਖਾਂ ਬੰਦ ਹੋ ਜਾਂਦੀਆਂ ਨੇ ਬਾਈ ਹੈ ਨਾ ਅਤੇ ਬਾਈ ਜਿਹੜੇ ਟ੍ਰੇਲਰ ਦੇ ਵਿੱਚ ਮੈਂ ਡਾਇਲੋਗ ਦੇਖਿਆ ਨਾ ਅਤੇ ਆਪਾਂ ਉਹ ਡਾਇਲੋਗ ਜ਼ਰੂਰ ਸੁਣਾਂਗੇ ਸਾਲਿਆ ਤੇਰੇ ਬਾਪ ਦੀ ਜਾਨ ਨਹੀਂ ਚੱਲੇ ਹੈ ਨਾ ਤੇਰੇ ਭਾਪੇ ਦੀ ਅਤੇ ਬਾਈ ਉਹ ਜ਼ਰੂਰ ਉਹੀ ਸਟਾਈਲ 'ਚ ਮੈਨੂੰ ਕਹਿਣਾ ਚਾਹੁੰਦੀ ਸੀ ਸੋਹਣਾ ਕਾਲੇ ਕੱਪੜੇ ਪਾ ਤੇਰੇ ਭਾਪੇ ਦੀ ਜਾਨ ਨਹੀਂ ਚੱਲੇ ਚੋਰੀ ਕਰਨ ਚੱਲੇ ਹਾਂ ਚੋਰੀਆਂ ਵੀ ਹੋਣਗੀਆਂ ਨਾ ਬਾਈ ਅਤੇ ਮੇਨ ਜਿਹੜੀ ਗੱਲ ਆ ਵੀ ਟਾਈਟੈਨਿਕ ਹੈ ਨਾ ਟ੍ਰੇਲਰ ਤੋਂ ਪਤਾ ਲੱਗ ਰਿਹਾ ਵੀ ਕਿਤੇ ਨਾ ਕਿਤੇ ਜਿਹੜਾ ਯੂਥ ਆ ਉਹ ਕੋਈ ਮੁੱਦਾ ਚੁੱਕ ਰਿਹਾ ਚਾਹੇ ਬੇਰੁਜ਼ਗਾਰੀ ਦੀ ਗੱਲ ਕਰਾਂ ਵੀ ਘਾਟੀ ਆਪਣੇ ਸੁਪਨੇ ਜਹਾਜ਼ਾਂ ਦੇ ਸੀ ਉਹ ਹੁਣ ਆਪਾਂ ਆਟੋ ਚਲਾਉਣ ਲੱਗੇ ਹਾਂ ਹਾਂਜੀ ਹਾਂਜੀ ਅਤੇ ਬਈ ਇਹ ਕੰਸੈਪਟ ਕਿੱਥੋਂ ਆਇਆ ਅਤੇ ਕਿਵੇਂ ਆਇਆ ਵੀ ਕਿਵੇਂ ਅੱਜ ਦੇ ਟਾਈਮ 'ਚ ਕਿਉਂਕਿ ਜਿਹੜਾ ਜੋਨਰ ਆ ਫਿਲਮਾਂ ਦਾ ਉਹ ਕੋਮੇਡੀ ਵੱਲ ਜ਼ਿਆਦਾਤਰ ਆ ਹੈ ਨਾ ਅਤੇ ਕਈ ਬਾਇਓਗ੍ਰਾਫੀਜ਼ ਬਣਦੀਆਂ ਨੇ ਬਟ ਮੈਨੂੰ ਲੱਗਦਾ ਕੋਮੇਡੀ ਫਿਲਮਾਂ ਜ਼ਿਆਦਾ ਬਣਦੀਆਂ ਨੇ ਹੈ ਨਾ ਹਾਂਜੀ ਹਾਂਜੀ ਤੁਸੀਂ ਟਾਈਟੈਨਿਕ ਕਿੱਦਾਂ ਲੈ ਕੇ ਆਏ ਵੀ ਆਪਾਂ ਯਾਰ ਟਾਈਟੈਨਿਕ ਕਰਦੇ ਹਾਂ ਨਹੀਂ ਇਹ ਮੈਨੂੰ ਕੰਸੈਪਟ ਜਦੋਂ ਸੁਣਾਇਆ ਸੀ ਇਹਨਾਂ ਨੇ ਤਾਂ ਮਤਲਬ ਪਹਿਲਾਂ ਤਾਂ ਟਾਈਟਲ 'ਤੇ ਮੈਨੂੰ ਹੈਰਾਨੀ ਹੋਈ ਸੀ ਵੀ ਟਾਈਟਲ ਇਹ ਕਿਵੇਂ ਮਿਲ ਸਕਦਾ ਹੈਗਾ ਕਿ ਹਾਲੀਵੁੱਡ ਦੀ ਫਿਲਮ ਦਾ ਟਾਈਟਲ ਹੈ ਇਹ ਅਤੇ ਜਿਹੜਾ ਕੰਸੈਪਟ ਸੀਗਾ ਮਤਲਬ ਉਹ ਕੁੱਲ ਮਿਲਾ ਕੇ ਜਿਵੇਂ ਨਾ ਜਿਵੇਂ ਕਾਮੇਡੀ ਫਿਲਮਾਂ ਦੀ ਮੈਨੂੰ ਬਹੁਤ ਔਫਰ ਆਈ ਹੈ ਮਤਲਬ ਐਸੀ ਗੱਲ ਨਹੀਂ ਮੈਨੂੰ ਕਾਮੇਡੀ ਫਿਲਮਾਂ ਦੀ ਔਫਰ ਨਹੀਂ ਆਈ ਪਰ ਉਹ ਚਾਰ ਜਾਣੇ ਪੰਜ ਜਾਣੇ ਲਾਈਨ 'ਚ ਖੜ੍ਹ ਕੇ ਪੰਚ ਮਾਰਨੇ ਉਹ ਕਾਮੇਡੀ ਮੈਨੂੰ ਲੱਗਦਾ ਮੈਂ ਨਹੀਂ ਕਰ ਸਕਦਾ ਚਲੋ ਮੰਨ ਲਓ ਮੈਂ ਨਲਾਇਕ ਐਕਟਰ ਹਾਂ ਉਸ ਮਾਮਲੇ 'ਚ ਅਤੇ ਮੈਨੂੰ ਲੱਗਦਾ ਹੁੰਦਾ ਜਿਹੜੀ ਹਿਊਮਰ 'ਚ ਕਾਮੇਡੀ ਹੁੰਦੀ ਹੈਗੀ
ਉਹ ਅਸਲ ਕੌਮੇਡੀ ਹੁੰਦੀ ਹੈ ਜਿਹਦੇ ਲਈ ਤੁਹਾਨੂੰ ਪੰਚ ਮਾਰਨ ਦੀ ਲੋੜ ਨਹੀਂ ਹੁੰਦੀ। ਸੌਣ ਲਈ ਤੁਹਾਡੀ ਸਿਚੁਏਸ਼ਨ ਅਤੇ ਤੁਹਾਡੇ ਜਿਹੜੀ ਫਿਲਮ ਦੀ ਸਿਚੁਏਸ਼ਨ ਆ ਜਾਂ ਕਿਰਦਾਰ ਜਿਸ ਜਗ੍ਹਾ 'ਤੇ ਫਸਿਆ ਹੋਇਆ ਹੈ ਉਹਦੇ 'ਤੇ ਕੌਮੇਡੀ ਜੇ ਕ੍ਰੀਏਟ ਹੋ ਰਹੀ ਹੈ ਤਾਂ ਉਹ ਕੌਮੇਡੀ ਮੈਨੂੰ, ਮੈਂ ਕੌਮੇਡੀ ਫਿਲਮਾਂ ਬਹੁਤ ਦੇਖਦਾ ਤਾਂ ਇਹੋ ਜਿਹੀ ਕੌਮੇਡੀ ਮੈਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਜਿਹੜੀ ਤੁਹਾਨੂੰ ਮਜਬੂਰ ਨਾ ਕਰੇ ਵੀ ਧੱਕੇ ਨਾਲ ਹੱਸਣ, ਧੱਕੇ ਨਾਲ ਹੱਸਣ ਵਾਲੀ ਕੌਮੇਡੀ ਨਹੀਂ। ਉਹ ਪੰਚ ਮਾਰਨੇ ਖੜ ਕੇ ਮਤਲਬ ਠੀਕ ਹੈ, ਉਹ ਮੈਨੂੰ ਸਟੇਜ ਡਰਾਮਾ ਜ਼ਿਆਦਾ ਲੱਗਦਾ ਫਿਲਮ ਨਾਲ, ਪਰ ਮੈਂ ਮਤਲਬ ਉਹੋ ਜਿਹੀ ਫਿਲਮ ਦਾ ਮੈਨੂੰ ਲੱਗਦਾ ਨਹੀਂ ਵੀ ਮੈਨੂੰ ਉਹੋ ਜਿਹੀ ਫਿਲਮ ਮੈਨੂੰ ਕਰਨੀ ਚਾਹੀਦੀ ਆ। ਮੈਂ ਬਹੁਤ ਚੂਜ਼ੀ ਹਾਂ ਫਿਲਮਾਂ ਦੇ ਮਾਮਲੇ 'ਚ, ਅਤੇ ਹਿਊਮਰ ਦੇ ਵਿੱਚ ਜਿਹੜੀ ਕੌਮੇਡੀ ਹੋਣੀ ਮਤਲਬ ਸਟਾਇਰ ਆ ਜਿਹੜਾ, ਉਹ ਮਤਲਬ ਵੀ ਬੇਰੁਜ਼ਗਾਰੀ ਦੇ ਉੱਤੇ ਸਟਾਇਰ ਆ ਜਿਹੜਾ। ਮੈਂ ਇਹ ਨਹੀਂ ਕਹਿੰਦਾ ਸਾਡੀ ਫਿਲਮ ਬਹੁਤ ਵੱਡਾ ਮੈਸੇਜ ਦਿੰਦੀ ਆ ਕੋਈ ਆ, ਪਰ ਆਮ ਕਿਰਦਾਰਾਂ ਦੀ, ਤੁਹਾਡੇ ਵਰਗੀ ਮੇਰੇ ਵਰਗੇ ਮੁੰਡਿਆਂ ਦੀ ਇੱਕ ਕਹਾਣੀ ਹੈਗੀ। ਮੇਰਾ ਕਿਰਦਾਰ ਆ ਜਿਹੜਾ ਮਤਲਬ ਵੀ ਉਹ ਇੱਕ ਆਮ ਮੁੰਡੇ ਦਾ, ਪਿੰਡ ਦੇ ਮੁੰਡੇ ਦਾ, ਅਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਇਹੋ ਜਿਹੇ ਕਿਰਦਾਰ ਮੈਂ ਬਹੁਤ ਵਧੀਆ ਪਲੇ ਕਰ ਸਕਦਾ ਜਿਹੜੇ ਜ਼ਿੰਦਗੀ ਦੇ ਜ਼ਿਆਦਾ ਨੇੜੇ ਹੋਣ, ਵਨਮੈਨ ਆਰਮੀ ਨਾਲ। ਵਨਮੈਨ ਹਾਂਜੀ। ਅਤੇ ਬਈ ਜਿੱਦਾਂ ਆਪਾਂ ਗੱਲ ਕਰੇ ਸੀ ਆਪਣੇ ਆਮ ਮੁੰਡਿਆਂ ਦੀ ਗੱਲ, ਹੈ ਨਾ, ਆਪਾਂ ਪਿੰਡਾਂ ਤੋਂ, ਆਪਾਂ ਨੂੰ ਪਤਾ ਕਿਉਂਕਿ ਆਪਣੇ ਪਿੰਡਾਂ ਵਾਲਾ ਯੂਥ ਆ ਜਿਹੜਾ ਮੋਸਟਲੀ ਬੇਰੁਜ਼ਗਾਰ ਆ, ਕਈ ਐਮ ਟੈਕ ਬੀ ਟੈਕ ਨਾ ਬਹੁਤ ਫਿਰਦੇ ਆ ਵਿਚਾਰੇ। ਹਾਂਜੀ ਹਾਂਜੀ। ਅਤੇ ਬਹੁਤ ਚੰਗੇ ਨੰਬਰ ਵਾਲੇ ਵੀ ਆਏ ਨਹੀਂ ਹੈਗਾ ਵੀ ਆਪਣੇ ਵਰਗੇ, ਜਾਂ ਚਲੋ ਮੈਂ ਤਾਂ ਪੜ੍ਹਾਈ 'ਚ ਨਲਾਇਕ ਹੀ ਆ ਨਾ, ਮੈਂ ਵੀ ਨਲਾਇਕ ਹੀ ਸੀਗਾ, ਅਤੇ ਵੀ ਆਪਣੇ ਵਰਗੇ ਆ ਅਤੇ ਬਹੁਤ ਵਧੀਆ ਨੰਬਰ ਵਾਲੇ ਉਹ ਵੀ ਫਿਰਦੇ ਆ, ਕਿਤੇ ਨਾ ਕਿਤੇ ਟੱਚ ਤਾਂ ਤੁਸੀਂ ਦੱਸੀ ਆ ਵੀ ਕਰੂਗੀ, ਹੈ ਨਾ, ਹਾਂਜੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪ੍ਰਭਾਵ ਪਊਗਾ ਫਿਲਮ ਦੇ ਨਾਲ। ਮੈਨੂੰ ਐਂ ਲੱਗਦਾ ਜੀ ਜਦੋਂ ਸਾਡਾ ਯੂਥ ਹੈ ਜਾਂ ਸਾਡੇ ਮਾਂ ਪਿਓ ਵੀ ਮਤਲਬ ਬਜ਼ੁਰਗ ਇਹ ਫਿਲਮ ਦੇਖਣਗੇ, ਬੱਚੇ ਵੀ ਇਹ ਫਿਲਮ ਦੇਖਣਗੇ, ਤਾਂ ਹਰ ਉਮਰ ਦਾ, ਹਰ ਵਰਗ ਦਾ ਬੰਦਾ ਜਿਹੜਾ ਉਹ ਫਿਲਮ ਨੂੰ ਆਪਦੇ ਆਪ ਨਾਲ ਰਿਲੇਟ ਕਰੂਗਾ। ਉਹਦੀ ਵਜ੍ਹਾ ਇੱਕ, ਕਿਉਂਕਿ ਸਾਰੇ ਕਿਰਦਾਰ ਹੈ ਜਿਹੜੇ ਆਮ ਲਾਈਫ ਦੇ ਬਹੁਤ ਨੇੜੇ ਹੈਗੇ। ਮੈਂ ਉਹਦੇ 'ਚ ਕੋਈ ਮਤਲਬ ਵਨ ਮੈਨ ਆਰਮੀ ਨਹੀਂ ਹੈਗਾ, ਮੈਂ ਬੜੇ ਆਮ ਜਿਹੇ ਮੁੰਡੇ ਦਾ ਕਿਰਦਾਰ ਨਿਭਾਇਆ ਹੈਗਾ ਵੀ ਜਿਹੜਾ ਪੜ੍ਹਿਆ ਲਿਖਿਆ ਪਰ ਮਜਬੂਰੀ ਬਸ ਉਹਨੂੰ ਬਹੁਤ ਛੋਟੇ ਕੰਮ ਕਰਨੇ ਪੈਂਦੇ, ਹਾਲਾਂਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਪਰ ਜਿੱਡੀ ਬੰਦੇ ਦੀ ਪੜ੍ਹਾਈ ਹੁੰਦੀ ਆ ਉਹਡਾ ਕੰਮ ਨਾ ਮਿਲੇ ਤਾਂ ਉਹਨੂੰ ਦੁੱਖ ਹੁੰਦਾ, ਕਿਤੇ ਨਾ ਕਿਤੇ ਅੰਦਰ ਤਕਲੀਫ ਹੁੰਦੀ ਆ ਵੀ ਮੈਂ ਇੰਨਾ ਟੈਲੈਂਟ ਆ ਮੇਰੇ ਵਿੱਚ ਅਤੇ ਮੈਂ ਆਹ ਡਿਜ਼ਰਵ ਕਰਦਾ ਸੀ, ਮੈਨੂੰ ਇਹ ਨਹੀਂ ਮਿਲਿਆ, ਹੈ ਨਾ। ਕੰਮ ਸਾਰੇ ਇੱਕੋ ਜਿਹੇ ਹੁੰਦੇ, ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਅਤੇ ਉਹ ਕਹਿੰਦਾ ਵੀ ਆ ਬਾਅਦ 'ਚ ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ। ਤਾਂ ਮੈਨੂੰ ਲੱਗਦਾ ਵੀ ਹਰ ਬੰਦਾ, ਹਰ ਮੁੰਡਾ, ਹਰ ਇਨਸਾਨ ਫਿਲਮ ਦੇ ਵਿੱਚੋਂ ਕਿਸੇ ਨਾ ਕਿਸੇ ਕਿਰਦਾਰ ਨਾਲ ਆਪਦੇ ਆਪ ਨੂੰ ਰਿਲੇਟ ਕਰੂਗਾ। ਹਾਂਜੀ। ਅਤੇ ਬਾਈ ਟੈਂਪੂ ਚਲਾਉਂਦੇ ਹੋ ਨਾ, ਟੈਂਪੂ ਤੇ ਜਦ ਆਪਾਂ ਪਿੰਡਾਂ 'ਚ ਭੂੰਡ ਵੀ ਕਹਿੰਦੇ ਹੁੰਦੇ ਹਾਂ ਨਾ, ਭੂੰਡ 'ਤੇ ਵੀ, ਅਤੇ ਉੱਦਾਂ ਰਾਜਿੰਦਰ, ਹੈ ਨਾ, ਬੰਬੇ ਵੀ ਰਹਿ ਕੇ ਆਉਂ, ਚਲੋ ਚੰਡੀਗੜ੍ਹ ਵੀ, ਮੋਹਾਲੀ ਵੀ, ਟੈਂਪੂ 'ਤੇ ਕਦੋਂ ਕਦੋਂ ਚੜ੍ਹਦਾ ਰਿਹਾ, ਮਤਲਬ ਐਤਕੀ ਤਾਂ ਹੁਣ ਚਲਾਉਣ ਹੀ ਲੱਗ ਗਿਆ ਨਾ। ਹਾਂਜੀ। ਅਤੇ ਕਿੱਥੇ ਕਿੱਥੇ ਕਿਹੜੇ ਟੈਂਪੂ ਨਾਲ, ਮਤਲਬ ਯਾਦਾਂ ਕਿਹੜੀਆਂ ਕਿਹੜੀਆਂ ਜੁੜੀਆਂ ਹੋਈਆਂ ਨੇ ਟੈਂਪੂ ਨਾਲ? ਜੀ ਮਤਲਬ ਮੈਂ ਟੈਂਪੂ ਦੇ ਉੱਤੇ ਦੋ ਤਿੰਨ ਵਾਰੀ, ਮੈਂ ਚਾਰ ਘੜੀ ਚੜ੍ਹਿਆ ਹੋਊਂਗਾ ਮੈਂ। ਅੱਛਾ। ਇੱਕ ਵਾਰੀ ਮੇਰੀ ਗੱਡੀ ਖਰਾਬ ਹੋ ਗਈ ਸੀਗੀ, ਮੈਂ ਕਿਤੇ ਪਹੁੰਚਣਾ ਸੀਗਾ ਅਤੇ ਮੈਂ ਟੈਂਪੂ ਦੇ ਪਿੱਛੇ ਖੜ ਗਿਆ ਬੈਗ ਲੈ ਕੇ, ਨਾ ਗੱਡੀ ਕਿਸੇ ਦੋਸਤ ਦੇ ਕੋਲ ਲਾ ਤੀ ਗਰਾਜ ਦੇ ਉੱਤੇ, ਅਤੇ ਉਹਦੇ ਵਿੱਚ ਪਾੜੇ ਮੁੰਡੇ ਸੀਗੇ, ਅਤੇ ਉਹ ਪਾੜੇ ਮੁੰਡੇ ਪਹਿਲਾਂ ਤਾਂ ਬੈਠੇ ਰਹੇ, ਜਦੋਂ ਉਹਨਾਂ ਨੇ ਪਿੱਛੇ ਮੇਰੇ ਕੰਨੀ ਦੇਖਿਆ ਆਪਾਂ ਨੂੰ, ਹੈ ਨਾ, ਫਿਰ ਕਹਿੰਦਾ ਬਾਈ ਤੂੰ ਰਾਜਚੰਦਰ ਹੈ ਨਾ? ਮੈਂ ਨਹੀਂ। ਕਹਿੰਦਾ ਬਾਈ ਤੂੰ ਰਾਜਚੰਦਰ ਹੈ? ਮੈਂ ਕਿਹਾ ਹਾਂ ਯਾਰ ਮੈਂ ਰਾਜਚੰਦਰ ਹਾਂ, ਤੂੰ ਰੌਲਾ ਨਾ ਆਪਾਂ, ਤੂੰ ਟੈਂਪੂ 'ਤੇ ਕੀ ਕਰਦਾ? ਹੁਣ ਟੈਂਪੂ ਜਿਹੜਾ, ਟੈਂਪੂ ਮਤਲਬ ਲੋਕਾਂ ਨੂੰ ਲੱਗਦਾ ਵੀ ਟੈਂਪੂ 'ਤੇ ਕੋਈ ਮਜਬੂਰੀ ਵਾਸੀ ਚੜ੍ਹਦਾ, ਮੈਂ ਵੀ ਮਜਬੂਰੀ ਵਾਸੀ ਚੜ੍ਹਿਆ ਸੀ, ਪਰ ਮੈਨੂੰ ਤਾਂ ਸਫ਼ਰ ਬੜਾ ਵਧੀਆ ਲੱਗਿਆ ਟੈਂਪੂ ਦਾ। ਅਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਫਿਲਮ 'ਚ ਮੈਂ ਟੈਂਪੂ ਚਲਾ ਰਿਹਾ ਹੈਗਾ, ਤਾਂ ਬਰਨਾਲੇ ਜਿਹੜੇ ਮੁੰਡੇ ਦੀ, ਮੁੰਡੇ ਦੇ ਉੱਤੇ ਫਿਲਮ ਹੈਗੀ, ਇੱਕ ਮੁੰਡਾ ਹੈਗਾ ਗਾ ਉਹ ਬਰਨਾਲੇ ਕੋਲ ਝਲੂਰ ਪਿੰਡ ਹੈਗਾ, ਉੱਥੋਂ ਦਾ ਇੱਕ ਮੁੰਡਾ ਜਿਹਦੇ ਉੱਤੇ ਇਹ ਕੰਸੈਪਟ ਬਣਿਆ ਹੈਗਾ, ਉਹਦਾ ਨਾਂ ਦੀਪ ਆ ਮੁੰਡੇ ਦਾ ਨਾਂ, ਅਤੇ ਉਹਦੀ ਬੀਟੈਕ ਕੀਤੀ ਹੋਈ ਹੈ ਅਤੇ ਉਹ ਟੈਂਪੂ ਚਲਾਉਂਦਾ ਹੈਗਾ, ਬਹੁਤ ਗਰੀਬ ਘਰੋਂ ਆ ਵਿਚਾਰਾ, ਅਤੇ ਉਸੇ ਮੁੰਡੇ ਦਾ ਟੈਂਪੂ ਯੂਜ਼ ਕੀਤਾ ਹੋਇਆ ਆਪਾਂ ਫਿਲਮ ਦੇ ਵਿੱਚ। ਇਹ ਗੱਲ ਮੈਨੂੰ ਲੱਗਦਾ ਨਹੀਂ ਲੋਕਾਂ ਨੂੰ ਜ਼ਿਆਦਾਤਰ ਪਤਾ, ਕਿਸੇ ਨੂੰ ਵੀ ਨਹੀਂ ਹਜੇ ਤੱਕ ਦੱਸੀ ਨਹੀਂ ਗਈ ਇਹ, ਪਰ ਮੈਂ ਦੱਸਦਾ ਜਿਹੜੀ ਗੱਲ ਹੈਗੀ, ਕਿਉਂਕਿ ਉਹ ਮੁੰਡੇ ਨਾਲ ਮੈਂ ਟਾਈਮ ਸਪੈਂਡ ਕੀਤਾ, ਉਹਦੇ ਨਾਲ ਮੈਂ ਰਿਹਾ ਥੋੜ੍ਹੇ ਦਿਨ ਪਹਿਲਾਂ ਚਲਾ ਗਿਆ ਸੀ ਉੱਥੇ, ਮੈਂ ਟੈਂਪੂ ਮੈਂ ਚਲਾਉਣਾ ਸਿੱਖਿਆ, ਕਿਉਂਕਿ ਬਹੁਤ ਔਖਾ ਚਲਾਉਣਾ, ਈਜ਼ੀ ਨਹੀਂ ਹੈਗਾ ਵੀ ਤੁਸੀਂ ਗੇਅਰ ਪਾ ਦੇ ਤੋਰ ਲਿਆ, ਉਹ ਬਹੁਤ ਔਖਾ ਚਲਾਉਣਾ। ਉਹ ਮੁੰਡੇ ਨੇ ਮੈਨੂੰ ਟੈਂਪੂ ਸਿਖਾਇਆ, ਕਿਉਂਕਿ ਇਹ ਸੀ ਵੀ ਸੈੱਟ 'ਤੇ ਉਹ ਮੁੰਡਾ ਆਉਂਦਾ ਤਾਂ ਸੀਗਾ, ਨਾਲੇ ਤਾਂ ਉਹਦਾ ਅਸੀਂ ਟਾਈਮ ਖਰਾਬ ਕਰਦੇ ਸੈੱਟ 'ਤੇ, ਪਤਾ ਨਹੀਂ ਕਿੰਨੇ ਘੰਟੇ ਸ਼ੂਟ ਚੱਲਣਾ ਅਤੇ ਸ਼ਾਰਟ ਕਦੋਂ ਹੋਣਾ ਗਾ। ਦੂਸਰੀ ਗੱਲ ਇਹ ਸੀਗੀ ਵੀ ਹੁਣ ਉਹ ਮੁੰਡਾ ਮਤਲਬ ਵਾਰੀ ਵਾਰੀ ਬੈਕ ਥੋੜ੍ਹੀ ਕਰੂਗਾ, ਉਹ ਤਾਂ ਮੈਂ ਹੀ ਕਰੂੰਗਾ ਨਾ ਜੇ ਰੀਟੇਕ ਹੋ ਰਿਹਾ, ਤਾਂ ਮੈਂ ਪ੍ਰੋਪਰ ਸਿੱਖ ਗਿਆ ਸੀ ਉਹ ਟੈਂਪੂ, ਹਾਲਾਂਕਿ ਔਖਾ ਉਹ ਚਲਾਉਣਾ ਬਹੁਤ ਜ਼ਿਆਦਾ, ਪਰ ਮੈਂ ਪ੍ਰੋਪਰ ਸਿੱਖ ਗਿਆ ਸੀ। ਮੈਨੂੰ ਕਹਿੰਦਾ ਸੀ ਵੀਰੇ ਦੀਪ ਤੂੰ ਸਾਈਡ ਹੋ ਕੇ ਬੈਠ ਜਾ, ਮੈਂ ਆਪੇ ਅੱਗੇ ਪਿੱਛੇ ਕਰ ਲੂੰਗਾ, ਆਪੇ ਮੈਂ ਗੇੜਾ ਦੇ ਆਊਂਗਾ, ਅਤੇ ਮੈਂ ਕਹੀ ਰਹੀ ਉਹਦੇ ਨਾਲ ਗੇੜਾ ਲਾਉਣ ਚਲਿਆ ਵੀ ਜਾਂਦਾ ਸੀ, ਉਦੋਂ ਪਹਿਲਾਂ ਮੈਂ ਬਰਨਾਲੇ ਚਲਿਆ ਜਾਂਦਾ ਸੀ ਉਹਦੇ ਨਾਲ ਚੱਲ ਗੇੜਾ ਲਾ ਕੇ ਆਉਂਦਾ, ਹਾਂ ਕਿਸੇ ਨੂੰ ਕੀ ਪਤਾ ਕੌਣ ਬੈਠਾ ਹੋਇਆ, ਸਾਫਾ ਬੰਨ ਲੈਂਦੇ। ਠੀਕ ਹੈ ਠੀਕ ਹੈ ਬਾਈ। ਅਤੇ ਨੈਣੇ ਵਾਲੀ ਤਾਂ ਇਹਦੀ ਸ਼ੂਟਿੰਗ ਜਿਹੜੀ ਆਪਾਂ ਕਹਿ ਦਈਏ ਫਿਲਮ ਦੀ, ਉਹ ਕਿੱਥੇ ਹੋਈ ਆ? ਉਹ ਜ਼ਿਆਦਾ ਬਰਨਾਲੇ ਅਤੇ ਉਹਦੇ ਆਸੇ ਪਾਸੇ ਦੇ ਪਿੰਡਾਂ 'ਚ ਹੋਈ ਹੈ। ਠੀਕ ਹੈ। ਅਤੇ ਟੈਂਪੂ ਕਈ ਵਾਰੀ ਦੇਖਦੇ ਨਾ, ਟੈਂਪੂ ਸਰਵਿਸ ਵੀ ਬਹੁਤ ਕਰਾਉਣੇ ਪੈਂਦੇ।
ਟੁੱਟ ਗਿਆ ਸੀ ਉਹ ਤੇ ਪਰ ਉਹ ਦੀਪ ਤੋਂ ਹੀ ਟੁੱਟਿਆ ਸੀਗਾ ਉਹ, ਮੈਂ ਨੀ ਤੋੜਿਆ। ਅੱਛਾ ਤੁਸੀਂ ਮਤਲਬ ਵੀ ਦੀਪ ਵੀਰੇ ਤਾਂ ਹੀ ਤੋੜਿਆ ਸੀ, ਅਸੀਂ ਨਹੀਂ ਤੋੜਿਆ। ਬਿਲਕੁਲ ਬਿਲਕੁਲ, ਅਸੀਂ ਕੋਈ ਨੁਕਸਾਨ ਨਹੀਂ, ਪਰ ਉਹਨੂੰ ਰਿਪੇਅਰ ਕਰਾ ਕੇ ਦਿੱਤਾ ਆਪਾਂ। ਤੇ ਉਹ ਮਤਲਬ ਉਹ ਮੁੰਡਾ ਇੰਨਾ ਸਾਊ ਸੀ, ਉਹਨੂੰ ਦੇਖ ਕੇ ਮਤਲਬ ਮੈਂ ਉਹਨੂੰ ਬਹੁਤ ਓਬਜ਼ਰਵ ਕਰਦਾ ਹੁੰਦਾ ਸੀ, ਉਹਨੂੰ ਸਟੱਡੀ ਕਰਦਾ ਹੁੰਦਾ ਸੀਗਾ ਵੀ ਇਹਦੇ ਮਨ 'ਚ ਕੀ ਚੱਲਦਾ ਹੋਊ, ਇੰਨਾ ਪੜ੍ਹਿਆ ਲਿਖਿਆ ਅਤੇ ਇਹ ਟੈਂਪੂ ਚਲਾ ਰਿਹਾ, ਵੀ ਇਹਦੇ ਅੰਦਰ ਕੀ ਚੱਲਦਾ ਹੋਊ। ਉਹ ਜਿਹੜਾ ਮਤਲਬ ਉਹਦੇ ਅੰਦਰ ਦੀ ਉਦਾਸੀ ਸੀਗੀ, ਮੈਂ ਉਹ ਕਰੈਕਟਰ 'ਚ ਵੀ ਮਤਲਬ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਵੀ ਉੱਪਰੋਂ ਚਾਹੇ ਇਹ ਜਿਵੇਂ ਵੀ ਆ, ਹਾਲਾਂਕਿ ਜ਼ਿਆਦਾਤਰ ਫਿਕਸ਼ਨ ਹੈ ਫਿਲਮ ਦੇ ਵਿੱਚ, ਹੈ ਨਾ, ਜਿਹੜਾ ਉਹਦਾ ਲਵ ਟਰੈਕ ਵਗੈਰਾ ਸਭ ਫਿਕਸ਼ਨ ਹੈ, ਪਰ ਉਹਦਾ ਜਿਹੜਾ ਅੰਦਰੋਂ ਕਿਵੇਂ ਉਹ ਗੱਲ ਕਰਦਾ ਹੋਊ, ਕਿਵੇਂ ਆਵਾਜ਼ ਹੋਊਗੀ ਜਦੋਂ ਮਤਲਬ ਕਿਸੇ ਦੀ ਮਿਹਨਤ ਕਰਦਾ ਹੋਊ, ਕਿਸੇ ਨੌਕਰੀ ਲਈ, ਹੈ ਨਾ, ਉਹ ਮਤਲਬ ਉਹਨੂੰ ਮੈਂ ਦੀਪ ਨੂੰ ਮਿਲ ਕੇ ਬਹੁਤ ਸਟੱਡੀ ਕੀਤਾ ਉਹ ਤੋਂ। ਅਤੇ ਬਈ ਹੋਰ ਕਿਰਦਾਰਾਂ ਦੀ ਗੱਲ ਕਰਾਂ, ਗੁਰਪ੍ਰੀਤ ਭੰਗੂ ਮੈਡਮ ਨਾਲ ਤੁਸੀਂ ਕੰਮ ਕੀਤਾ ਰੀਤਾ ਦੇ ਵਿੱਚ, ਹੈ ਨਾ, ਹਾਂਜੀ, ਮਲਕੀਤ ਰੋਣੀ ਜੀ ਨੇ, ਹੋਬੀ ਧਾਲੀਵਾਲ ਨੇ, ਹਾਂਜੀ। ਅਤੇ ਮਤਲਬ ਕਿਹਦੇ ਨਾਲ, ਪਹਿਲੇ ਦੀ ਗੱਲ ਤਾਂ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਕਹਿੰਦੇ ਵੀ ਮੈਨੂੰ ਕੰਮ ਕਰਨਾ ਬਹੁਤ ਡਰੇ ਹੁੰਦੇ ਹੋ ਤੁਸੀਂ, ਮੈਂ ਕਿਹੜੀ ਵੀ ਇੰਟਰਵਿਊ ਦੇਖੀ ਆ ਚਾਹੇ ਗੁਰਦਾਸ ਮਾਨ ਸਾਹਿਬ ਨਾਲ, ਹੈ ਨਾ, ਤੁਸੀਂ ਕਹਿੰਦੇ ਮੈਨੂੰ ਡਰ ਬਹੁਤ ਲੱਗਦਾ, ਪਰ ਬਈ ਮੈਨੂੰ ਕਿਉਂ ਲੱਗਦਾ ਵੀ ਇਹ ਕੋਈ ਹੈ ਹੀ ਨਹੀਂ ਡਰ, ਤੁਸੀਂ ਜਾਣ ਕੇ ਕਹਿ ਦਿੰਦੇ ਵੀ ਮੈਨੂੰ ਡਰ ਲੱਗਦਾ? ਨਹੀਂ, ਇਹ ਜਦੋਂ ਕਿਸੇ ਵੀ ਫਿਲਮ ਦੇ ਸੈੱਟ 'ਤੇ ਆਪਾਂ ਪਹਿਲੇ ਦਿਨ ਪਹੁੰਚਦੇ ਹਾਂਗੇ ਅਤੇ ਮੈਂ ਸੱਚੀ ਡਰਦਾ, ਮੈਂ ਮੈਨੂੰ ਐਂ ਲੱਗਦਾ ਹੁੰਦਾ ਇੱਥੇ ਸਾਰੇ ਅੱਛੇ ਐਕਟਰ ਆ, ਸਭ ਤੋਂ ਬੁਰਾ ਐਕਟਰ ਮੈਂ ਹੈਗਾ, ਮੈਨੂੰ ਸੱਚੀ ਲੱਗਦਾ ਇਸ ਤਰ੍ਹਾਂ। ਆਪਾਂ ਇੰਟਰਵਿਊ ਵੀ ਸ਼ੁਰੂ ਕਰਨ ਲੱਗਦੇ ਹਾਂ ਨਾ ਅਤੇ ਪਹਿਲਾਂ ਮੈਨੂੰ ਥੋੜ੍ਹੀ ਘਬਰਾਹਟ ਹੁੰਦੀ ਹੈਗੀ, ਹਾਲਾਂਕਿ ਜਦੋਂ ਮੈਂ ਇੱਕ ਵਾਰੀ ਰਮਾ ਹੋ ਜਾਂਦਾ ਫਿਰ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ, ਇੰਜਨ ਰਮਾ, ਪਰ ਮੈਂ ਕਿਸੇ ਵੀ ਫਿਲਮ ਦੇ ਸੈੱਟ 'ਤੇ ਪਹਿਲੇ ਦਿਨ ਜਾ ਕੇ ਸ਼ਾਟ ਦੇਣ ਲੱਗਦਾ ਤਾਂ ਮੈਨੂੰ ਘਬਰਾਹਟ ਹੁੰਦੀ ਹੈ ਕਿ ਯਾਰ ਇਹ ਸਾਰੇ ਅੱਛੇ ਐਕਟਰ ਆ, ਮੈਂ ਇਹਨਾਂ 'ਚੋਂ ਸਭ 'ਚੋਂ ਮਤਲਬ ਵੀ ਮੈਨੂੰ ਐਂ ਲੱਗਦਾ ਹੁੰਦਾ ਮੈਂ ਕਮਜ਼ੋਰ ਹਾਂ ਇਸ ਵਕਤ, ਮੈਨੂੰ ਸਮਝ ਨਹੀਂ ਲੱਗ ਰਹੀ ਨਵੇਂ ਬੰਦੇ ਯਾਰ ਮੈਂ ਕਿਵੇਂ ਸ਼ਾਟ ਦੇਊਂਗਾ, ਪਹਿਲੇ ਮਸਲਾ ਪਹਿਲੇ ਸ਼ਾਰਟ ਤੱਕ ਹੀ ਹੁੰਦਾ ਗਾ, ਉਹ ਤੋਂ ਬਾਅਦ ਫੱਟੇ ਚੱਕ ਦਿੰਦੇ, ਉਸ ਤੋਂ ਬਾਅਦ 'ਚ ਫਿਰ ਜਦੋਂ ਇੱਕ ਵਾਰੀ ਮੈਨੂੰ ਕਿਰਦਾਰ ਸਮਝ ਆਉਂਦਾ, ਹਾਲਾਂਕਿ ਮੈਂ ਹਰ ਕਿਸੇ ਨੂੰ ਇਹ ਕਹਿੰਦਾ ਹੁੰਦਾ ਕੋਈ ਵੀ ਫਿਲਮ ਸਾਈਨ ਕਰਦਾ ਵੀ ਮੈਨੂੰ ਪਹਿਲਾਂ ਸਕ੍ਰਿਪਟ ਦਿਓ ਜੀ, ਮੈਂ ਪੜ੍ਹੂੰਗਾ ਉਹਨੂੰ ਘਰ, ਹਾਂ, ਮੈਂ ਆਪਦਾ ਮਿਨੀਮਮ ਹੋਮਵਰਕ ਕਰਕੇ ਆਊਂਗਾ। ਹੁਣ ਸਾਡੇ ਕੋਲ ਇੰਟਰਨੈਟ ਹੈ, ਯੂਟਿਊਬ ਹੈਗਾ, ਕਿਸੇ ਵੀ ਤਰ੍ਹਾਂ ਦਾ ਅਸੀਂ ਕੁਛ ਪਤਾ ਕਰਨਾ ਵੀ ਇਹ ਕਿੱਦਾਂ ਹੁੰਦਾ, ਕੀ ਹੁੰਦਾ, ਫਲਾਨਾ ਮਤਲਬ ਬੰਦਾ ਜਿਹੜੇ ਪੁਲਿਸ ਵਾਲੇ ਦਾ ਰੋਲ ਹੁੰਦਾ ਉਹ ਕਿੱਦਾਂ ਰਿਐਕਟ ਕਰਦਾ, ਕਿੱਦਾਂ ਬਿਹੇਵ ਕਰਦਾ, ਉਹਨਾਂ ਦੀ ਟ੍ਰੇਨਿੰਗ ਕੀ ਹੁੰਦੀ ਆ, ਉਹਨਾਂ ਦੀ ਬੇਸਿਕ ਕੀ ਹੁੰਦੀ ਹੈਗੀ, ਉਹ ਚੀਜ਼ਾਂ ਅਸੀਂ ਸਿੱਖਣੀਆਂ। ਇੱਕ ਮਿੰਟ 'ਚ ਤੁਸੀਂ ਸਰਚ ਮਾਰ ਕੇ ਯੂਟਿਊਬ 'ਤੇ ਸਿੱਖ ਸਕਦੇ ਹੋ, ਹੈ ਨਾ, ਕਿੱਡਾ ਵਧੀਆ ਮਾਧਿਅਮ ਆ ਸਾਡੇ ਕੋਲ ਵੀ ਨੌਲੇਜ ਲਈ, ਹੈ ਨਾ। ਹੁਣ ਜਦੋਂ ਕਿਸੇ ਵੀ ਕਿਰਦਾਰ ਦੀ ਤਿਆਰੀ ਕਰਨੀ ਹੁੰਦੀ ਹੈਗੀ ਤਾਂ ਮੈਂ ਸਕ੍ਰਿਪਟ ਪਹਿਲਾਂ ਇਸੇ ਕਰਕੇ ਸ਼ੁਰੂ ਤੋਂ ਹੀ ਡੇ ਵਨ ਤੋਂ ਹੀ ਮੈਂ ਪਹਿਲੇ ਦਿਨ ਸਕ੍ਰਿਪਟ ਇਸੇ ਕਰਕੇ ਮੰਗਦਾ ਹੁੰਦਾ ਮੀਟਿੰਗ 'ਤੇ, ਮੈਂ ਇਹ ਕਹਿੰਦਾ ਹੁੰਦਾ ਵੀ ਤੁਸੀਂ ਸਾਈਨ ਕਰ ਲਿਆ, ਮੈਨੂੰ ਸਕ੍ਰਿਪਟ ਚਾਹੀਦੀ ਹੈ, ਕਿਉਂਕਿ ਮੈਂ ਆਪਦੀ ਮਿਨੀਮਮ ਆਪਦੇ ਕੈਰੈਕਟਰ ਦੀ ਤਿਆਰੀ ਕਰਕੇ ਸੈੱਟ 'ਤੇ ਆਊਂਗਾ। ਫਿਰ ਉਹਦੇ ਨਾਲ ਕੀ ਹੁੰਦਾ, ਜਿਹੜੀ ਪਹਿਲੇ ਦਿਨ ਥੋੜ੍ਹੀ ਬਹੁਤ ਘਬਰਾਹਟ ਹੁੰਦੀ ਉਹ ਉਦੋਂ ਤੱਕ ਹੀ ਹੁੰਦੀ ਹੈ ਜਦੋਂ ਪਹਿਲਾਂ ਸ਼ਾਟ ਦੇਣਾ ਹੁੰਦਾ, ਉਸ ਤੋਂ ਬਾਅਦ ਕੈਰੈਕਟਰ ਦੀ ਤੁਹਾਡੀ ਤਿਆਰੀ ਹੁੰਦੀ ਹੈ, ਇੱਕ ਸ਼ਾਟ ਹੋ ਗਿਆ, ਦੋ ਸ਼ਾਟ ਹੋ ਗਿਆ, ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਫਲੋ ਦੇ ਵਿੱਚ ਚੱਲੀ ਜਾਂਦੇ। ਮੈਨੂੰ ਲੱਗਦਾ ਜਿਹੜੀ ਉਹ ਘਬਰਾਹਟ ਆ ਪਹਿਲੇ ਦਿਨ ਵਾਲੀ, ਉਹ ਰਾਸ ਆ ਜਾਂਦੀ ਹੈ ਬਾਅਦ 'ਚ। ਹਾਂਜੀ, ਰਾਸ ਹੁੰਦੀ ਆ, ਉਹ ਡਰ ਜ਼ਰੂਰੀ ਹੈ, ਡਰਨਾ ਜ਼ਰੂਰੀ ਹੈ, ਡਰਨਾ ਜ਼ਰੂਰੀ ਹੈ, ਕਿਉਂਕਿ ਕੋਈ ਵੀ ਇਹ ਕਹਦੇ ਵੀ ਮੈਂ ਤਾਂ ਜੀ ਫਟੇ ਚੱਕ ਦੂੰਗਾ, ਮੈਂ ਕਰ ਦੂੰਗਾ, ਕੈਮਰਾ ਇਹੋ ਜਿਹੀ ਚੀਜ਼ ਆਈ, ਲੱਤਾਂ ਵਾਈਬ੍ਰੇਟ ਕਰਨ ਲੱਗ ਜਾਂਦੀਆਂ ਹੈਗੀਆਂ, ਜੇ ਜਾਂ ਫਿਰ ਉਹਦੀ ਲੈਕ ਆਫ ਨੌਲੇਜ ਹੋਊਗੀ ਵੀ ਉਹ ਡਰ ਨਹੀਂ ਰਿਹਾ ਤਾਂ ਉਹਦਾ ਕੰਮ ਐਪਰੀਸ਼ੀਏਟ ਵੀ ਨਹੀਂ ਹੋ ਰਿਹਾ ਹੋਣਾ ਗਾ। ਜੇ ਉਹ ਜਮੀ ਨਹੀਂ ਡਰ ਰਿਹਾ ਵੀ ਮੈਂ ਕੋਈ ਚੱਕਰ ਹੀ ਨਹੀਂ, ਮੈਨੂੰ ਤਾਂ ਮੈਂ ਕਰ ਦੂੰ, ਫਿਰ ਉਹ ਲੈਕ ਆਫ ਨੌਲੇਜ ਹੋ ਸਕਦੀ ਹੈ ਤੁਹਾਡੀ, ਜਾਂ ਆਪਦੇ ਬਾਰੇ ਓਵਰ ਕੌਨਫੀਡੈਂਸ ਹੋ ਸਕਦਾ ਤੁਹਾਡਾ। ਮੈਨੂੰ ਲੱਗਦਾ ਵੀ ਜੇ ਕਰ ਜੇ ਕੋਈ ਵੀ ਐਕਟਰ ਆ ਉਹ ਥੋੜ੍ਹਾ ਬਹੁਤ ਡਰਦਾ ਗਾ ਵੀ ਮੈਂ ਯਾਰ ਪਹਿਲਾ ਸ਼ਾਟ ਹੋ ਰਿਹਾ, ਮੈਨੂੰ ਥੋੜ੍ਹਾ ਸੰਜੀਦਗੀ ਨਾ ਦੇਣਾ ਚਾਹੀਦਾ ਇਹ, ਮੈਨੂੰ ਸਮਝਣਾ ਪੈਣਾ ਗਾ ਇਹ ਕਿਉਂਕਿ ਪਹਿਲਾ ਸ਼ਾਟ, ਤਾਂ ਇਹ 'ਚ ਕੋਈ ਬੁਰੀ ਗੱਲ ਨਹੀਂ ਡਰਨਾ ਮੈਨੂੰ ਲੱਗਦਾ, ਕਿਉਂਕਿ ਉਹਦੇ ਨਾਲ ਤੁਹਾਡੇ ਕੰਮ ਦੇ ਵਿੱਚ ਉਹ ਹੋਰ ਜ਼ਿਆਦਾ ਮਤਲਬ ਨਿਖਾਰ ਆਉਣਾ ਹੁੰਦਾ। ਅਤੇ ਬਈ ਜੇ ਗੱਲ ਕਰਾਂ ਰਾਜ ਹੁਰੀ ਐਤਕੀ, ਹੈ ਨਾ, ਰੋਮਾਂਸ ਵੀ ਝਲਕ ਰਿਹਾ ਅਤੇ ਪਹਿਲਾਂ ਮਾੜੇ ਉਹ ਬਦਮਾਸ਼ੀ ਵਾਲਾ ਕਦੇ ਕਿਸੇ ਕੰਨ 'ਤੇ ਧਰਤਾ, ਕਦੇ ਲਾਲੇ ਵਾਲਾ ਕਰੈਕਟਰ ਕਰਾ, ਹੈ ਨਾ, ਅਤੇ ਪਹਿਲਾਂ ਕਿਉਂਕਿ ਉਹ ਸੀਗਾ ਐਕਸ਼ਨ ਜ਼ਿਆਦਾ ਸੀਗਾ ਨਾ, ਐਤਕੀ ਪਿਆਰ ਮੁਹੱਬਤ ਵੀ ਦੇਖ ਰਿਹਾ ਨਾ, ਅਤੇ ਬਈ ਸ਼ਰਮਾਉਣਾ ਕੋਈ ਚੱਕਰ, ਮਤਲਬ ਰੋਮਾਂਸ ਕਰਨਾ ਸਕਰੀਨ ਦੇ ਉੱਤੇ, ਮਤਲਬ ਮੈਨੂੰ ਐਂ ਲੱਗਦਾ ਸੀ ਵੀ ਮੈਂ ਐਕਸ਼ਨ ਵੀ ਕੀਤਾ, ਮੈਂ ਸਭ ਕੁਛ ਕੀਤਾ, ਹੈ ਨਾ, ਰੋਮਾਂਸ ਮੈਨੂੰ ਸਭ ਤੋਂ ਟਫ ਚੀਜ਼ ਲੱਗਦੀ ਸੀਗੀ, ਹੈ ਨਾ, ਵੀ ਇਹ ਥੋੜ੍ਹਾ ਜਿਹਾ ਟਫ ਕੰਮ ਹੈਗਾ ਇਹ, ਕਿਉਂਕਿ ਇੱਕਦਮ ਪਿੰਡਾਂ ਵਾਲੇ ਆਪਾਂ ਪਹਿਲਾਂ ਹੀ ਬਹੁਤ ਸ਼ਰਮੀਲੇ ਹੁੰਦੇ ਹੈਗੇ, ਹੈ ਨਾ, ਅਤੇ ਮੈਨੂੰ ਪਹਿਲੀ ਵਾਰੀ ਮੈਂ ਜਿਹੜਾ ਹੀਰੋਇਨ ਮਿਲੀ ਸੀ ਮੈਨੂੰ ਜ਼ਿੰਦਗੀ 'ਚ ਤਾਂ ਉਹ ਮਾਨਸਾ ਵਾਲੀ ਫਿਲਮ 'ਚ ਮਿਲੀ ਸੀਗੀ, ਹੈ ਨਾ, ਅਤੇ ਫਿਰ ਉਸ ਤੋਂ ਬਾਅਦ ਮਤਲਬ ਹੋਰ ਵੀ ਮਤਲਬ ਫਿਲਮਾਂ ਆਈਆਂ, ਮੈਂ ਰੋਮਾਂਸ ਕੀਤਾ, ਜਿਵੇਂ ਹਾਰਡ ਕੋਰ 'ਚ ਮੈਂ ਗੈਸਟ ਐਕਸਪੀਰੀਅੰਸ ਕੀਤਾ ਸੀ, ਉਹ 'ਚ ਰੋਮਾਂਸ ਕੀਤਾ, ਇਸ ਵਕਤ ਨੂੰ ਮਤਲਬ ਮੈਂ ਥੋੜ੍ਹਾ ਜਿਹਾ ਰਮਾਂ ਹੋ ਗਿਆ ਸੀ ਰੋਮਾਂਸ ਲਈ, ਇਸ ਵਕਤ ਮੈਂ ਕਹਿੰਦਾ ਹਾਂ ਯਾਰ ਰੋਮਾਂਸ ਵੀ ਕੋਈ ਗੱਲ ਨਹੀਂ, ਸ਼ਾਹਰੁਖ ਖਾਨ ਬਣਾਂਗੇ ਪੂਰੇ ਆਪਾਂ ਰੋਮਾਂਸ। ਵੈਸੇ ਕਮਲ ਘੁੰਗੂੜਾ ਦੇ ਇੰਟਰਵਿਊ 'ਚ ਮੈਂ ਇੱਕ ਐਂ ਦੇਖਿਆ ਸੀ, ਉਹ ਕਹਿੰਦੇ ਵੀ ਪਹਿਲਾਂ ਰਾਜ ਕਹਿੰਦੇ ਤੁਸੀਂ ਨਰਵਸ ਤਾਂ ਨਹੀਂ ਹੋ ਰਹੇ, ਕਹਿੰਦੇ ਨਹੀਂ ਮੈਂ ਤਾਂ ਨਹੀਂ, ਕਹਿੰਦੇ ਫਿਰ ਮੈਂ ਹੋ ਰਿਹਾ, ਮੈਂ ਮਾੜਾ ਜਿਹਾ ਜਾ ਰਿਹਾ
ਸ਼ੂਟ ਹੈ ਨਾ ਬਹੁਤ ਲੰਮਾ ਚਲਾ ਗਿਆ ਮੈਨੂੰ ਲੱਗਦਾ, ਕਿੰਨਾ ਟਾਈਮ ਲੱਗ ਗਿਆ ਫਿਲਮ ਸ਼ੂਟ ਹੁੰਦੀ ਨੂੰ? ਟਾਈਟੈਨਿਕ ਨੂੰ ਇਹਦਾ ਇੱਕ ਸ਼ਡਿਊਲ ਪਿਛਲੇ ਸਾਲ ਹੋਇਆ ਸੀਗਾ 17 'ਚ, ਹਾਂ, ਅਤੇ ਇੱਕ ਫਿਰ ਸੇਮ ਮੌਸਮ ਦੇ ਵਿੱਚ ਕਿਉਂਕਿ ਉਹ ਮੈਚ ਕਰਨਾ ਜ਼ਰੂਰੀ ਸੀਗਾ, ਅਤੇ ਇਸ ਸਾਲ ਹੋਇਆ ਗਾ। ਅਤੇ ਕੋਈ ਘੈਂਟ ਜਿਹੀ ਗੱਲ ਜਿਹੜੀ ਹੋਈ ਹੋਵੇ ਯਾਰ, ਵੀ ਅਗਲਾ ਕਹਿੰਦਾ ਇਹ ਯਾਦ ਬਣ ਕੇ ਰਹਿ ਜੂ ਹੈ ਨਾ ਮੂਵੀ ਦੇ ਵਿੱਚ, ਕੋਈ ਇਹੋ ਜਿਹੀ ਗੱਲ ਕੋਈ ਯਾਦ ਆ? ਸਭ ਤੋਂ ਘੈਂਟ ਗੱਲ ਮੈਨੂੰ ਇਹੀ ਲੱਗਦੀ ਹੁੰਦੀ ਹੈ ਵੀਰੇ, ਵੀ ਜਿਸ ਬੰਦੇ 'ਤੇ ਕਹਾਣੀ ਬਣ ਰਹੀ ਹੈਗੀ, ਜਿਸ ਨੂੰ ਮਤਲਬ ਜਿਸ ਤੋਂ ਥੋੜ੍ਹਾ ਚੱਕਿਆ ਗਿਆ ਅਗਲੀ ਹੈ ਨਾ, ਮਤਲਬ ਵੀ ਉਹ ਜੇ ਪਤਾ ਨਹੀਂ ਹੋਰ ਕਿੰਨੇ ਮੁੰਡੇ ਪੰਜਾਬ ਦੇ ਹੈ ਨਾ, ਮਤਲਬ ਜਦੋਂ ਮੈਂ ਫਿਲਮ ਕਰ ਰਿਹਾ ਸੀ ਬੇਰੁਜ਼ਗਾਰੀ ਮਹਿਸੂਸ ਕਰ ਰਿਹਾ ਸੀ ਮੈਂ, ਪਤਾ ਨਹੀਂ ਕਿੰਨੇ ਕੁ ਮੁੰਡੇ ਹੋਰ ਪੰਜਾਬ ਦੇ ਕੀ ਇੰਡੀਆ ਦੇ ਹੈ ਨਾ, ਉਹੀ ਬੇਰੁਜ਼ਗਾਰੀ ਹੰਢਾ ਰਹੇ ਹੋਣਗੇ। ਫਿਰ ਇੱਕ ਕਿੱਤਾ ਹੁੰਦਾ ਵੀ ਹੌਲੀ ਹੌਲੀ ਬੰਦਾ ਨੌਕਰੀ ਦੀ ਉਮੀਦ ਛੱਡ ਕੇ ਜਿਹੜਾ ਉਹ ਆਪਦਾ ਕਿੱਤਾ ਸ਼ੁਰੂ ਕਰ ਦਿੰਦਾ, ਜਿਵੇਂ ਉਹ ਟੈਂਪੂ ਚਲਾਉਣ ਲੱਗ ਗਿਆ ਮੁੰਡਾ ਹੈ ਨਾ, ਅਤੇ ਚਲੋ ਉਹਦੀ ਜ਼ਿੰਦਗੀ 'ਚ ਕੁਛ ਹੋਰ ਹੋ ਜਾਂਦਾ ਮਤਲਬ ਫਿਲਮ ਦੇ ਵਿੱਚ, ਵੀ ਜਿਹਦੇ ਨਾਲ ਉਹ ਫਿਕਸ਼ਨ ਹੈ ਸਾਰੀ। ਪਰ ਮੈਂ ਸੋਚਦਾ ਹੁੰਦਾ ਵੀ ਉੱਥੇ ਮੈਂ ਸੈੱਟ 'ਤੇ ਸੋਚਦਾ ਹੁੰਦਾ ਸੀ ਵੀ ਇਹ ਸਭ ਤੋਂ ਦੁਖਦਾਈ ਗੱਲ ਆ ਵੀ ਹਰ ਸਰਕਾਰ ਜਿਹੜੀ ਹੈਗੀ ਉਹ ਵਾਅਦਾ ਕਰਦੀ ਹੈ ਨੌਕਰੀਆਂ ਦਾ, ਵੀ ਬੇਰੁਜ਼ਗਾਰੀ ਐਂ ਕਰ ਦਿਆਂਗੇ, ਚੱਕ ਦਿਆਂਗੇ, ਯੇ ਉਹ ਕਰ ਦਿਆਂਗੇ ਹੈ ਨਾ, ਪਰ ਐਂਡ ਆਫ ਦਾ ਡੇ ਕੀ ਪੱਲੇ ਕੀ ਪੈਂਦਾ ਲੋਕਾਂ ਦੇ ਹੈ ਨਾ, ਵੀ ਲੋਕਾਂ ਨੂੰ ਪਾਰਟੀ ਬਾਜ਼ੀ 'ਚ ਵੰਡ ਕੇ ਤੁਸੀਂ ਮਤਲਬ ਵੋਟਾਂ ਵੀ ਲੈ ਜਾਂਦੇ ਹੋ, ਸਾਰਾ ਕੁਛ ਕਰ ਲੈਂਦੇ ਹੋ। ਤਾਂ ਮਤਲਬ ਜਿਹੜਾ ਉਹ ਦਰਦ ਮੈਂ ਜੋ ਮਹਿਸੂਸ ਕੀਤਾ ਇਹਦੇ ਸੈੱਟ 'ਤੇ ਹੈ ਨਾ, ਮਤਲਬ ਮੈਨੂੰ ਉਹੀ ਯਾਦਗਾਰ ਮਤਲਬ ਤੰਗ ਕਰਦਾ ਜਿਹੜਾ ਅੰਦਰੋਂ, ਮੈਨੂੰ ਉਹੀ ਚੀਜ਼ ਮਤਲਬ ਯਾਦ ਰਹਿੰਦੀ ਹੈ ਫਿਲਮ ਬਾਰੇ। ਅਤੇ ਦੂਜੀ ਗੱਲ, ਜਿੰਨੇ ਵੀ ਦਰਸ਼ਕ ਦੇਖਣਗੇ ਹੈ ਨਾ ਮੂਵੀ, ਪਹਿਲੀ ਗੱਲ ਤਾਂ ਹੁੰਦਾ ਵੀ ਪੈਸਾ ਵਸੂਲ ਹੋਵੇ, ਹਾਂਜੀ, ਅਤੇ ਦੂਜੀ ਗੱਲ ਵੀ ਉਮੀਦਾਂ ਦੇ ਪੂਰਾ ਖਰਾਬ ਉਤਰੂਗੀ। ਬਿਲਕੁਲ ਬਿਲਕੁਲ, ਇਹ ਫਿਲਮ ਵੀ ਮੈਂ ਮਤਲਬ ਐਂ ਨਹੀਂ ਕਹਿੰਦਾ ਵੀ ਅਸੀਂ ਕੋਈ ਤੋਪ ਚਲਾਤੀ ਹੈਗੀ ਹੈ ਨਾ, ਮਤਲਬ ਇੱਕ ਐਂਟਰਟੇਨਿੰਗ ਫਿਲਮ ਹੈਗੀ ਜਿਹਦੇ ਵਿੱਚ ਥੋੜ੍ਹਾ ਬਹੁਤ ਮਤਲਬ ਬੇਰੁਜ਼ਗਾਰੀ ਦੇ ਉੱਤੇ ਸਟਾਇਰ ਹੈ, ਅਤੇ ਫੈਮਿਲੀ ਵਾਲੀ ਫਿਲਮ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਫੈਮਿਲੀ ਦੇਖਣ ਨਹੀਂ ਜਾ ਸਕਦੀ, ਸਾਰਿਆਂ ਨੂੰ ਦੇਖਣ ਜਾਣਾ ਚਾਹੀਦਾ ਹੈਗਾ। ਅਤੇ ਮੈਨੂੰ ਲੱਗਦਾ ਵੀ ਜਿੰਨਾ ਕੁ ਮੈਂ ਮਿਹਨਤ ਕਰ ਸਕਦਾ ਸੀ ਆਪਦੇ ਕਿਰਦਾਰ 'ਤੇ ਮਤਲਬ ਫਿਲਮ ਦੇ ਉੱਤੇ, ਮੈਂ ਆਪਦਾ ਬੈਸਟ ਦਿੱਤਾ ਗਾ। ਹੁਣ ਲੋਕਾਂ ਨੇ, ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਕਚਹਿਰੀ 'ਚ ਫਿਲਮ ਆਉਣ ਵਾਲੀ ਹੈਗੀ, ਅਤੇ ਲੋਕ ਫੈਸਲਾ ਕਰਨਗੇ ਵੀ ਉਹਨਾਂ ਨੂੰ ਕਿੱਦਾਂ ਦੀ ਲੱਗੀ, ਉਹ ਦੱਸਣਗੇ ਵੀ ਕਿੱਦਾਂ ਲੱਗੀ ਉਹਨਾਂ ਨੂੰ ਫਿਲਮ। ਅਤੇ ਅੱਜ ਜਦੋਂ ਮੈਂ ਇੰਸਟਾ ਅਕਾਊਂਟ ਦੇਖ ਰਿਹਾ ਸੀ ਤੁਹਾਡਾ ਹੈ ਨਾ, ਹਾਂਜੀ, ਅਤੇ ਸੋਸ਼ਲ ਮੀਡੀਆ ਤੋਂ ਨਾਲ ਕਿੰਨਾ ਕੁ ਪਿਆਰ ਆ ਜੇ ਆਪਾਂ ਗੀਰਾ ਸਿੰਘ ਝਿੰਜਾ ਦਾ ਸੋਸ਼ਲ ਮੀਡੀਆ ਨਾਲ? ਉਹਦਾ ਹੀ ਮਜਬੂਰੀ ਆ ਪਿਆਰ ਕਰਦਾ, ਮਤਲਬ ਮੈਨੂੰ ਬਹੁਤ ਲੋਕ ਕਹਿੰਦੇ ਵੀ ਯਾਰ ਤੇਰਾ ਇੰਸਟਾਗ੍ਰਾਮ ਦੇ ਫੋਲੋਅਰ ਘੱਟ ਆ, ਤੂੰ ਇਹਨੂੰ ਐਕਟਿਵ ਨਹੀਂ ਕਰਦਾ। ਮੈਂ ਹੁਣ 2 ਮਹੀਨਿਆਂ ਬਾਅਦ ਪਿੰਡੋਂ ਆਇਆ ਗਾ, ਮੈਂ ਹੁਣ ਵੀ ਕਹੂੰ ਮਿਸਤਰੀ ਲੱਗੇ ਹੋਏ ਸੀ ਘਰੇ, ਮੈਂ ਭੁੱਲ ਜਾਂਦਾ ਉਹ 'ਤੇ ਫੋਟੋ ਪਾਉਣੀ, ਵੀ ਉਹ ਤਾਂ ਹਰ ਵਕਤ ਆਇਆ ਨਾ ਵੀ ਤੁਸੀਂ ਚਿੰਬੜੇ ਹੈ ਨਾ। ਅਤੇ ਮੈਨੂੰ ਲੱਗਦਾ ਹੁੰਦਾ ਵੀ ਜਿਹੜੇ ਲੋਕ ਮੇਰੇ ਐਕਟਿੰਗ ਨੂੰ ਪਿਆਰ ਕਰਦੇ ਆ, ਮੈਨੂੰ ਐਜ਼ ਏ ਕਲਾਕਾਰ, ਐਜ਼ ਏ ਇਨਸਾਨ ਜਿਹੜੇ ਮੈਨੂੰ ਪਿਆਰ ਕਰਦੇ ਆ, ਮੈਨੂੰ ਲੱਗਦਾ ਨਹੀਂ ਵੀ, ਹੁਣ ਕਹਿੰਦੇ ਆ ਲੋਕ ਵੀ ਇਹ ਬਹੁਤ ਜ਼ਰੂਰੀ ਹੈਗਾ, ਪਰ ਮੈਨੂੰ ਲੱਗਦਾ ਹੁੰਦਾ ਉਹਨਾਂ ਨੇ ਫਿਲਮ ਮੇਰੇ ਸੋਸ਼ਲ ਮੀਡੀਆ 'ਤੇ ਐਕਟਿਵ ਰਹਿਣ ਕਰਕੇ ਨਹੀਂ ਦੇਖਣੀ, ਮੇਰੇ ਕੰਮ ਕਰਕੇ ਦੇਖਣੀ, ਮੇਰੇ ਟੈਲੈਂਟ ਕਰਕੇ ਦੇਖਣੀ ਜੇ ਮੇਰੇ 'ਚ ਹੈਗਾ ਥੋੜ੍ਹਾ ਬਹੁਤ, ਤਾਂ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਦੇ ਮਾਮਲੇ 'ਚ ਮੈਂ ਨਲਾਇਕ ਹਾਂ। ਅੱਛਾ ਅੱਛਾ, ਅਤੇ ਬਈ ਜਦੋਂ ਹਰ ਇੱਕ ਪੋਸਟ ਮੈਂ ਪੜ੍ਹ ਰਿਹਾ ਸੀ ਨਾ, ਸਾਨੂੰ ਪਹਿਲਾਂ ਸਾਡੇ ਵਾਲੇ ਉਹ ਇਹ ਸਾਡਾ ਫਲਾਣਾ, ਸਾਡੇ ਵਾਲੇ ਅੱਜ ਵਾਈਰਾਂ ਦੀ ਜਨਮ ਦਿੰਦੇ ਆ, ਸਾਡੇ ਵਾਲੇ ਮੇਰੀ ਫਿਲਮ ਦਾ ਟ੍ਰੇਲਰ ਆ ਗਿਆ, ਅਤੇ ਸਾਡੇ ਵਾਲੇ ਉਹ, ਹਾਂਜੀ, ਸਾਡੇ ਵਾਲਾ ਗਾਣਾ ਵੀ ਆ ਗਿਆ ਸੀ ਬਾਈ ਹਰੀਮਾਨ ਦਾ, ਤੁਹਾਡਾ ਪ੍ਰੋਜੈਕਟ ਸੀ ਨਾ ਸਾਰਾ, ਸਾਡੇ ਵਾਲਾ ਸ਼ਬਦ ਕਿੱਥੋਂ? ਗਰਨਾਮਪੁਰ ਰਵਾਈ ਦਾ ਵੀ ਆਇਆ ਸੀ, ਗਰਨਾਮਪੁਰ ਰਵਾਈ ਦਾ, ਫਿਰ ਤਾਂ ਸਾਡੇ ਵਾਲਾ ਬਹੁਤ ਹੋ ਗਿਆ ਨਾ, ਹੁਣ ਅਸੀਂ ਵੀ ਪੋਸਟ ਆਪਣੇ ਦੇ ਕਹਿੰਦੇ ਸਾਡੇ ਵਾਲੇ ਨੰਬਰ ਦਾ ਆਉਂਦਾ ਜਨਮ ਦਿੰਦਾ ਸਾਡੇ, ਅਤੇ ਬਾਈ ਸਾਡੇ ਵਾਲਾ ਸ਼ਬਦ ਨਾ ਕਿੱਥੋਂ ਆਇਆ, ਮਤਲਬ ਵੀ ਅਸਲ ਇਹਦੀ ਜੜ ਕਿੱਥੋਂ ਸੀ ਸਾਡੇ ਵਾਲੇ ਦੀ? ਇਹ ਵੀ ਜੜ ਜਤਿੰਦਰ ਮੋਹਰ ਦੇ ਪਿੰਡ ਪਈ ਹੈਗੀ, ਅਤੇ ਜਤਿੰਦਰ ਬਾਈ ਨੇ ਜਦੋਂ ਇਹ ਸ਼ਬਦ ਫਿਲਮ ਦੇ ਵਿੱਚ ਪਰੋਇਆ ਸੀਗਾ, ਉਦੋਂ ਇਹ ਫਿਲਮ ਦਾ ਨਾਂ ਸਰਸਾ ਸੀਗਾ। ਅੱਛਾ, ਸਿਕੰਦਰ ਤਾਂ ਬਾਅਦ 'ਚ ਹੋਈ ਹੈ, ਤਾਂ ਸਰਸਾ ਫਿਲਮ ਦੇ ਵਿੱਚ ਜਦੋਂ ਇਹ ਸ਼ਬਦ ਪਰੋਇਆ ਬਾਈ ਨੇ, ਅਤੇ ਹੁਣ ਸਾਡੇ ਵੀ ਪਿੰਡ, ਸਾਡੇ ਵਾਲਾ ਮੇਰਾ ਛੋਟਾ ਭਰਾ ਮੈਨੂੰ ਸਾਡੇ ਵਾਲਾ ਹੀ ਕਹਿੰਦਾ, ਉਹ ਕੁਛ ਵੀ ਨਹੀਂ ਕਹਿੰਦਾ ਹੋਰ, ਹੈ ਨਾ, ਬਹੁਤ ਸਾਰੇ ਆਪਣਾ ਹੁੰਦੇ ਹਾਂ ਵੀ ਜਦੋਂ ਆਪਾਂ ਗੱਲ ਕਰਦੇ ਹੈਗਾ ਨਾ, ਸਾਡੇ ਵਾਲਾ ਵੀ ਚੰਡੀਗੜ੍ਹ ਗਿਆ, ਸਾਡੇ ਵਾਲਾ ਫਲਾਨਾ, ਅਤੇ ਉਹ ਮਤਲਬ ਮੈਂ ਐਕਟਰ ਦੀ ਜ਼ਿੰਦਗੀ ਦੇ ਵਿੱਚ ਮੈਨੂੰ ਇਹ ਲੱਗਦਾ ਹੁੰਦਾ ਵੀ ਬਹੁਤ ਘੱਟ ਇਹੋ ਜਿਹੇ ਹੁੰਦਾ ਤਕੀਆ ਕਲਾਮ ਬਣਨ ਜਿਹੜੇ ਉਹਨਾਂ ਦੇ ਐਕਟ ਦੇ ਉੱਤੇ, ਜਾਂ ਉਹਨਾਂ ਦੀ ਕਿਸੇ ਫਿਲਮ ਦਾ ਨਾਂ ਜੁੜ ਜੇ, ਉਹਨਾਂ ਦੇ ਨਾਲ ਕਿਸੇ ਕਿਰਦਾਰ ਦਾ ਨਾਂ ਜੁੜ ਜੇ, ਕੋਈ ਤਖੱਲਸ ਬਣ ਜੇ, ਹੈ ਨਾ। ਮੈਂ ਬਹੁਤ ਲੱਕੀ ਸੀ ਕਿ ਮੈਨੂੰ ਬ੍ਰੇਕ ਜਤਿੰਦਰ ਮੋਹਰ ਨੇ ਦਿੱਤੀ ਸੀ, ਅਤੇ ਜਤਿੰਦਰ ਮੋਹਰ ਦੀ ਪਹਿਲੀ ਫਿਲਮ ਦੇ ਵਿੱਚ ਹੀ ਮੇਰੇ 'ਤੇ ਐਡਾ ਵੱਡਾ ਮਤਲਬ ਇਹ ਟੈਗ ਲੱਗ ਗਿਆ ਸਾਡੇ ਵਾਲਾ, ਅਤੇ ਮਤਲਬ ਇੱਕ ਲਾਲਾ ਅਤੇ ਇੱਕ ਸਾਡੇ ਵਾਲਾ, ਦੋਨੇ ਮਤਲਬ ਮੈਨੂੰ ਈਵਨ ਮਾਰਕੀਟ 'ਚ, ਮੈਂ ਪਹਿਲਾਂ ਵੀ ਦੱਸਿਆ ਇੰਟਰਵਿਊ 'ਚ, ਕੁੜੀਆਂ ਵੀ ਅਤੇ ਮੁੰਡੇ ਵੀ ਐਂ ਆਵਾਜ਼ ਮਾਰਦੇ ਹੱਕ ਨਾਲ, ਸਾਡੇ ਵਾਲਾ ਕਿਵੇਂ ਆ, ਜਿਵੇਂ ਮਤਲਬ ਉਹ ਬਹੁਤ ਜਾਣਦੇ ਹੁੰਦੇ ਮੈਨੂੰ, ਅਤੇ ਆਪਾਂ ਜਵਾਬ ਵੀ ਉਵੇਂ ਦੇਈਦਾ ਉਹਨਾਂ ਨੂੰ, ਪਿਆਰ ਆਉਂਦਾ ਆਪੀ, ਹੈ ਨਾ। ਹਾਂ, ਇਹ ਆਪਣੱਤ ਵਾਲਾ ਸ਼ਬਦ ਐਕਚੁਲੀ, ਅਤੇ ਆਪਣੱਤ ਆ ਜਿਹੜੀ, ਜੇ ਨਾ ਦਿਖੀ ਸਾਹਮਣੇ ਵਾਲੇ ਬੰਦੇ 'ਚ, ਅਤੇ ਉਹਨਾਂ ਦਾ ਕਿੱਡਾ ਦਿਲ ਟੁੱਟੂਗਾ ਵੀ ਯਾਰ ਅਸਲੀ ਜ਼ਿੰਦਗੀ 'ਚ ਉਹ ਜਿਹਾ ਨਹੀਂ ਹੈਗਾ ਜਿਹੜਾ ਫਿਲਮ ਦੇ ਵਿੱਚ ਹੈ।
ਮੈਨੂੰ ਲੱਗਦਾ ਹੁੰਦਾ ਕਲਾਕਾਰ ਇਮੋਸ਼ਨਲ ਹੋਣਾ ਬਹੁਤ ਜ਼ਰੂਰੀ ਹੈਗਾ। ਜੇ ਕੋਈ ਕਲਾਕਾਰ, ਕੋਈ ਐਕਟਰ, ਕੋਈ ਸਿੰਗਰ ਇਮੋਸ਼ਨਸ ਨਹੀਂ ਨਾ ਹੈਗੇ ਉਹ 'ਚ, ਤਾਂ ਉਹ ਅੱਛਾ ਕਲਾਕਾਰ ਨਹੀਂ ਹੋ ਸਕਦਾ। ਅਤੇ ਮੈਨੂੰ ਲੱਗਦਾ ਹੁੰਦਾ ਵੀ ਆਪਾਂ ਤਾਂ ਪਿੰਡਾਂ ਵਾਲੇ ਕੁਛ ਜ਼ਿਆਦਾ ਇਮੋਸ਼ਨਲ ਹੁੰਦੇ ਹੈਗੇ, ਹੈ ਨਾ। ਅਤੇ ਇਹ ਸ਼ਬਦ ਨੇ ਮਤਲਬ ਹੋਰ ਵੀ ਜ਼ਿਆਦਾ ਲੋਕਾਂ ਨੂੰ ਮੇਰੇ ਨਾਲ ਜੁੜੇਗਾ। ਅਤੇ ਜਤਿੰਦਰ ਬਾਈ ਦਾ ਮੈਂ ਥੈਂਕ ਯੂ ਕਰਦਾ, ਉਹਨੇ ਪਹਿਲੀ ਫਿਲਮ ਦੇ ਵਿੱਚ ਹੀ ਮੇਰੇ ਨਾਲ ਐਡਾ ਵੱਡਾ ਸ਼ਬਦ ਜੋੜਤਾ। ਅਤੇ ਬਈ ਸਿਕੰਦਰ ਮੂਵੀ ਦਾ ਹੁਣ ਡਾਇਲੋਗ ਹੋ ਜੇ, ਕਿਉਂਕਿ ਹਰ ਇੱਕ ਡਾਇਲੋਗ ਹੀ ਘੈਂਟ, ਉੱਥੇ ਤਾਂ ਕਿਹੜੀ ਗੱਲ ਕਰੀਏ ਨਾ। ਹਾਂ, ਅਤੇ ਪਣ ਤਾਂ ਦੱਸ ਦਿਓ ਇਹ ਕਿਉਂ ਚੰਮ ਦੜਾਈਏ ਨਾ, ਨਾ ਕਿਹੜੀ ਵੀ ਮਤਲਬ ਕੋਈ ਵੀ ਡਾਇਲੋਗ ਹੋ ਗਿਆ। ਹਾਂ, ਉਹ ਉਹੀ ਇਹ ਡਾਇਲੋਗ ਐਂ ਸੀਗਾ ਵੀ ਅਸੀਂ ਉਹਨੂੰ ਕੁੱਟ ਰਹੇ ਹੈਗੇ, ਅਤੇ ਦੱਸ ਨਹੀਂ ਰਿਹਾ, ਉਹ ਦੱਸ ਨਹੀਂ ਰਿਹਾ। ਅਤੇ ਉਹ ਨਾਲ ਦਾ ਮੁੰਡਾ ਕਹਿੰਦਾ ਪਣ ਤਾਂ ਦੱਸ ਦੇ ਤੂੰ, ਅਤੇ ਵੀ ਉਹ ਘਸੁੰਨ ਮਾਰਦਾ, ਉਹਦੇ ਉਹ ਵੀ ਮੂਹਰੋਂ ਰਿਐਕਟ ਜਿਹਾ ਕਰਦਾ ਕੁਛ ਇਹੋ ਜਿਹਾ ਸੀ, ਮੇਰੇ ਯਾਦ ਨਹੀਂ ਹੁਣ ਨਾ ਮਾਰ ਫਿਲਮ ਦੇਖੀ ਨੂੰ ਬਹੁਤ ਸੌਣ ਲੱਗੇ, ਪਤਾ ਨਹੀਂ ਕਿਹੜੀ ਉਹਦੇ ਕਹਿ ਦਿੰਦੇ ਹੋ। ਅਤੇ ਕਹਿੰਦਾ ਐਂ ਨਾ ਮਾਰ ਯਾਰ, ਪੜ੍ਹਦਾ ਰਿਹਾ ਮੇਰੇ ਨਾਲ, ਸੌਂ ਢਾਂਡੀ ਦੀ ਬਾਈ। ਅਤੇ ਫਿਰ ਉਹ ਮਤਲਬ ਵੀ ਉਹ ਕਹਿੰਦਾ ਵੀ ਪੰਡ ਤਾਂ ਨਾ ਜਾਣੀ ਵੀ ਖੀਰ ਖਾ ਕੇ ਰਾਹ ਛੱਡ ਦੂੰਗਾ। ਅਤੇ ਉਹ ਕੱਢ ਕੇ ਪਿਸਤੌਲ ਰੱਖਦਾ, ਅਤੇ ਉਹ ਕਹਿੰਦਾ ਵੀ ਸੋਰੀ, ਉਦੋਂ ਕਹਿੰਦਾ ਵੀ ਇੱਥੇ ਮਾਰੂੰਗੇ ਕਿ ਬਾਹਰ ਲੈ ਜਾ। ਅਤੇ ਮੈਂ ਕਹਿੰਦਾ ਵੀ ਡਾਇਲੋਗ ਬੋਲਦਾ ਵੇ, ਡਾਇਲੋਗ ਬੋਲਦਾ। ਉਹ ਬੜਾ ਵਧੀਆ ਸੀਨ ਸੀਗਾ, ਸਾਰਿਆਂ ਨੇ ਬੜਾ ਵਧੀਆ ਕੰਮ ਕੀਤਾ ਸੀ ਉਹ ਫਿਲਮ। ਮੈਨੂੰ ਲੱਗਦਾ ਵੀ ਮੈਂ ਚਾਹੇ 1000 ਫਿਲਮ ਕਰ ਲਾਂ, 100, 200, 400 ਫਿਲਮਾਂ ਕਰ ਲਾਂ, ਮੈਂ ਉਹ ਫਿਲਮ ਮੇਰੇ ਲਈ ਹਮੇਸ਼ਾ ਸਪੈਸ਼ਲ ਰਹੂਗੀ। ਵੀ ਉਹ 'ਚ ਜਤਿੰਦਰ ਬਾਈ ਨੇ ਜਿੱਡਾ ਭਰੋਸਾ ਕੀਤਾ ਸੀ, ਉਦੋਂ ਪਹਿਲਾਂ ਮੈਂ ਵੀਡੀਓ ਕੈਮਰਾ ਨਹੀਂ ਸੀ ਫੇਸ ਕੀਤਾ। ਬਈ ਤੁਹਾਡੇ ਬੈਠੇ ਕਰਕੇ ਨੂੰ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਉਹ ਫਿਲਮ 3-4 ਵਾਰੀ ਦੇਖ ਚੁੱਕਿਆ। ਅੱਛਾ। ਅਤੇ ਵੀ ਜਿੱਦਾਂ ਕਦੇ ਐਂ ਹੁੰਦਾ ਵੀ ਬਾਹਲੇ ਵਿਹਲੇ ਬੈਠੇ ਯਾਰ ਸਿਕੰਦਰ ਲਾਉਣੇ, ਹਰ ਇੱਕ ਕਿਰਦਾਰ ਦੀ, ਚਾਹੇ ਉਹ ਭਿੰਦੇ ਫੈਂਸੀ ਉਹਨਾਂ ਦੀ ਗੱਲ ਕਰ, ਬਈ ਮੈਂ ਤਾਂ ਅੱਜ ਇੰਸਟਾ ਅਕਾਊਂਟ ਦੇਖ ਰਿਹਾ, ਮੈਨੂੰ ਨਹੀਂ ਪਤਾ ਸੀ ਭਿੰਦੇ ਬਾਈ ਉਰੇ ਇੰਨੀ ਪਹੁੰਚੀ ਹੋਈ ਸ਼ਖਸੀਅਤ ਨੇ। ਉਹ ਤਾਂ ਸਾਰੇ ਮੁੰਡਿਆਂ ਨੇ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਉਦੋਂ ਸਰਸਾ ਸੀ ਹੁਣ ਸਿਕੰਦਰ ਬਣੀ ਜਿਹੜੀ, ਉਹ ਫਿਲਮ ਦੇ ਇੰਨੀ ਦੇਖ, ਜੇ ਤੁਸੀਂ ਦੇਖੀਏ ਤਾਂ ਤੁਸੀਂ ਘੱਟੋ ਘੱਟ ਇੱਕ ਵਾਰੀ ਨਹੀਂ ਦੇਖੀ ਹੋਣੀ, 4 ਵਾਰੀ ਹਰ ਬੰਦੇ ਨੇ ਦੇਖੀ ਹੋਊਗੀ। ਕਈਆਂ ਨੇ ਤਾਂ ਮਤਲਬ ਮੈਨੂੰ ਇਹੋ ਜਿਹੇ ਮੈਸੇਜ ਆਉਂਦੇ ਵੀ ਵੀਰੇ ਅੱਜ 50ਵੀਂ ਵਾਰੀ ਦੇਖ ਰਿਹਾ, ਅੱਜ 19ਵੀਂ ਵਾਰੀ ਦੇਖ ਰਿਹਾ, ਉਹ ਇੰਨੇ ਵਾਰੀ ਫਿਲਮ ਦੇਖੀ ਕਿਸੇ ਨੇ। ਉਹਦੀ ਵਜ੍ਹਾ ਸੀ ਇੱਕ ਫਿਲਮ ਦੀ, ਉਹ ਫਿਲਮ ਦੇ ਵਿੱਚ ਕਿਰਦਾਰ ਸੀ ਜਿਹੜੇ ਉਹ ਜ਼ਿੰਦਗੀ ਦੇ ਬਹੁਤ ਨੇੜੇ ਸੀ। ਕਿਸੇ ਨੇ ਭਿੰਦੇ ਫੈਂਸੀ ਨਾਲ ਰਿਲੇਟ ਕੀਤਾ, ਕਿਸੇ ਨੇ ਬਾਲੇ ਨਾਲ, ਕਿਸੇ ਨੇ ਬਿੱਟੂ ਬੋਤਲ ਨਾਲ, ਕਿਸੇ ਨੇ ਲਾਲੇ ਨਾਲ, ਕਿਸੇ ਨੇ ਮਤਲਬ ਹਰ ਬੰਦੇ ਨੇ ਕਿਸੇ ਨਾ ਕਿਸੇ ਨਾਲ ਰਿਲੇਟ ਕੀਤਾ। ਉਹ ਸੋਹਣੀ ਲਿਖੀ ਗਈ ਫਿਲਮ ਸੀਗੀ, ਮਤਲਬ ਲਿਖੀ ਇੰਨੀ ਜ਼ਿਆਦਾ ਕੰਪੈਕਟ ਅਤੇ ਸੋਹਣੀ ਸੀਗੀ। ਉਹਦੇ ਨਾਲ ਜ਼ਿੰਦਗੀ ਸੀ ਉਹ ਫਿਲਮ 'ਚ, ਅਸਲ ਜ਼ਿੰਦਗੀ ਦੇ ਨਾਲ ਜੁੜੀ ਹੋਈ ਫਿਲਮ ਸੀ, ਉਹ ਜ਼ਿੰਦਗੀ ਸੀ ਫਿਲਮ 'ਚ। ਅਤੇ ਇਸੇ ਕਰਕੇ ਹਰ ਬੰਦੇ ਨੇ, ਸਿਆਣੀ ਫਿਲਮ ਸੀਗੀ, ਤੁਸੀਂ ਉਹਦੇ ਡਾਇਲੋਗ ਦੇਖੋ ਬੇਅੰਤ ਦੇ, ਕਿੰਨੇ ਸੋਹਣੇ ਡਾਇਲੋਗ ਹੈ ਵੀ ਮੇਰਾ ਨਾਮ ਬੇਅੰਤ ਆ, ਅੰਤ ਸਾਡਾ ਵੀ ਨਹੀਂ। ਹੁਣ ਐਡੀ ਸਿਆਣਪ ਵਾਲੀ ਫਿਲਮ ਲਿਖੀ ਜਾਣੀ, ਮਤਲਬ ਇੰਨੀ ਮਤਲਬ ਉਹ ਇਹ ਕਦੇ ਕਦੇ ਹੀ ਹੁੰਦਾ ਗਾ। ਮੈਂ ਲੱਕੀ ਹਾਂ ਵੀ ਮੈਂ ਉਸ ਫਿਲਮ ਦਾ ਹਿੱਸਾ ਸੀਗਾ, ਅਤੇ ਲੋਕ ਮਤਲਬ ਮੈਨੂੰ ਉਸ ਕਿਰਦਾਰ ਦੇ ਨਾਲ ਜਾਣਦੇ ਹੈਗੇ, ਨਾਮ ਦੇ ਨਾਲ ਜਾਣਦੇ। ਅਤੇ ਬਈ ਜ਼ਿਆਦਾਤਰ ਦੇਖਦੇ ਹਾਂ ਨਾ ਆਪਾਂ ਲੋਕ ਇੱਥੋਂ ਬੰਬੇ ਵੱਲ ਭੱਜਦੇ ਹਾਂ, ਤੁਸੀਂ ਬੰਬੇ ਜਾ ਕੇ ਫਿਰ ਇੱਥੇ ਆ ਗਏ, ਮਤਲਬ ਇਹ ਕੀ ਹੋਇਆ, ਕਨਸੈਪਟ ਕੀ ਬਣਿਆ? ਅਸਲ 'ਚ ਜਦੋਂ ਮੈਂ 2007 'ਚ ਬੰਬੇ ਗਿਆ ਸੀ, 7 ਤੋਂ ਲੈ ਕੇ 2012 ਤੱਕ ਮਤਲਬ ਕੱਛੇ ਬਣਨਾ ਦੀਆਂ ਐਡਾਂ ਕਰ ਕਰਕੇ ਗੁਜ਼ਾਰਾ ਕੀਤਾ ਗਾ, ਮਤਲਬ ਸ਼ਰਟਾਂ ਪਾ ਪਾ ਕੇ, ਪੈਂਟਾਂ ਪਾ ਪਾ ਕੇ, ਮਤਲਬ ਉਹਨਾਂ ਦੀ ਐਡਾਂ ਕਰ ਕਰ, ਬੋਡੀ ਬੁੱਡੀ ਵੀ ਬਈ ਘੈਂਟ ਹੁੰਦੀ ਸੀ, ਬਹੁਤ ਘੈਂਟ ਬੋਡੀ ਬਣਾ ਕੇ ਗਿਆ ਸੀ ਮੈਂ, ਪੂਰਾ ਜੱਚ ਕੇ ਗਿਆ ਸੀ, ਇੱਕ ਫੋਟੋ ਪਾਈ ਇਸ ਤਰ੍ਹਾਂ। ਅਤੇ ਉੱਥੇ ਗੁਜ਼ਾਰਾ ਕਰਦੇ ਕਰਦੇ ਬਾਈ ਨੇ ਇੱਧਰ ਵੱਡਾ ਚਾਂਸ ਦਿੱਤਾ ਜਤਿੰਦਰ ਨੇ, ਅਤੇ ਉਹ ਮਤਲਬ ਇੱਧਰ ਦਾਲ ਰੋਟੀ ਚੱਲ ਪਈ, ਬੰਬੇ ਨਾਲੋਂ ਜ਼ਿਆਦਾ ਕੰਮ ਇੱਥੇ ਸੀਗਾ। ਅਤੇ ਪਰ ਮੈਂ ਹਰ ਫਿਲਮ ਦੇ ਵਿੱਚ ਫਿੱਟ ਹੋਣ ਵਾਲਾ ਨਹੀਂ ਸੀਗਾ, ਇਸ ਕਰਕੇ ਮੈਂ ਕੰਮ ਘੱਟ ਕੀਤਾ, ਬੜਾ ਚੂਜ਼ ਕਰਕੇ ਕੰਮ ਕੀਤਾ, ਥੋੜ੍ਹਾ ਕੰਮ ਕੀਤਾ ਮੈਂ, ਚਲੋ ਮੇਰੀਆਂ ਪਰਸਨਲ ਚੋਇਸਿਸ ਹੈ। ਅਤੇ ਉਹ ਫਿਰ ਇੱਥੇ ਲਗਾਤਾਰ ਕੰਮ ਚੱਲ ਰਿਹਾ ਕਰਕੇ, ਹੁਣ ਜਿਵੇਂ ਪਹਿਲਾਂ ਬੰਬੇ ਤੋਂ ਇੱਥੇ ਕਦੇ ਕਦੇ ਆਈਦਾ ਸੀ, ਹੁਣ ਉੱਥੇ ਕਦੇ ਕਦੇ ਜਾਈਦਾ, ਉੱਥੇ ਕਦੇ ਕਦੇ। ਅਤੇ ਬਈ ਬੰਬੇ ਦੀ ਘੈਂਟ ਚੀਜ਼ ਕਿਹੜੀ ਆ ਨਾ, ਮਤਲਬ ਕਿਹੜੀ ਵਧੀਆ ਲੱਗਦੀ ਆ, ਲੋਕਲ ਦਾ ਸਫ਼ਰ ਕਹਿੰਦਾ ਜਾਂ ਕਿਹੜੀ, ਮਤਲਬ ਮੈਨੂੰ ਉੱਥੇ ਸਾਰਿਆਂ ਨੂੰ ਘੈਂਟ ਚੀਜ਼ ਉੱਥੋਂ ਦੀ ਨਾ ਕਟਿੰਗ ਚਾਹ ਲੱਗਦੀ ਆ, ਤੁਸੀਂ ਕਦੇ ਗਏ ਉਹਨੂੰ ਕਹੋ ਵੀ ਇਹ ਕਟਿੰਗ ਦੇਣਾ, ਚਾਹ ਨਹੀਂ ਕਹਿਣਾ ਬਸ ਕਟਿੰਗ ਦੇਣਾ। ਬਈ ਬੰਬੇ ਮਤਲਬ ਵੀ ਕਿਵੇਂ ਜਿਹਾ ਹੁੰਦਾ ਸੀ ਮਾਹੌਲ, ਹੈ ਨਾ, ਵੀ ਕਈ ਵਾਰੀ ਨਿਰਾਸ਼ਾ ਕਿੰਨੀ ਕੁ ਫੇਸ ਕਰਨ ਮਿਲੀ, ਕਿਉਂਕਿ ਉਹ ਸ਼ਹਿਰ ਇਹੋ ਜਿਹਾ ਜਿਹਦੇ ਰਾਸ ਆ ਜੇ ਤਾਂ ਉਹਦੀ ਬੱਲੇ ਬੱਲੇ ਆ, ਨਹੀਂ ਸਰਵਾਈਵਲ ਬਹੁਤ ਔਖਾ ਨਾ, ਕਿਉਂਕਿ ਸਟਰਗਲ ਬਹੁਤ ਆ। ਹਾਂਜੀ, ਬੰਬੇ ਨਿਰਾਸ਼ਾ ਸ਼ਾਮ ਨੂੰ ਹੁੰਦੀ ਸੀ, ਜਦੋਂ ਸੂਰਜ ਢਲਦਾ ਨਾ, ਇੱਕ ਤਾਂ ਸੂਰਜ ਢਲਣਾ ਹੀ ਮਤਲਬ ਹਨੇਰਾ ਹੋਣਾ ਜਿਹੜਾ ਹੈਗਾ, ਉਹ ਮਤਲਬ ਵੈਸੀ ਉਦਾਸ ਕਰਨ ਵਾਲੀ ਗੱਲ ਹੁੰਦੀ ਹੈਗੀ, ਕਿਉਂਕਿ ਚਾਨਣ ਸਭ ਨੂੰ ਪਸੰਦ ਹੁੰਦਾ ਗਾ, ਉਜਾਲਾ ਸਭ ਨੂੰ ਪਸੰਦ ਹੈ। ਅਤੇ ਸ਼ਾਮ ਨੂੰ ਨਾ ਦਿਲ ਘਟਣ ਲੱਗ ਜਾਂਦਾ ਸੀਗਾ ਵੀ ਜਦੋਂ ਕੰਮ ਹੈ ਨਹੀਂ ਸੀਗਾ ਵੀ ਯਾਰ ਅੱਜ ਦਾ ਦਿਨ ਫੇਰ ਆਏ ਗਿਆ, ਧੱਕੇ ਤਾਂ ਖਾਂਦੇ ਸੀ ਬਾਹਰ, ਆਡੀਸ਼ਨ ਵੀ ਦਿੰਦੇ ਸੀ, ਵੈਸੇ ਮੈਂ ਆਡੀਸ਼ਨ ਬਹੁਤ ਭੈੜਾ ਦਿੰਦਾ ਗਾ, ਮਤਲਬ ਆਡੀਸ਼ਨ ਮੈਥੋਂ ਬਿਲਕੁਲ ਨਹੀਂ ਦਿੱਤਾ। ਅਤੇ ਉਹ ਜਿਹੜੀ ਸ਼ਾਮ ਹੁੰਦੀ ਸੀ ਨਾ ਜਦੋਂ, ਉਦੋਂ ਦਿਲ ਉਦਾਸ ਹੁੰਦਾ ਸੀ ਫਿਰ ਵੀ
ਅੱਜ ਦਾ ਦਿਨ ਹੋਰ ਗਿਆ ਯਾਰ, ਕਿਉਂਕਿ ਘਰੋਂ ਵੀ ਫੋਨ ਆਉਂਦੇ ਸੀ ਵੀ ਤੁਸੀਂ ਕੁਛ ਕਰ ਨਹੀਂ ਰਹੇ, ਵਿਹਲਾ ਬੈਠਾ ਤੂੰ। ਕਿੱਥੇ ਜਾ ਕੇ ਬਹਿੰਦੇ ਸੀ? ਬੈਠਣਾ ਕਿੱਥੇ ਹੁੰਦਾ ਸੀਗਾ, ਬਸ ਵੀ ਇਹ ਸੀਗਾ ਵੀ ਇੱਕ ਤਾਂ ਆਡੀਸ਼ਨ ਚੱਲ ਰਿਹਾ, ਆਡੀਸ਼ਨ ਦੇ ਤਾਂ ਜਾਂ ਮੇਰੇ ਵਰਗੇ ਹੋਰ ਵੀ ਬਹੁਤ ਹੁੰਦੇ ਸੀ ਵਿਹਲੜ, ਮਤਲਬ ਜਿਹੜੇ ਉਸ ਵਕਤ ਸਟਰਗਲ ਕਰ ਰਹੇ ਸੀਗੇ ਮੇਰੇ ਤੋਂ ਪਹਿਲਾਂ ਦੇ ਗਏ ਹੋਏ ਸੀ, ਅਤੇ ਉਹਨਾਂ ਕੋਲ ਜਾ ਕੇ ਟਾਈਮ ਪਾਸ ਕਰਨਾ ਜਾਂ ਫਿਰ ਘਰ ਆ ਕੇ ਫਿਲਮ ਦੇਖ ਲਈ ਕੋਈ। ਪਰ ਸ਼ਾਮ ਨੂੰ ਬਹੁਤ ਮਨ ਉਦਾਸ ਹੁੰਦਾ ਸੀ ਵੀ ਯਾਰ ਇੱਕ ਦਿਨ ਹੋਰ ਚਲਾ ਗਿਆ ਜ਼ਿੰਦਗੀ ਦਾ ਅਤੇ ਕੁਛ ਵੀ ਨਹੀਂ ਕੀਤਾ, ਅਤੇ ਹਜੇ ਸਫ਼ਰ ਸਟਾਰਟ ਨਹੀਂ ਹੋਇਆ ਅਤੇ ਮੰਜ਼ਿਲ ਤਾਂ ਕਦੋਂ ਮਿਲਣੀ ਹੈਗੀ। ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਇਹਨਾਂ ਚੀਜ਼ਾਂ ਨੂੰ ਨਾ ਬੜਾ ਮਨ 'ਤੇ ਨਹੀਂ ਲਾਉਣਾ ਚਾਹੀਦਾ ਆਉਣ ਦੋ, ਕਿਉਂਕਿ ਜਿਹੜੀ ਜਿਹੜੀ ਤੁਹਾਨੂੰ ਮੈਨੂੰ ਲੱਗਦਾ ਵੀ ਸਕਸੈਸ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਜੇ ਤੁਸੀਂ ਉੱਥੇ ਪਹੁੰਚ ਜਾਂਦੇ ਫਿਰ ਤੁਹਾਨੂੰ ਐਂ ਲੱਗਣ ਲੱਗ ਜਾਂਦਾ ਵੀ ਇੰਨੀ ਕੀ ਗੱਲ ਸੀ। ਜਿਹੜਾ ਸਫ਼ਰ ਦਾ ਮਜ਼ਾ ਹੈ ਨਾ, ਮੰਜ਼ਿਲ ਦਾ ਉਨਾ ਮਜ਼ਾ ਨਹੀਂ ਜਿੰਨਾ ਸਫ਼ਰ ਦਾ ਮਜ਼ਾ। ਇਹਨੂੰ ਜਿੰਨਾ ਮਤਲਬ ਸਫ਼ਰ ਹੈਗਾ ਤੁਹਾਡਾ ਉਹ ਐਂ ਹੱਸ ਕੇ ਕੱਢੋ ਅਤੇ ਖੁਸ਼ ਹੋ ਕੇ ਕੱਢੋ ਵੀ ਯਾਰ ਕੋਈ ਨਾ ਹੋਰ ਕਿਤੇ ਮੱਥਾ ਮਾਰਾਂਗੇ, ਅਤੇ ਮੰਜ਼ਿਲ ਤਾਂ ਮਿਲਣੀ ਮਿਲਣੀ ਇੱਕ ਦਿਨ, ਜੇ ਤੁਸੀਂ ਤੁਰੇ ਹੋ ਘਰੇ ਅਤੇ ਤਾਂ ਹੈ ਨਹੀਂ ਵੀ ਰਾਹ 'ਚ ਹੀ ਬੈਠੇ ਰਹੋਗੇ। ਜਿਹੜੀਆਂ ਇੰਨੀਆਂ ਘੈਂਟ ਗੱਲਾਂ ਕਰਦਾ ਹੈ ਨਾ ਰਾਜ ਬਾਈ, ਜੇ ਆਪਾਂ ਕਹਿੰਦੇ ਤੁਸੀਂ ਜਿੰਨੀਆਂ ਘੈਂਟ ਗੱਲਾਂ ਕਰਦੇ ਹੋ, ਮਤਲਬ ਵੀ ਜਿਹੜੇ ਲਫ਼ਜ਼ ਤੁਸੀਂ ਲਿਆਉਣੇ ਹੋ ਨਾ, ਅਤੇ ਅਸੀਂ ਤਾਂ ਬਸ ਉਹੀ ਉਹੀ ਰੱਟੇ ਹੋਏ ਕੁਐਸਚਨ ਉਹੀ ਪੁੱਛ ਲੈਂਦੇ ਹਾਂ ਹਰੇਕ ਨੂੰ, ਅਤੇ ਤੁਹਾਡਾ ਬੁੜਪਣ ਆ ਵੀਰੇ ਤੁਸੀਂ ਮੈਨੂੰ ਸਮਝਦੇ ਵੀ ਨਹੀਂ। ਅਤੇ ਬਈ ਉਹ ਕਿੱਥੋਂ ਕੋਈ ਕਿਤਾਬਾਂ ਕਤੂਬਾਂ ਪੜ੍ਹਦਾ? ਉਹ ਜ਼ਿੰਦਗੀ ਦੀ ਕਿਤਾਬ ਮੈਨੂੰ ਲੱਗਦਾ ਹੁੰਦਾ ਵੀ ਸਭ ਤੋਂ ਵੱਡੀ ਕਿਤਾਬ ਹੁੰਦੀ ਹੈ ਤੁਹਾਡੀ, ਜਿਹੜੀ ਤੁਹਾਨੂੰ ਸਿਖਾਉਂਦੀ ਆ। ਜੇ ਤੁਸੀਂ ਜ਼ਿੰਦਗੀ ਉਹ ਚੀਜ਼ ਹੈ ਵੀ ਤੁਹਾਨੂੰ ਬਹੁਤ ਕੁਛ ਦੇਊਗੀ, ਪਰ ਤੁਸੀਂ ਲੈਣਾ ਜਾਂ ਨਹੀਂ ਲੈਣਾ ਇਹ ਤੁਹਾਡੀ ਮਰਜ਼ੀ ਹੈ। ਅਤੇ ਕਿਤਾਬਾਂ ਮੈਂ ਪੜ੍ਹਦਾ ਗਾ, ਮੈਨੂੰ ਕਿਤਾਬਾਂ ਪੜ੍ਹਨੀਆਂ ਬਹੁਤ ਪਸੰਦ ਹੈ, ਕਿਤਾਬਾਂ ਵੀ ਪੜ੍ਹੀ ਦੀਆਂ ਹੈਗੀਆਂ, ਕਿਤਾਬਾਂ 'ਚ ਵੀ ਬਹੁਤ ਕੁਛ ਸਿੱਖਣ ਨੂੰ ਮਿਲਦਾ ਗਾ। ਪਰ ਮੈਨੂੰ ਲੱਗਦਾ ਹੁੰਦਾ ਤੁਹਾਡੇ ਆਪਦੇ ਐਕਸਪੀਰੀਅੰਸ ਹੈ, ਜਿਹੜੇ ਜਿੰਨਾ ਚਿਰ ਤੁਸੀਂ ਆਪ ਨਹੀਂ ਕਰਦੇ ਉਹਨਾਂ ਚਿਰ ਨਹੀਂ ਸਿੱਖਦੇ, ਉਹਨਾਂ ਤੋਂ ਜ਼ਿਆਦਾ ਸਿੱਖਦੇ ਤੁਸੀਂ। ਅਤੇ ਸ਼ਹਿਰੀ ਬਾਈ ਉਹਨਾਂ ਨਾਲ ਕੈਰਮ ਬੋਰਡ ਆਇਆ, ਵੱਡਾ ਬਾਈ ਆਇਆ ਨਾ, ਬੜੀ ਬੜੀ ਜ਼ਿਆਦਾ ਤਾਰੀਫ ਹੋਈ ਆਪਾਂ ਕਹਿੰਦੇ ਹਾਂ ਨਾ। ਮੈਂ ਵੀ ਜਦੋਂ ਗਾਣੇ, ਕਿਉਂਕਿ ਉਦੋਂ ਮੈਂ ਇਹ ਲਾਈਨ 'ਚ ਨਹੀਂ ਨਾ, ਮੈਂ ਸੋਚਦਾ ਹੁੰਦਾ ਸੀ ਯਾਰ ਬਾਈ ਉਹਨਾਂ ਨੂੰ ਕਦੇ ਮਿਲੂੰਗਾ। ਹਾਂਜੀ ਹਾਂਜੀ। ਅਤੇ ਵੀ ਉਹ ਗਾਣੇ, ਕਿਉਂਕਿ ਕਈ ਜਿਹੜੇ ਕਰੈਕਟਰ ਹੁੰਦੇ ਆ, ਹਾਂਜੀ, ਉਹ ਇਹ ਗੱਲ ਨਹੀਂ ਵੀ ਆਪਾਂ ਇਹ ਅੱਜ ਇਹ ਜਗ੍ਹਾ 'ਤੇ ਬੈਠੇ ਨਾ ਤਾਂ ਕਹਿ ਰਹੇ, ਮਤਲਬ ਉਹ ਬੜੇ ਲੋਕਾਂ ਨੂੰ ਪਸੰਦ ਆਉਂਦੇ ਆ। ਹਾਂਜੀ, ਜਦੋਂ ਗੇਟ ਖੜਕਾਉਂਦਾ ਹੁੰਦਾ ਉਹ, ਹਾਂਜੀ, ਅਤੇ ਐਂਟਰੀ ਕਰਦਾ ਨਾ, ਉਹ ਵੱਡਾ ਬਾਈ, ਵੱਡਾ ਬਾਈ ਹੁੰਦੇ ਜਾਂ ਕੈਰਮ ਬੋਰਡ ਵਾਲੀ ਗੱਲ ਕਰਾਂ ਨਾ। ਅਤੇ ਇਹ ਬਾਈ ਉਹਨਾਂ ਨਾਲ ਕਿਵੇਂ ਮਿਲਣ ਦਾ ਮਤਲਬ ਸਬੱਬ ਬਣਿਆ ਜਾਂ ਇਹ ਪ੍ਰੋਜੈਕਟ ਕਰਨ ਦਾ? ਸ਼ੈਰੀ ਬਾਈ ਮੈਂ ਬਹੁਤ ਪਿਆਰ ਆ ਹੁਣ ਮੇਰਾ। ਕਈ ਬੰਦੇ ਮੈਨੂੰ ਐਂ ਵੀ ਕਹਿ ਦਿੰਦੇ, ਕਈ ਲੋਕ ਐਂ ਕਹਿ ਦਿੰਦੇ ਵੀ ਇਹ ਨਾ ਸ਼ੈਰੀ ਮਾਨ ਦੀ ਮਾਸੀ ਦਾ ਮੁੰਡਾ ਗਾ ਅਤੇ ਇਹਨੂੰ ਤਾਂ ਲੈ ਲਿਆ ਸ਼ੈਰੀ ਮਾਨ ਲੈ ਲਿਆ। ਨਹੀਂ, ਸ਼ੈਰੀ ਮਾਨ ਬਾਈ ਨੇ ਨਾ ਫਿਲਮ ਦੇਖੀ ਸੀ ਸਿਕੰਦਰ, ਅਤੇ ਮੈਨੂੰ ਆਪ ਫੋਨ ਕੀਤਾ ਸੀਗਾ ਵੀ ਬਾਈ ਯਾਰ ਮੈਂ ਸਿਕੰਦਰ ਫਿਲਮ ਦੇਖੀ ਵੀ, ਪਹਿਲਾਂ ਮੈਂ ਲਾਡੀ ਕਾਂਗੜ ਨੂੰ ਕਿਹਾ ਵੀ ਤੂੰ ਬਾਈ ਨੂੰ ਵਧਾਈਆਂ ਦੇ ਯਾਰ, ਬਹੁਤ ਸੋਹਣਾ ਕੰਮ ਕੀਤਾ। ਕਹਿੰਦਾ ਫਿਰ ਮੈਨੂੰ ਲੱਗਾ ਨਹੀਂ ਯਾਰ ਵਧਾਈ ਦਾ ਆਪ ਹੀ ਦੇਈ ਦੀ ਹੁੰਦੀ ਆ, ਬਾਈ ਨੇ ਮੈਨੂੰ ਆਪ ਫੋਨ ਕੀਤਾ ਉਹਦਾ ਨੰਬਰ ਲੈ ਕੇ, ਇਹ ਬਾਈ ਦਾ ਬੜੱਪਣ ਆ ਹੈ ਨਾ। ਅਤੇ ਉਹ ਬਾਈ ਮੈਨੂੰ ਕਹਿੰਦਾ ਬਾਈ, ਸ਼ੈਰੀ ਬਾਈ ਕਹਿੰਦਾ ਵੀ ਆਪਾਂ ਮਿਲਣਾ ਗਾ ਵੀ ਮੈਂ ਇੱਕ ਗਾਣਾ ਕਰ ਰਿਹਾ ਹੈਗਾ ਅਤੇ ਮੈਂ ਚਾਹੁੰਦਾ ਵੀ ਤੁਸੀਂ ਮੇਰੇ ਨਾਲ ਆਓ। ਅਤੇ ਮੈਂ ਕਿਹਾ ਬਾਈ ਜ਼ਰੂਰ, ਮੈਂ ਸ਼ੂਟਿੰਗ ਕਰ ਰਿਹਾ ਸੀ ਉਦੋਂ ਫਿਲਮ ਦੀ, ਮੈਂ ਕਿਹਾ ਜੀ ਮੈਂ ਤੁਹਾਨੂੰ ਫ੍ਰੀ ਹੋ ਕੇ ਆ ਕੇ ਮਿਲ ਦਾਂਗਾ। ਮੈਂ ਬਾਈ ਨੂੰ ਮਿਲਿਆ ਅਤੇ ਮੈਂ ਬਾਈ ਨੂੰ ਪਹਿਲਾਂ ਤਾਂ ਕਿਹਾ, ਮੈਂ ਕਿਹਾ ਬਾਈ ਯਾਰ ਮੈਂ ਮਿਊਜ਼ਿਕ ਵੀਡੀਓ ਕਦੇ ਕੀਤੀ ਨਹੀਂ ਗੀ, ਮੈਨੂੰ ਕਹਿੰਦਾ ਪਹਿਲਾਂ ਗਾਣਾ ਸੁਣ ਲਾ। ਮੈਨੂੰ ਗਾਣਾ ਸੁਣਾਇਆ ਅਤੇ ਉਹ ਗਾਣਾ ਉਹ ਸੀ ਵੱਡਾ ਬਾਈ ਬਣ ਕੇ, ਕਹਿੰਦਾ ਹੁਣ ਗਿੱਲ ਬਾਈ ਤੂੰ ਹੀ ਹੈ। ਮੈਂ ਠੀਕ ਹੈ ਜੀ। ਆਪਾਂ ਉਹ ਜਸ਼ਨ ਨੰਨੜ ਨੇ ਵੀਡੀਓ ਕੀਤਾ ਸੀ ਬਾਈ ਨੇ, ਅਤੇ ਉਹ ਗਾਣਾ ਕੀਤਾ ਆਪਾਂ, ਅਤੇ ਉਸੇ ਗਾਣੇ ਦੇ ਗਾਣਾ ਕਰਦੇ ਕਰਦੇ ਬਾਈ ਮੈਨੂੰ ਕਹਿੰਦਾ ਵੀ ਰਾਜ ਮੈਂ ਗਾਣਾ ਦਿੰਦਾ ਤੈਨੂੰ ਇੱਕ ਹੋਰ ਹੈ, ਅਤੇ ਇਹਦਾ ਤੂੰ ਮਤਲਬ ਵੀ ਕੰਸੈਪਟ ਬਣਾਉਣਾ ਹੈਗਾ ਅਤੇ ਤੇਰੇ ਨਾਲ ਹੀ ਕਰਨਾ, ਤੂੰ ਐਕਟ ਵੀ ਕਰਨਾ ਮੇਰੇ ਨਾਲ। ਅਤੇ ਇਸ ਵਾਰੀ ਤੈਨੂੰ ਪੋਸਟਰ 'ਤੇ ਵੀ ਲੈ ਕੇ ਆਊਂਗਾ ਮੈਂ, ਵੀ ਗਾਣੇ ਦੇ ਪੋਸਟਰ 'ਤੇ ਕਦੇ ਮਾਡਲ ਹੁੰਦਾ ਨਹੀਂ ਪਰ ਤੂੰ ਹੋਏਗਾ। ਮੈਂ ਬਾਈ ਕੋਈ ਚੱਕਰ ਨਹੀਂ, ਬਾਈ ਨੇ ਗਾਣਾ ਸੁਣਾਇਆ ਕੈਰਮ ਬੋਰਡ ਹੈ ਨਾ, ਅਤੇ ਮੈਂ ਬਾਈ ਗਾਣਾ ਸੁਣਿਆ ਅਤੇ ਮੈਂ ਕਿਹਾ ਵੀ ਬਾਈ ਇਹਦੀ ਵੀਡੀਓ ਤਾਂ ਯਾਰ ਫਿਰ ਧੜੱਲੇਦਾਰ ਹੋਣੀ ਚਾਹੀਦੀ ਹੈ ਜਿਵੇਂ ਹੈ ਨਾ, ਵੀ ਉਹਦਾ ਜੇ ਮੈਂ ਅੱਜ ਮੈਂ ਇਹ ਤੁਹਾਡੇ ਮਤਲਬ ਚੈਨਲ ਰਾਹੀਂ ਦੱਸਣਾ ਚਾਹੂੰਗਾ ਵੀ ਜਿਹੜਾ ਉਹਦਾ ਕੰਸੈਪਟ ਸੀਗਾ, ਉਹ ਵੀਡੀਓ ਦਾ ਕੰਸੈਪਟ ਸੀ, ਜਿਹੜਾ ਗਾਣਾ ਨਹੀਂ, ਗਾਣਾ ਬਾਈ ਦਾ ਲਿਖਿਆ ਤੇ ਗਾਇਆ, ਜਿਹੜਾ ਵੀਡੀਓ ਦਾ ਕੰਸੈਪਟ ਸੀ ਉਹ ਮੈਂ ਲਿਖਿਆ ਸੀਗਾ, ਪਰ ਮੇਰਾ ਨਾਂ ਨਹੀਂ ਪਾਇਆ ਡਾਇਰੈਕਟਰ ਨੇ ਉਹਦੇ 'ਚ, ਉਹ ਡਾਇਰੈਕਟਰ ਦਾ ਮੈਂ ਨਾਂ ਵੀ ਨਹੀਂ ਲਊਂਗਾ। ਉਹਨੇ ਮੇਰਾ ਨਾਂ ਵੀ ਨਹੀਂ ਪਾਇਆ ਕੋਨਸੈਪਟ ਦੇ ਵਿੱਚ, ਮੇਰਾ ਨਾਂ ਨਹੀਂ ਪਾਇਆ, ਮੈਨੂੰ ਬਾਈ ਨੇ ਹਾਲਾਂਕਿ ਬਾਅਦ 'ਚ ਕਿਹਾ ਵੀ ਬਾਈ ਲਿਖਿਆ ਤਾਂ ਤੂੰ ਆਗਾ, ਤੂੰ ਨਾਂ ਨਹੀਂ ਪਾਇਆ। ਮੈਂ ਯਾਰ ਬਾਈ ਵੀ ਮੈਨੂੰ ਆਹ ਛੋਟੀਆਂ ਛੋਟੀਆਂ ਗੱਲਾਂ 'ਤੇ ਨਾ ਮੈਨੂੰ ਲੜਨਾ ਨਹੀਂ ਗਾ, ਤੇਰਾ ਗਾਣਾ ਵਧੀਆ ਬਣ ਗਿਆ ਗਾ, ਵੀਡੀਓ ਸੋਹਣੀ ਬਣ ਗਈ ਹੈ, ਬਾਈ ਦੀ ਬਹੁਤ ਕੰਮ ਦੀ ਤਾਰੀਫ ਹੋਈ ਸੀ ਉਹ 'ਚ, ਬਾਈ ਬਹੁਤ ਸੋਹਣੇ ਡਾਇਲੋਗ ਬੋਲੇ ਸੀ ਸ਼ੈਰੀ ਬਾਈ ਨੇ, ਅਤੇ ਲੋਕਾਂ ਨੇ ਬਹੁਤ ਤਾਰੀਫ ਕੀਤੀ। ਈਵਨ ਬਾਈ ਉਦੋਂ ਆਸਟ੍ਰੇਲੀਆ ਸ਼ੋਅ ਲਾਉਣ ਗਿਆ, ਬਾਈ ਨੇ ਉੱਥੋਂ ਵੀ ਮੇਰੀ ਗੱਲ ਕਰਾਈ ਮੁੰਡਿਆਂ ਨਾਲ ਵੀ, ਉਹ ਬਹੁਤ ਤਾਰੀਫ ਕਰ ਰਹੇ ਆ। ਹੁਣ ਵੱਡਾ ਬਾਈ ਬਣ ਗਿੱਲ ਮੋਗੇ ਵਾਲਿਆ, ਗਿੱਲ ਬਾਈ ਸੀ ਉਹ ਵੱਡਾ ਬਾਈ ਹੈ ਨਾ, ਤਾਂ ਹੀ ਕੈਰਮ ਬੋਰਡ ਦੇ ਵਿੱਚ ਮੇਰਾ ਨਾਂ ਫਿਰ ਗਿੱਲ ਹੀ ਰੱਖਿਆ ਹੋਇਆ ਸੀ ਬਾਈ ਨੇ। ਬਾਈ ਕਹਿੰਦਾ ਨਾ ਗਿੱਲ ਬਾਈ ਉਹ ਕਿਹੜੀ ਗੇਮ ਜੀ ਹੁੰਦੀ ਹੈ, ਮੈਂ ਕਹਿੰਦਾ ਲੁੱਡੋ, ਨਹੀਂ ਨਹੀਂ ਉਹ ਜਿਹੜੀਆਂ ਡੀਟੀਆਂ ਵਾਲੇ ਹੁੰਦੇ ਆ। ਅੱਛਾ,
ਇੱਕ ਤਰ੍ਹਾਂ ਦੀ ਫਿਲਮ ਹੀ ਬਣਾਤੀ ਸੀ, ਫਿਲਮ ਹੀ ਬਣਾਤੀ ਸਟਾਰਟਿੰਗ ਚ ਉਹਨੂੰ ਬੰਨ ਰੱਖਿਆ ਫਿਰ ਉਹਨੂੰ ਰੋਟੀ ਦਿੰਦੇ ਹੋ ਨਾ। ਹਾਂਜੀ। ਤੇ ਦੂਜੀ ਗੱਲ, ਹਾਂ ਕੱਲ ਪਰਸੋਂ ਵੀ ਤੁਸੀਂ ਉਹਦੀ ਮੈਨੂੰ ਲੱਗਦਾ ਵੀਡੀਓ ਦੁਬਾਰਾ ਪਾਈ ਸੀਗੀ, ਉਹ ਜਦੋਂ ਗੋਲੀ ਚਲਾਉਣ, ਉਹ ਯਾਰ ਹੈਗੀ ਸੀ ਉਹ ਸ਼ਾਟ ਬਹੁਤ ਵਧੀਆ ਸੀਗਾ, ਉਹ ਮੌਕੇ 'ਤੇ ਖੜੇ ਖੜੇ ਹੀ ਬਣ ਗਿਆ, ਹਾਲਾਂਕਿ ਉਹ ਮੈਂ ਲਿਖਿਆ ਵੀ ਨਹੀਂ ਸੀਗਾ, ਉਹ ਖੜੇ ਖੜੇ ਹੀ ਬਣ ਗਿਆ ਮੌਕੇ 'ਤੇ। ਅਤੇ ਉਹ ਫਿਰ ਬਾਈ ਕਹਿੰਦਾ ਹਾਂ ਯਾਰ ਵਧੀਆ ਇਹ ਕਰਦੇ ਹਾਂ ਆਪਾਂ, ਅਤੇ ਉਹ ਗੋਲੀ ਸੱਚਵੀਂ ਸੀਗੀ ਉਹਦੇ 'ਚ ਪਾਈ ਵੀ ਹੈ ਨਾ, ਜਦੋਂ ਚੱਲੀ ਸੱਚੀ ਵੀ ਡਰ ਗਏ ਸੀਗੇ ਕਈ ਤਾਂ। ਸ਼ੈਰੀ ਬਾਈ ਨਾਲ ਕੰਮ ਕਰਨ ਦਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੀਗਾ, ਬੜੀ ਡਾਊਨ ਟੂ ਅਰਥ ਇਨਸਾਨ, ਬਹੁਤ ਵਧੀਆ ਬੰਦਾ। ਅਤੇ ਦੂਜੀ ਗੱਲ ਕਹਾਂ ਫਿਰ ਰਾਜ ਬਾਈ ਹੋਰਾਂ 'ਤੇ ਨਾ ਬੜੀਆਂ ਹਨੇਰੀਆਂ ਝੁੱਲੀਆਂ, ਬਾਈ ਹੋਰਾਂ ਨੇ ਐਕਟਿੰਗ ਵੀ ਕੀਤੀ, ਚਲੋ ਮਾਡਲਿੰਗ ਵੀ ਕੀਤੀ, ਉੱਥੇ ਤੁਸੀਂ ਕੱਚੇ ਮਨੋਰਿਆਂ ਦੀ ਐਡ ਦੀ ਗੱਲ ਕਰਦੇ ਹੋ ਨਾ। ਹਾਂਜੀ। ਅਤੇ ਫਿਰ ਬਾਈ ਹੋਰੀ ਗਾਣੇ ਵੀ ਗਾਉਣ ਲੱਗ ਗਏ ਸਿੰਗਰ ਅਤੇ ਪਾਗਲ ਜਿਹਾ। ਉਹ ਗਾਣਾ ਨਾ ਅਸਲ 'ਚ ਬਾਈ ਐਨ ਰਾਜ ਆ ਉਸਤਾਦ ਜੀ ਮੇਰੇ, ਮੈਂ ਉਹਨਾਂ ਕੋਲ, ਉਹ ਘਰ ਦੇ ਨੇੜੇ ਹੀ ਉਹਨਾਂ ਦਾ ਘਰ ਹੈਗਾ, ਅਤੇ ਮੈਂ ਜਦੋਂ ਆਹ ਫ੍ਰੀ ਜਿਹਾ ਸੀ ਪਿੱਛੇ ਜੇ ਥੋੜ੍ਹਾ ਜਿਹਾ ਗਰਮੀਆਂ 'ਚ ਹੈ ਨਾ, ਅਤੇ ਹਰਜੀਤਾ ਦਾ ਸ਼ੂਟ ਉਦੋਂ ਹੋ ਗਿਆ ਸੀਗਾ, ਅਤੇ ਮੈਨੂੰ ਬਾਈ ਕਹਿੰਦਾ ਵੀ ਤੂੰ ਯਾਰ ਵੀ ਤੂੰ ਵਿਹਲਾ ਹੁੰਦਾ ਗਾ ਹੈ ਨਾ, ਤੂੰ ਮੇਰੇ ਕੋਲ ਆ ਜਾ ਕਰ। ਮੈਂ ਕਿਹਾ ਜੀ ਠੀਕ ਹੈ। ਉੱਥੇ ਮੁੰਡੇ ਸਾਲ ਆਉਂਦੇ ਹੁੰਦੇ ਸੀਗੇ, ਮੈਂ ਸੋਚਿਆ ਯਾਰ ਵੀ ਥੋੜ੍ਹੀ ਵੋਇਸ ਕੁਆਲਿਟੀ ਹੋਰ ਵਧੀਆ ਹੋ ਜੂਗੀ, ਡਾਇਲੋਗ ਡਿਲੀਵਰੀ ਹੋਰ ਵਧੀਆ ਹੋ ਜੂਗੀ, ਮੈਂ ਕਿਹਾ ਉਸਤਾਦ ਜੀ ਮੈਂ ਵੀ ਲਾਇਆ ਕਰਾਂ ਸਾਹ, ਕਹਿੰਦੇ ਲਾ ਲਿਆ ਕਰ। ਉਹ ਮੈਂ ਸਾਹ ਜਿਹਾ ਪ੍ਰੋਪਰ ਲਾ ਆਉਂਦਾ ਸੀਗਾ, ਸਮਝ ਗਿਆ ਹੌਲੀ ਹੌਲੀ, ਐਕਟਰ ਬੰਦਾ ਸਮਝ, ਮਤਲਬ ਕਲਾਕਾਰ ਗਈਆਂ ਸਾਰੀਆਂ, ਅਤੇ ਮੈਨੂੰ ਸਮਝ ਲੱਗ ਗਈ, ਕਿਉਂਕਿ ਓਬਜ਼ਰਵਰ ਬਹੁਤ ਅੱਛਾ, ਮੈਂ ਓਬਜ਼ਰਵ ਬਹੁਤ ਜਲਦੀ ਕਰ ਲੈਂਦਾ ਚੀਜ਼ਾਂ ਨੂੰ, ਮੈਂ ਓਬਜ਼ਰਵ ਕਰ ਲਿਆ ਵੀ ਇਹ ਕਿਵੇਂ ਲੱਗਣਾ ਹੈ ਨਾ, ਵੀ ਸਾਹ ਕਿੱਧਰ ਨੂੰ ਜਾਊਗਾ। ਅਤੇ ਉਹ ਸਾਹ ਤੋਂ ਉਸਤਾਦ ਜੀ ਕਹਿੰਦੇ ਵੀ ਆਹ ਗਾ ਕੇ ਦੇਖ, ਉਹ ਗਾਉਂਦੇ ਗਾਉਂਦੇ ਚੌੜ ਚੌੜ 'ਚ ਕਹਿੰਦੇ ਗਾਣਾ ਬਣਾ ਕੇ ਦੇਖਦੇ ਹਾਂ। ਮੈਂ ਕਿਹਾ ਜੀ ਮੇਰੀ ਬੇਇੱਜ਼ਤੀ ਬੜੀ ਹੋਣੀ, ਲੋਕਾਂ ਨੇ ਕਹਿਣਾ ਇਹ ਵੀ ਗਾਉਣ ਵਾਲੇ ਪਾਸੇ ਆ ਗਏ। ਕਹਿੰਦਾ ਨਹੀਂ ਯਾਰ, ਜੇ ਤੂੰ ਗਾ ਸਕਦਾ ਇੱਕ ਚੀਜ਼ ਹੋਰ ਐਕਸਪਲੋਰ ਕਰ ਸਕਦਾ ਆਪਦੇ ਆਪ 'ਚ ਤਾਂ ਕੀ ਬੁਰਾ ਹੈਗਾ। ਫਿਰ ਮੈਨੂੰ ਵੀ ਲੱਗਿਆ ਵੀ ਯਾਰ ਆਪਦੇ ਆਪ ਨੂੰ ਐਕਸਪਲੋਰ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਬਾਕੀ ਐਕਸਪੈਰੀਮੈਂਟ ਜਿੰਨਾ ਤੁਸੀਂ ਥੋੜ੍ਹੇ 'ਚ ਟੈਲੈਂਟ ਆ ਤੁਸੀਂ ਬਣਾ ਸਕਦੇ ਹੋ ਚੀਜ਼ਾਂ, ਮੈਨੂੰ ਤਾਂ ਕਰਨੀਆਂ ਚਾਹੀਦੀਆਂ। ਅਤੇ ਉਹ ਮਤਲਬ ਗਾਣਾ ਠੀਕ ਠਾਕ ਬਣ ਗਿਆ, ਅਤੇ ਜਤਿੰਦਰ ਬਾਈ ਨੇ ਵੀਡੀਓ ਬਣਾ ਵੀਡੀਓ ਬਣਾਤੀ, ਇਹ ਤਾਂ ਹੋਰ ਵੀ ਇੱਕ ਵੱਡੀ ਗੱਲ ਹੋ ਗਈ। ਹਾਂਜੀ ਹਾਂਜੀ, ਫਿਲਮ ਡਾਇਰੈਕਟਰ ਵੀਡੀਓ, ਮੈਂ ਜਤਿੰਦਰ ਬਾਈ ਨੂੰ ਜਦੋਂ ਦੱਸਿਆ ਵੀ ਮੈਂ ਗਾਣਾ ਗਾਇਆ ਗਾ, ਬਾਈ ਨੇ ਪਹਿਲਾਂ ਤਾਂ ਹੈਰਾਨ ਹੋਇਆ, ਕਹਿੰਦਾ ਹੈ ਤੂੰ ਵੀ, ਮੈਂ ਕਿਹਾ ਹਾਂ ਬਾਈ ਸੁਣ ਚੱਲ ਵੀਡੀਓ ਮੈਂ ਕਰ ਦਿੰਦੇ ਹਾਂ। ਅੱਗੇ ਤਾਂ ਨਹੀਂ ਕੋਈ ਹੋਰ ਪਲੈਨ ਹੈਗੇ ਵੀ ਰਾਜ ਦੇ ਗਾਣੇ ਕਿੰਨੇ ਕੁ ਆਉਣਗੇ ਹੋਰ? ਮੈਨੂੰ ਆਉਂਦੇ ਆ ਫੋਨ ਤਾਂ ਆਉਂਦੇ ਆ, ਕੰਪਨੀਆਂ ਦੇ ਫੋਨ ਆਏ ਆ ਦੋ ਤਿੰਨ ਦੇ ਵੀ ਭਾਜੀ ਗਾਣਾ ਕਰਦੇ ਆ, ਪਰ ਮੈਂ ਆਹ ਫਿਲਮ ਵਾਲੇ ਪਾਸੇ ਥੋੜ੍ਹਾ ਜਿਹਾ ਬਿਜ਼ੀ ਸੀਗਾ। ਜਿਵੇਂ ਮੈਂ ਕਹਿੰਦਾ ਵੀ ਐਕਟਰ ਮੈਂ ਪਹਿਲਾਂ ਗਾ, ਬਾਕੀ ਤਾਂ ਚੀਜ਼ਾਂ ਜੇ ਮੈਂ ਐਕਸਪਲੋਰ ਕਰਦਾ ਤਾਂ ਉਹ ਸੈਕੰਡਰੀ ਆ ਮੇਰੇ ਲਈ ਸਾਰੀਆਂ। ਮੇਰਾ ਜਿਹੜਾ ਫਸਟ ਲਵ ਆ ਉਹ ਤਾਂ ਐਕਟਿੰਗ ਹੀ ਹੈਗਾ, ਐਕਟਿੰਗ ਤਾਂ ਆਇਆ ਵੀ ਮੈਂ ਮਤਲਬ ਮੇਰੀ ਆਕਸੀਜਨ ਐਕਟਿੰਗ, ਉਹਦੇ ਬਿਨਾਂ ਮੈਂ ਰਹਿ ਨਹੀਂ ਸਕਦਾ। ਅਤੇ ਮੈਂ ਜ਼ਰੂਰ ਕਰੂੰਗਾ ਅੱਗੇ ਜੇ ਮੈਨੂੰ ਕੋਈ ਅੱਛਾ ਗਾਣਾ ਮਿਲੂਗਾ ਤਾਂ ਕਰੂੰਗਾ। ਤੁਹਾਡੇ ਨਾ ਮੂੰਹ ਦੇ ਵਿੱਚ ਇੱਕ ਫਸਟ ਲਵ ਸੁਣਿਆ ਮੈਂ। ਹਾਂਜੀ ਹਾਂਜੀ। ਅਤੇ ਫਸਟ ਲਵ ਐਕਟਿੰਗ ਤਾਂ ਚਲੋ ਹੋ ਹੀ ਜਾਂਦੀ ਹੈ, ਇੱਕ ਬਈ ਹੋਰ ਹੁੰਦਾ ਫਸਟ ਲਵ, ਉਹ ਕੀ ਹੁੰਦਾ? ਨਹੀਂ ਉਹਦੇ 'ਚ ਕਿਸਮਤ ਆਪਣੀ ਥੋੜ੍ਹੀ ਢਿੱਲ ਗਈ ਰਹੀ ਨਾ ਬਾਈ, ਅਤੇ ਆਪਾਂ ਉਹਦੇ ਬਾਰੇ ਛੱਡੋ, ਚਲੋ ਹੋ ਜਾਂਦੀਆਂ ਹੁੰਦੀਆਂ ਗੱਲਾਂ ਜ਼ਿੰਦਗੀ 'ਚ, ਹਰ ਰੰਗ ਹੁੰਦੇ ਜ਼ਿੰਦਗੀ ਦੇ ਰੰਗ ਹੈਗੇ, ਹਰ ਰੰਗ ਬੰਦੇ ਨੂੰ ਦੇਖਣਾ ਵੀ ਚਾਹੀਦਾ ਅਤੇ ਉਹਦੇ ਤੋਂ ਸਿੱਖਣਾ ਵੀ ਚਾਹੀਦਾ, ਉਹਨੂੰ ਮਾਨਣਾ ਵੀ ਚਾਹੀਦਾ। ਮੈਂ ਵੀ ਜ਼ਿੰਦਗੀ ਦਾ ਹਰ ਰੰਗ ਦੇਖਿਆ, ਬਹੁਤ ਡਾਇਰੈਕਟਰਾਂ ਨਾਲ ਕੰਮ ਕੀਤਾ ਨਾ। ਹਾਂਜੀ। ਅਤੇ ਐਕਟਰਾਂ ਨਾਲ ਕੰਮ ਕੀਤਾ। ਹਾਂਜੀ ਹਾਂਜੀ। ਕਿਹੜੇ ਡਾਇਰੈਕਟਰ ਨਾਲ ਕੰਮ ਕਰਕੇ, ਕਿਉਂਕਿ ਡਾਇਰੈਕਟਰ ਬਹੁਤ ਵੱਡੀ ਰੀੜ੍ਹ ਦੀ ਹੱਡੀ ਆ ਫਿਲਮ ਦੀ, ਹੈ ਨਾ? ਹਾਂਜੀ ਹਾਂਜੀ। ਡਾਇਰੈਕਟਰ ਨੇ ਕਮਾਂਡ ਦੇਣੀ ਆ, ਹਾਂਜੀ, ਉਹ ਰੈਡੀ 1 2 3 ਐਕਸ਼ਨ, ਹੈ ਨਾ? ਕਿਹੜੇ ਡਾਇਰੈਕਟਰ ਨਾਲ ਜ਼ਿਆਦਾ ਨਜ਼ਾਰਾ ਆਇਆ ਵੀ ਯਾਰ ਬੰਦਾ ਬਹੁਤ ਘੈਂਟ ਆ? ਮੈਨੂੰ ਦੋ ਡਾਇਰੈਕਟਰ ਆ ਜਿਹੜੇ ਮੇਰੀ ਜ਼ਿੰਦਗੀ ਦੇ, ਮਤਲਬ ਜਿਨ੍ਹਾਂ ਨੂੰ ਮੈਂ ਮੰਨਦਾ ਵੀ ਇਹ ਸੱਚੀ ਸਕ੍ਰਿਪਟ ਦੇ ਉੱਤੇ ਅਤੇ ਆਪਦੇ ਕੰਮ ਦੇ ਨਾਲ ਬਹੁਤ ਡੈਡੀਕੇਟਡ ਆ, ਮੈਨੂੰ ਦੋ ਡਾਇਰੈਕਟਰਾਂ ਨਾਲ ਮੈਂ ਕੰਮ ਕੀਤਾ ਉਹਨਾਂ ਨਾਲ, ਜਤਿੰਦਰ ਮੋਹਰ ਬਾਈ, ਉਹ ਫਿਲਮ ਲਈ ਮਤਲਬ ਮੈਨੂੰ ਐਂ ਲੱਗਦਾ ਵੀ ਉਹ ਪੈਦਾ ਹੀ ਫਿਲਮ ਲਈ ਹੋਇਆ, ਉਹਨਾਂ ਨੂੰ ਫਿਲਮ ਉਹਨਾਂ ਦੇ ਰਗਾਂ 'ਚ ਦੌੜਦੀ ਉਹਦੇ, ਉਹ ਮਤਲਬ ਵੀ ਇਹੋ ਜਿਹਾ ਡਾਇਰੈਕਟਰ, ਡੈਡੀਕੇਟਡ ਡਾਇਰੈਕਟਰ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, ਉਹ ਵੀ ਮੈਨੂੰ ਪਹਿਲੀ ਫਿਲਮ, ਤਾਂ ਮੈਨੂੰ ਲੱਗਦਾ ਵੀ ਮੇਰੀ ਲਾਂਚਿੰਗ ਬਹੁਤ ਵਧੀਆ ਹੋਈ ਹੈਗੀ। ਮੈਂ ਮੰਨਦਾ ਇਸ ਗੱਲ ਨੂੰ ਵੀ ਮੈਂ ਜਦੋਂ ਪੈਰ ਰੱਖਿਆ ਇੰਡਸਟਰੀ 'ਚ ਤਾਂ ਬਹੁਤ ਕਮਾਲ ਡਾਇਰੈਕਟਰ ਨਾਲ ਪੈਰ ਰੱਖਿਆ। ਹੁਣ ਹਰਜੀਤਾ ਫਿਲਮ ਕੀਤੀ ਸੀ ਮੈਂ ਵਿਜੇ ਅਰੋੜਾ ਜੀ ਨਾਲ, ਅਤੇ ਮੈਨੂੰ ਵਿਜੇ ਅਰੋੜਾ ਜੀ ਮਤਲਬ ਐਡੇ ਡੈਡੀਕੇਟਡ ਡਾਇਰੈਕਟਰ, ਮਤਲਬ ਇੰਨਾ ਮਤਲਬ ਉਹ ਐਕਟਰ ਨੂੰ ਫ੍ਰੀ ਕਿਵੇਂ ਕਰਨਾ, ਐਕਟਰ ਨੂੰ ਐਕਟਰ ਤੋਂ ਕੰਮ ਕਿਵੇਂ ਲੈਣਾ ਗਾ, ਜਿਵੇਂ ਜਤਿੰਦਰ ਬਾਈ ਨੂੰ ਆਉਂਦਾ ਉਵੇਂ ਮਤਲਬ ਵਿਜੇ ਅਰੋੜਾ ਜੀ ਉਵੇਂ ਹੀ ਹੈਗੇ, ਅਤੇ ਉਹਨਾਂ ਦਾ ਐਕਸਪੀਰੀਅੰਸ ਜਤਿੰਦਰ ਨੂੰ ਹਾਲਾਂਕਿ ਜ਼ਿਆਦਾ ਆ, ਅਤੇ ਉਹਨਾਂ ਨੂੰ ਮਤਲਬ ਵੀ ਚੀਜ਼ਾਂ ਉਹ ਆਪਣੇ ਤਰੀਕੇ ਨਾਲ ਕਰਦਾ, ਜਤਿੰਦਰ ਬਾਈ ਆਪਦੇ ਤਰੀਕੇ ਨਾਲ ਕਰਦਾ, ਅਤੇ ਮੈਨੂੰ ਵਿਜੇ ਅਰੋੜਾ ਜੀ ਨਾਲ ਵੀ ਓਨਾ ਹੀ ਚੰਗਾ ਲੱਗਿਆ ਕੰਮ ਕਰਕੇ ਜਿੰਨਾ ਜਤਿੰਦਰ ਬਾਈ ਨਾਲ ਲੱਗੇ ਸੀ। ਬਈ ਨਾਬਰ ਕੀਤੀ, ਸਿਕੰਦਰ ਕੀਤੀ, ਹਰਜੀਤਾ ਕੀਤੀ, ਦਿਲ ਬਿਲ ਪਿਆਰ ਵਿਆਰ, ਹੈ ਨਾ, ਗਾਣੇ ਕੀਤੇ, ਹੋਰ ਵੀ ਕੀਤੀ ਸੀ, ਪੂਜਾ ਕਿਵੇਂ, ਪੂਜਾ ਕਿਵੇਂ, ਇਹ ਤਾਂ ਬਹੁਤ ਕੀਤੇ ਨਾ, ਲਿਸਟ ਬਹੁਤ ਲੰਬੀ, ਪੂਜਾ ਕਿਵੇਂ, ਮਤਲਬ ਉਹ ਮੈਨੂੰ ਅਜੀਬ ਜੀ ਲੱਗਦੀ ਆ, ਮਤਲਬ ਪਰ ਮੇਰਾ ਕਾਮੇਡੀ ਦਾ ਪਹਿਲਾ ਐਕਸਪੀਰੀਅੰਸ ਸੀ, ਇਸ ਕਰਕੇ ਮੈਂ ਨਾਂ ਲੈ ਦਿੰਦਾ, ਉਹ ਵੀ ਫਿਰ ਕੀਤੀ ਸੀ। ਨਹੀਂ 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 ਕੀਤੀ ਸੀ ਬਈ, ਉਹ ਤਾਂ ਜਦੋਂ ਕੀਤੀ ਹੈ ਤਾਂ ਆਪਾਂ ਗਾਂਗੇ ਨਾ।
ਪਰ ਅੰਦਰੋਂ ਕੀ ਆਉਂਦਾ ਵੀ ਯਾਰ ਇਹੋ ਜਿਹਾ ਰੋਲ ਕਰਾਂ ਵੀ ਕਈ ਹੁੰਦਾ ਨਾ ਵੀ ਯਾਰ ਮੈਂ ਕਈ ਕਿਸੇ ਨਾਲ ਆਪਾਂ ਡੈਡੀਕੇਟ ਕਰਦੇ ਹਾਂ ਖੁਦ ਨੂੰ ਜਿਵੇਂ ਹੁਣ ਤੁਸੀਂ ਉਹ ਦੀਪ ਦੀ ਗੱਲ ਕੀਤੀ ਟਾਈਟੈਨਿਕ ਦੇ ਵਿੱਚ ਹੈ ਨਾ ਵੀ ਯਾਰ ਕੋਈ ਇਹੋ ਜਿਹਾ ਰੋਲ ਹੋਵੇ ਵੀ ਯਾਰ ਆਹ ਚੀਜ਼ 'ਤੇ ਮੇਰਾ ਵੀ ਕੋਈ ਮੈਨੂੰ ਇਹੋ ਜਿਹਾ ਰੋਲ ਦੇਵੇ ਜਿਹੜਾ ਮੈਂ ਐਨ ਪੂਰਾ ਸ਼ਿੱਦਤ ਨਾਲ ਨਿਭਾਉਣੇ ਤਾਂ ਤੁਸੀਂ ਹਰ ਇੱਕ ਰੋਲ ਹੀ ਹੋ ਮਤਲਬ ਫਿਰ ਵੀ ਕੋਈ ਇਹੋ ਜਿਹਾ ਰੋਲ ਜਿਹਦੇ ਵਾਸਤੇ ਅਪਕਮਿੰਗ ਤੁਸੀਂ ਸੋਚ ਰਹੇ ਹੋ ਯਾਰ ਵੀ ਇਹੋ ਜਿਹਾ ਮਿਲ ਜੇ ਯਾਰ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜੇ ਰੋਲ ਹੁੰਦੇ ਹੈਗੇ ਹੈ ਨਾ ਵੀ ਸਭ ਤੋਂ ਵੱਡੀ ਗੱਲ ਧਰਮ ਭਾਅ ਜੀ ਨੇ ਧਰਮਿੰਦਰ ਜੀ ਨੇ ਇੱਕ ਗੱਲ ਕਹੀ ਸੀ ਇੱਕ ਇੰਟਰਵਿਊ ਦੇ ਵਿੱਚ ਅਤੇ ਕਹਿੰਦੇ ਵੀ ਐਕਟਰ ਵੱਡਾ ਨਹੀਂ ਹੁੰਦਾ ਗਾ ਉਹ ਐਕਟਰ ਨੇ ਜਿਹੜਾ ਕਿਰਦਾਰ ਨਿਭਾਇਆ ਨਾ ਉਹ ਲਿਖਣ ਵਾਲਾ ਵੱਡਾ ਹੁੰਦਾ ਗਾ ਸਹੀ ਉਹ ਲਿਖਿਆ ਹੀ ਇੰਨਾ ਵਧੀਆ ਹੁੰਦਾ ਵੀ ਜੇ ਉਹ ਫਿਰ ਜਦੋਂ ਐਕਟਰ ਨੂੰ ਮਿਲਦਾ ਉਹ ਉਹਨੂੰ ਹੋਰ ਮਤਲਬ ਵੀ ਉਹਨੂੰ ਪੋਲਿਸ਼ ਸ਼ਿੰਗਾਰ ਕੇ ਪੋਲਿਸ਼ ਕਰਕੇ ਉਹਨੂੰ ਪੇਸ਼ ਕਰਦਾ ਸਕਰੀਨ 'ਤੇ ਮੈਨੂੰ ਲੱਗਦਾ ਲਿਖਿਆ ਵਧਿਆ ਜਾਣਾ ਚਾਹੀਦਾ ਕਿਰਦਾਰ ਕੋਈ ਐਂ ਕੰਟੈਂਪਰੇਰੀ ਇੱਕ ਕਿਰਦਾਰ ਨਹੀਂ ਮੈਂ ਆਹ ਨਿਭਾਉਣਾ ਚਾਹੁੰਦਾ ਜਾਂ ਆਹ ਨਿਭਾਉਣਾ ਜਿਹੜਾ ਅੱਛਾ ਲਿਖਿਆ ਜਾਊਗਾ ਕਿਰਦਾਰ ਉਹ ਹਰ ਕਿਰਦਾਰ ਮੈਂ ਨਿਭਾਉਣਾ ਚਾਹੂੰਗਾ ਜਿਹੜਾ ਬਹੁਤ ਅੱਛੇ ਤਰੀਕੇ ਨਾਲ ਲਿਖਿਆ ਹੋਊਗਾ ਅਤੇ ਡਾਇਰੈਕਟ ਅੱਛਾ ਹੋ ਰਿਹਾ ਹੋਊਗਾ ਅਤੇ ਸਾਰਿਆਂ ਨੂੰ ਪਹਿਲਾਂ ਜਦੋਂ ਵੀ ਕੋਈ ਗਾਣੇ ਦੀ ਗੱਲ ਚੱਲਦੀ ਹੈ ਜਾਂ ਫਿਲਮ ਦੀ ਗੱਲ ਚੱਲਦੀ ਹੈ ਨਾ ਰਾਜ ਕਿਹਨੂੰ ਫੋਨ ਕਰਦਾ ਵੀ ਯਾਰ ਬਾਈ ਮੈਨੂੰ ਨਾ ਆਹ ਚੀਜ਼ ਆ ਵੀ ਖੁਸ਼ ਜਿਹਾ ਹੋ ਕੇ ਯਾਰ ਵੀ ਸਭ ਨੂੰ ਪਹਿਲਾਂ ਫੋਨ ਕਿਹਨੂੰ ਲਾਉਂਦਾ ਕਰਦਿਆਂ ਹੁੰਦਾ ਮੈਂ ਬਿਲਕੁਲ ਨਹੀਂ ਲਾਉਂਦਾ ਕਿਉਂਕਿ ਮੇਰੀ ਮਾਂ ਮਤਲਬ ਇੱਕ ਵੀ ਫਿਲਮ ਦੇਖੀ ਉਹਨੇ ਸਿਕੰਦਰ ਦੇਖੀ ਅਤੇ ਮੈਨੂੰ ਗਾਲਾਂ ਪੈ ਗਈਆਂ ਵੀ ਇਹ ਮਰਨ ਮੋਰਨ ਜੇ ਵਾਲੀ ਫਿਲਮ ਕੀਤੀ ਤਾਂ ਦੇਖ ਲਈਆਂ ਮੈਨੂੰ ਗਾਲਾਂ ਪੈ ਗਈਆਂ ਅਤੇ ਮੈਂ ਮਤਲਬ ਮੇਰੇ ਦੋਸਤ ਹੈ ਦੋ ਤਿੰਨ ਇੰਡਸਟਰੀ ਦੇ ਜਿਨ੍ਹਾਂ 'ਚ ਜਤਿੰਦਰ ਸ਼ਰਮਾ ਮੁੰਡਾ ਇੱਕ ਜਿਹੜੇ ਨੇ ਸਿਕੰਦਰ ਦੇ ਵਿੱਚ ਉਹ ਰੋਲ ਨਿਭਾਇਆ ਸੀਗਾ ਤੇਜਵੀਰ ਵਾਲਾ ਜਿਹੜਾ ਮੇਰੀ ਗੈਂਗ ਦੇ ਵਿੱਚ ਮੇਰਾ ਕੰਪੀਟੀਟਰ ਹੁੰਦਾ ਹੈਗਾ ਅਤੇ ਉਹ ਮੇਰਾ ਬਹੁਤ ਕਲੋਜ਼ ਫਰੈਂਡ ਆ ਜਤਿੰਦਰ ਬਾਈ ਵੀ ਮੇਰਾ ਬਹੁਤ ਅੱਛਾ ਫਰੈਂਡ ਹੈਗਾ ਅਤੇ ਬਸ ਉਸਤਾਦ ਜੀ ਨੂੰ ਫੋਨ ਕਰਦਾ ਜਾਂ ਮੈਂ ਅਤੇ ਦੋ ਤਿੰਨ ਬੰਦੇ ਹੁੰਦੇ ਆ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਮਤਲਬ ਸਲਾਹ ਲੈਣੀ ਹੁੰਦੀ ਹੈਗੀ ਹੈ ਨਾ ਬਾਕੀ ਫੈਸਲੇ ਐਕਟਰ ਦੇ ਆਪਦੇ ਹੀ ਹੁੰਦੇ ਆ ਵੀ ਕਿੱਧਰ ਨੂੰ ਜਾਣਾ ਕੀ ਕਰਨਾ ਹੈਗਾ ਚੰਗੇ ਵੀ ਹੋ ਜਾਂਦੇ ਘੇਰੀ ਮਾੜੇ ਵੀ ਹੋ ਜਾਂਦੇ ਪਿੰਡ ਜਾ ਕੇ ਜਦੋਂ ਆਪਾਂ ਜਾਂਦੇ ਹਾਂ ਨਾ ਤਾਂ ਆਪਣੀ ਸੋਚ ਕਿਸੇ ਪਾਸੇ ਹੋਰ ਹੀ ਚਲੀ ਜਾਂਦੀ ਹੈ ਨਾ ਪਿੰਡਾਂ ਵਾਲੇ ਕੰਮਾਂ ਧੰਦਿਆਂ 'ਚ ਫਸ ਜਾਂਦੇ ਆ ਪਿੰਡ ਜਾ ਕੇ ਕੀ ਸੋਚਦਾ ਰਾਜ ਜਾ ਕੇ ਵੀ ਯਾਰ ਪਿੰਡ ਜਾ ਕੇ ਪਹਿਲਾਂ ਤਾਂ ਮੇਰੇ ਦੋ ਬਚਪਨ ਦੇ ਦੋਸਤ ਆ ਜੀ ਇੱਕ ਨਿਰਮਲ ਵੈਸੇ ਤਾਂ ਛੋਟਾ ਨਾ ਗੋਭੀ ਆ ਤੁਸੀਂ ਕਦੇ ਨਾਂ ਨਹੀਂ ਸੁਣਿਆ ਹੋਣਾ ਗੋਭੀ ਅਤੇ ਇੱਕ ਢੋਲ ਮੱਖਣ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਜਾ ਕੇ ਜਦੋਂ ਮਿਲਦਾ ਮੇਰੀ ਥਕਾਵਟ ਦੂਰ ਹੋ ਜਾਂਦੀ ਆ ਫਿਰ ਮੇਰੇ ਪਿੰਡ ਆ ਜਿਹੜੀ ਇੱਕ ਸੇਵਾ ਚੱਲ ਰਹੀ ਹੈ ਵੀਟ ਕ੍ਰਾਸ ਦੀ ਉੱਥੇ ਘੱਟੋ ਘੱਟ ਵੀ 20-25 ਮੁੰਡੇ ਫ੍ਰੀ ਕੰਮ ਕਰਦੇ ਜਿਹੜੇ ਰੋਜ਼ ਸੁਬਾਹ ਕੇ ਸੇਵਾ ਕਰਦੇ ਆ ਉਹ ਕੈਂਸਰ ਦੇ ਮਰੀਜ਼ਾਂ ਨੂੰ ਅਤੇ ਸ਼ੂਗਰ ਦੇ ਮਰੀਜ਼ਾਂ ਨੂੰ ਪਿਲਾਉਂਦੇ ਆ ਤਾਂ ਮੇਰੀ ਮੇਨ ਜਗ੍ਹਾ ਉਹੀ ਹੁੰਦੀ ਹੈ ਜਿੱਥੇ ਮੈਨੂੰ ਜਾ ਕੇ ਸਕੂਨ ਮਿਲਦਾ ਗਾ ਉਹ ਅਸੀਂ ਸਾਰੇ ਮਿਲ ਕੇ ਉਹ ਕੰਮ ਚਲਾ ਰਹੇ ਹੈਗੇ ਅਤੇ ਮੈਨੂੰ ਲੱਗਦਾ ਵੀ ਆਹ ਜੋ ਕਮਰਸ਼ਲ ਲਾਈਫ ਚੱਲ ਰਹੀ ਹੈ ਫਿਲਮਾਂ ਦੀ ਉਹ ਤਾਂ ਲੋਕ ਸੇਵਾ ਲਈ ਵੀ ਟਾਈਮ ਕੱਢਣਾ ਚਾਹੀਦਾ ਹੁਣ ਦੀ ਜਿਹੜੀ ਜਨਰੇਸ਼ਨ ਹੈਗੀ ਥੋੜ੍ਹਾ ਬਹੁਤ ਸੇਧ ਲਊਗੀ ਉਹ ਵੀ ਯਾਰ ਉਹ ਐਂ ਕਰਦੇ ਹੁੰਦੇ ਸੀਗੇ ਆ ਸਾਨੂੰ ਵੀ ਕਰਨਾ ਚਾਹੀਦਾ ਅਤੇ ਮੈਨੂੰ ਲੱਗਦਾ ਲੋਕਾਂ ਲਈ ਟਾਈਮ ਕੱਢਣਾ ਇੱਕ ਚੰਗੀ ਗੱਲ ਹੁੰਦੀ ਹੈ ਸਮਾਜ ਲਈ ਟਾਈਮ ਕੱਢਣਾ ਤਾਂ ਮੈਂ ਪਿੰਡ ਜਾ ਕੇ ਜ਼ਿਆਦਾ ਉਹ ਕਰਦਾਂਗਾ ਖੇਤ ਗੇੜਾ ਤਾਂ ਮਾਰ ਨਹੀਂ ਹੁੰਦਾ ਖੇਤ ਆ ਚਲੋ ਆਪਣਾ ਕਹਿਦੀ ਮੁੱਢ ਕੰਮ ਆਪਣਾ ਪਿੰਡ ਜਾ ਕੇ ਖੇਤ ਹੀ ਹੁੰਦਾ ਅਤੇ ਲਿਖਣ ਦਾ ਸ਼ੌਂਕ ਰੱਖਦੇ ਹਾਂਜੀ ਮੈਂ ਫਿਲਮ ਸਕ੍ਰਿਪਟ ਵੀ ਲਿਖਦਾਂਗਾ ਅਤੇ ਮੈਂ ਮਤਲਬ ਵੀ ਪੋਸਟਾਂ ਤੁਸੀਂ ਪੜ੍ਹੀਆਂ ਹੋਣਗੀਆਂ ਮੈਂ ਪੂਰੇ ਮਰਦੇ ਨੇ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਮੈਂ ਕੁਛ ਲਿਖਾਂ ਫੇਸਬੁੱਕ 'ਤੇ ਰੋਣ ਧੋਣ ਵਾਲਾ ਨਹੀਂ ਉਹ ਮੋਟੀਵੇਸ਼ਨਲ ਹੋਣਾ ਚਾਹੀਦਾ ਜਿਹੜੇ ਨਵੇਂ ਮੁੰਡੇ ਮਿਹਨਤਾਂ ਕਰ ਰਹੇ ਆ ਆਪਦੀ ਫੀਲਡ 'ਚ ਚਾਹੇ ਇਸ ਫੀਲਡ 'ਚ ਕਰ ਰਹੇ ਆ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਮੈਂ ਕੁਛ ਮੋਟੀਵੇਸ਼ਨਲ ਲਿਖਦਾ ਜਿਵੇਂ ਮੈਨੂੰ ਬਹੁਤ ਮੈਸੇਜ ਆਉਂਦਾ ਮੁੰਡੇ ਅਤੇ ਕੁੜੀਆਂ ਦੇ ਵੀ ਕਈ ਮੁੰਡੇ ਐਂ ਵੀ ਕਹਿੰਦੇ ਯਾਰ ਬਾਈ ਮੈਂ ਸੁਸਾਈਡ ਕਰਨ ਵਾਲਾ ਸੀ ਯਾਰ ਮੈਂ ਤੇਰੀ ਪੋਸਟ ਪੜ੍ਹ ਲਈ ਮੈਂ ਸੋਚਿਆ ਮੈਂ ਮਿਹਨਤ ਕਰੂੰਗਾ ਅੱਜ ਮੈਂ ਆਸਟ੍ਰੇਲੀਆ ਬੈਠਾ ਅੱਜ ਮੈਂ ਕੈਨੇਡਾ ਬੈਠਾ ਮੈਂ ਮਿਹਨਤ ਕੀਤੀ ਤਾਂ ਮੈਨੂੰ ਚੰਗਾ ਲੱਗਦਾ ਵੀ ਚਲੋ ਜਿੰਨੀ ਕੁ ਮੇਰੀ ਰੀਚ ਹੈਗੀ ਉੰਨੀ ਕੁ ਰੀਚ ਤੱਕ ਮੇਰੀਆਂ ਪੋਸਟਾਂ ਪਹੁੰਚਦੀਆਂ ਲੋਕ ਮੁੰਡੇ ਕੁੜੀਆਂ ਮੋਟੀਵੇਟ ਹੁੰਦੇ ਆ ਜ਼ਿੰਦਗੀ 'ਚ ਕੁਛ ਕਰਨ ਦਾ ਸੋਚਦੇ ਆ ਹੈ ਨਾ ਨਿਰਾਸ਼ਾ ਛੱਡ ਕੇ ਤਾਂ ਉਹ ਮੈਂ ਪੋਸਟਾਂ ਵੀ ਲਿਖਦਾ ਜਿਹੜੀਆਂ ਮੋਟੀਵੇਸ਼ਨਲ ਹੁੰਦੀਆਂ ਅਤੇ ਫਿਲਮਾਂ ਵੀ ਅੱਗੇ ਤੁਹਾਨੂੰ ਮੇਰੀ ਲਿਖੀ ਵੀ ਜਲਦੀ ਇੱਕ ਦੇਖਣ ਨੂੰ ਮਿਲੂ ਬਹੁਤ ਬਹੁਤ ਮੁਬਾਰਕਾਂ ਵੀਰੇ ਥੈਂਕ ਯੂ ਅਤੇ ਇੱਕ ਪੋਸਟ ਦੇਖੀ ਸੀ ਮੈਂ ਤੁਹਾਡੀ ਹੈ ਨਾ ਪੋਸਟ ਆਪਾਂ ਹੋਰ ਵੀ ਆਉਂਦਾ ਮੈਨੂੰ ਵੀ ਬਹੁਤ ਕਲਿੱਕ ਕੀਤਾ ਉਹ ਗੱਲ ਨੇ ਹੈ ਨਾ ਅਤੇ ਪ੍ਰਿੰਸੀਪਲ ਸਾਹਿਬ ਨਾਲ ਉਹ ਨਰਪਿੰਦਰ ਸਿੰਘ ਢਿੱਲੋਂ ਜੀ ਸਾਡੇ BGS ਪਬਲਿਕ ਸਕੂਲ ਬਾਬਾ ਗੰਦਾ ਸਿੰਘ ਪਬਲਿਕ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਨੇ ਮੈਨੂੰ ਨਜਾਇਜ਼ ਬਹੁਤ ਕੁੱਟਿਆ ਅੱਜ ਵੀ ਕਹਿੰਦਾ ਮੈਂ ਇਹ ਗੱਲ ਅਤੇ ਮੈਂ ਚਾਹੁੰਦਾ ਵੀ ਇਹੋ ਜਿਹੇ ਟੀਚਰ ਕਿਸੇ ਦੇ ਨਾ ਹੋਣ ਕਿਸੇ ਦੇ ਸਕੂਲ ਦਾ ਪ੍ਰਿੰਸੀਪਲ ਨਾ ਹੋਵੇ ਜਿਹੜਾ ਬੱਚਿਆਂ ਦਾ ਜਿਹੜਾ ਬਚਪਨ ਹੈਗਾ ਉਹ ਇੱਕ ਡਰ 'ਚ ਨਿਕਲੇ ਇੱਕ ਖੌਫ 'ਚ ਨਿਕਲੇ ਵੀ ਸਕੂਲੋਂ ਕੁੱਟ ਪਊਗੀ ਕਿਸੇ ਵੀ ਗੱਲ ਤੋਂ ਹੈ ਨਾ ਅਤੇ ਮੈਨੂੰ ਲੱਗਦਾ ਵੀ ਐਡੀ ਕੁੱਟਣ ਦੀ ਲੋੜ ਨਹੀਂ ਹੁੰਦੀ ਬੱਚਿਆਂ ਨੂੰ ਜਿੰਨਾ ਉਹਨੇ ਸਾਨੂੰ ਕੁੱਟਿਆ ਹੈਗਾ ਅਤੇ ਉਹ ਪੋਸਟ ਐਕਚੁਲੀ ਉਹਦੇ ਮਤਲਬ ਉਹਦੇ ਵੀ ਖਿਲਾਫ਼ ਭੁਗਤਦੀ ਆ ਨਰਪਿੰਦਰ ਸਿੰਘ ਢਿੱਲੋਂ ਦੇ ਖਿਲਾਫ਼ ਭੁਗਤਦੀ ਆ ਅਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਬੰਦੇ ਪੜ੍ਹਦੇ ਜਿਵੇਂ ਆਸਟ੍ਰੇਲੀਆ ਦੇ ਇੱਕ ਮੈਗਜ਼ੀਨ ਨੇ ਵੀ ਉਹ ਪੋਸਟ ਚੱਕ ਕੇ ਛਾਪਤੀ ਸੀਗੀ ਉਹ ਮੈਗਜ਼ੀਨ 'ਚ ਛਾਪਤੀ ਸੀਗੀ
ਮੈਨੂੰ ਲੱਗਦਾ ਬਹੁਤ ਦੂਰ ਤੱਕ ਗਈ ਹੋਣੀ ਉਹ ਪੋਸਟ ਤਾਂ ਕਮ ਸੇ ਕਮ ਮਤਲਬ ਮੈਨੂੰ ਲੱਗਦਾ ਵੀ ਬੱਚੇ ਵੀ ਅਵੇਅਰ ਹੋਣਗੇ ਵੀ ਨਹੀਂ ਆ ਰਹੇ ਸਾਨੂੰ ਕੁੱਟ ਨਹੀਂ ਸਕਦੇ ਵੀ ਪੜ੍ਹਾਈ ਇੱਕ ਡਿਫਰੈਂਟ ਹੋਵੇਗੀ ਵੀ ਕੁੱਟਣਾ ਕਿਸੇ ਨੂੰ ਟੋਰਚਰ ਕਰਨਾ ਬਿਲਕੁਲ ਅੱਜ ਕੱਲ੍ਹ ਤਾਂ ਵੈਸੇ ਵੀ ਨਹੀਂ ਕੁੱਟਦੇ ਮੇਰੇ ਨਾਲ ਵੀ ਉਹ ਟਾਈਮ ਸੀਗੇ ਹੋਰ ਸੀਗੇ ਤਾਂ ਮੈਨੂੰ ਲੱਗਦਾ ਵੀ ਮੈਂ ਇਹੋ ਜਿਹਾ ਕੁਛ ਲਿਖ ਦਿੰਦਾ ਹੁੰਦਾ ਵੀ ਜਿਹੜਾ ਸਮਾਜ ਦੇ ਵਿੱਚ ਚੱਲ ਰਿਹਾ ਐਕਚੁਲੀ ਉਹ ਤਾਂ ਹਿਡਨ ਹੈ ਨਾ ਕਿਸੇ ਨੂੰ ਨਹੀਂ ਸੀ ਪਤਾ ਵੀ ਮੈਨੂੰ ਕੁੱਟ ਪੈਂਦੀ ਸੀ ਮੈਂ ਤਾਂ ਘਰੇ ਆ ਕੇ ਤਾਂ ਦੱਸਦਾ ਨਹੀਂ ਸੀ ਮੈਨੂੰ ਕੁੱਟ ਪੈਂਦੀ ਹੈਗੀ ਪਰ ਕੁੱਟ ਤਾਂ ਪੈਂਦੀ ਸੀਗੀ ਡੰਡੇ ਪੈਂਦੇ ਸੀਗੇ 35 ਡੰਡੇ ਇੱਕ ਹੱਥ 'ਤੇ ਮਤਲਬ ਲਾਉਣੇ ਬੱਚੇ ਦੇ ਹੈ ਨਾ ਉਹ ਵੀ ਜ਼ੋਰ ਜ਼ੋਰ ਦੀ ਮਾਰਨੇ ਛੋਟਾ ਟੋਰਚਰ ਨਹੀਂ ਸੀ ਉਹ ਪੁਲਿਸ ਵਾਲਾ ਟੋਰਚਰ ਹੀ ਸੀਗਾ ਤਾਂ ਮੇਰੇ ਪ੍ਰਿੰਸੀਪਲ ਨੇ ਸੋਚਿਆ ਨਹੀਂ ਹੋਣਾ ਵੀ ਵੱਡਾ ਹੋ ਕੇ ਮੈਂ ਐਕਟਰ ਬਣ ਜੂ ਜਾਂ ਮੈਂ ਲਿਖਣ ਲੱਗ ਜੂੰਗਾ ਇਸ ਕਰਕੇ ਡਰਨਾ ਚਾਹੀਦਾ ਵੀ ਕੋਈ ਕਿਤੇ ਵੀ ਨਿਕਲ ਸਕਦਾ ਤੁਸੀਂ ਕਿਸੇ ਨਾਲ ਨਾ ਇਨਸਾਫੀ ਨਾ ਕਰੋ ਕਿਸੇ ਨਾਲ ਗਲਤ ਨਾ ਕਰੋ ਉਹਨੇ ਮੇਰੇ ਨਾਲ ਗਲਤ ਕੀਤਾ ਸੀਗਾ ਉਹਨੂੰ ਉਹਨੇ ਸੋਚਿਆ ਨਹੀਂ ਹੋਣਾ ਮੈਂ ਲਿਖਣ ਲੱਗ ਜੂੰਗਾ ਜਾਂ ਮੈਂ ਐਕਟਰ ਬਣ ਜੂੰਗਾ ਐਡੇ ਵੱਡੇ ਲੈਵਲ 'ਤੇ ਤੱਕ ਪਹੁੰਚੀ ਆ ਉਸ ਮੈਨੂੰ ਹਾਂ ਪਹੁੰਚੀ ਮੈਨੂੰ ਸੁਨੇਹੇ ਆਏ ਹੈਗੇ ਅੱਛਾ ਅਤੇ ਉਹਦੇ ਵਿੱਚ ਕਈ ਯਾਰਾਂ ਦਾ ਜ਼ਿਕਰ ਹੋਇਆ ਸੀ ਪਤਾ ਨਹੀਂ ਕਿਹੜਾ ਉੱਥੇ ਬੈਠਾ ਕਿਹੜਾ ਉੱਥੇ ਉਹ ਕਿਹੜੇ ਕਿਹੜੇ ਸੀ ਬਾਈ ਉਹ ਹੁਣ ਕਈ ਤਾਂ ਬਾਹਰ ਬੈਠੇ ਆ ਜਿਵੇਂ ਵਰਿੰਦਰ ਮੱਲੀ ਇੱਕ ਉਹ ਅਮਰੀਕਾ ਟਰਾਲਿਆ ਚਲਾਉਂਦਾ ਇੱਕ ਹਰਜਿੰਦਰ ਆ ਮੁੰਡਾ ਪਧੌੜ ਤੋਂ ਉਹ ਕਨੇਡਾ ਟਰਾਲਾ ਚਲਾਉਂਦਾ ਹੈਗਾ ਕਈ ਬਣ ਗਏ ਸੀਗੇ ਪੜ੍ਹਦੇ ਵਿਚਾਰੇ ਆਦਿ ਪ੍ਰਚੂਨ ਦੀ ਦੁਕਾਨ 'ਤੇ ਬੈਠ ਗਏ ਅਤੇ ਕਈਆਂ ਨੇ ਛੋਟੀਆਂ ਮੋਟੀਆਂ ਮਤਲਬ ਉੱਥੋਂ ਥੋੜ੍ਹਾ ਬਹੁਤ ਜਿਹੜੇ ਸਿੱਖ ਗਏ ਮੈਡੀਕਲ ਦੀਆਂ ਦੁਕਾਨਾਂ ਜਿਹੀਆਂ ਖੋਲ੍ਹੀਆਂ ਅਤੇ ਉਹ ਸ਼ਹਿਰੀ ਬਾਈ ਦੇ ਗਾਣੇ ਵਾਲੀ ਆ ਇਹ ਕਾਲਜ ਵਾਲੇ ਡੀ ਟੀ ਰੋਡ ਤੋਂ ਜਿੰਨੇ ਸਹੀ ਗੱਲ ਅਤੇ ਆਉਣ ਵਾਲੇ ਰਾਜ ਬਾਈ ਉਹਨਾਂ ਦੇ ਪ੍ਰੋਜੈਕਟ ਕਿਹੜੇ ਕਿਹੜੇ ਆ ਕਿਹੜੇ ਕਿਹੜੇ ਸਾਡੇ ਮਤਲਬ ਝੋਲੀ ਪਾਉਣ ਵਾਲੇ ਸੋਹਣੇ ਸੋਹਣੇ ਪ੍ਰੋਜੈਕਟ ਹਾਂਜੀ ਇੱਕ ਤਾਂ ਟਾਈਟੈਨਿਕ ਹੀ ਆ ਰਿਹਾ ਟਾਈਟੈਨਿਕ ਆ ਰਿਹਾ ਇੱਕ ਮੈਂ ਫਿਲਮ ਕਰਕੇ ਆਇਆ ਹੁਣੇ ਵੀ ਉਹ ਜਤਿੰਦਰ ਮੋਹਰ ਬਾਈ ਨਾਲ ਅਤੇ ਤੁਸੀਂ ਮਤਲਬ ਜਤਿੰਦਰ ਮੋਹਰ ਦਾ ਨਾਂ ਸੁਣ ਕੇ ਹੀ ਸਮਝ ਗਏ ਮਤਲਬ ਉਹ ਕਿਰਦਾਰ ਮੈਨੂੰ ਇਹੋ ਜਿਹਾ ਦਿੱਤਾ ਬਾਈ ਨੇ ਅਤੇ ਮੈਨੂੰ ਲੱਗਦਾ ਉਹ ਫਿਲਮ ਮੇਰੇ ਲਈ ਬਹੁਤ ਅਹਿਮ ਰਹੂਗੀ ਹਜੇ ਮੈਂ ਉਹਦਾ ਟਾਈਟਲ ਜਾਂ ਕੁਛ ਦੱਸ ਨਹੀਂ ਸਕਦਾ ਅਤੇ ਜਤਿੰਦਰ ਬਾਈ ਨਾਲ ਜਿਹੜਾ ਇਹ ਪ੍ਰੋਜੈਕਟ ਆ ਰਿਹਾ ਹੈਗਾ ਮੈਨੂੰ ਫਿਰ ਬਾਈ ਨੇ 5 ਸਾਲ ਬਾਅਦ ਮੈਨੂੰ ਰਿਪੀਟ ਕੀਤਾ ਇੰਨੇ ਸਾਲ ਬਾਈ ਨੇ ਮਤਲਬ ਮੈਨੂੰ ਚਾਂਸ ਹੀ ਨਹੀਂ ਦਿੱਤਾ ਕੋਈ ਮੈਨੂੰ ਗੁੱਸਾ ਬਾਈ ਨਾਲ ਹੈ ਅਤੇ ਉਹਨੇ 5 ਸਾਲ ਬਾਅਦ ਮੈਨੂੰ ਫਿਰ ਦੁਬਾਰਾ ਮੇਰੇ 'ਤੇ ਭਰੋਸਾ ਕੀਤਾ ਮੈਨੂੰ ਚਾਂਸ ਦਿੱਤਾ ਅਤੇ ਕਿਹੜੇ ਕਿਹੜੇ ਐਕਟਰ ਬਹੁਤ ਅਹਿਮ ਹੋਊਗੀ ਉਹ ਕਿਹੜੇ ਕਿਹੜੇ ਐਕਟਰ ਦੇਖਣ ਨੂੰ ਮਿਲਣਗੇ ਬਸ ਥੋੜ੍ਹੇ ਦਿਨਾਂ 'ਚ ਪੋਸਟ ਪਾਊਂਗਾ ਫਿਰ ਤੁਸੀਂ ਦੇਖਿਓ ਪੱਕੀ ਗੱਲ ਬਹੁਤ ਵਧੀਆ ਐਕਟਰਾਂ 'ਚ ਬਹੁਤ ਵੱਡਾ ਧਮਾਕਾ ਹੋਊਗਾ ਮੈਨੂੰ ਐਂ ਲੱਗਦਾ ਉਹ ਫਿਲਮ ਜਿਹੜੀ ਆ ਰਹੀ ਹੈਗੀ ਹਜੇ ਉਹਦਾ ਟਾਈਟਲ ਵਗੈਰਾ ਕੁਛ ਵੀ ਡਿਸਕਲੋਜ਼ ਨਹੀਂ ਕੀਤਾ ਹੋਇਆ ਉਹ ਫਿਲਮ ਪੰਜਾਬੀ ਦੀ ਬਹੁਤ ਇੰਟੈਲੀਜੈਂਟ ਫਿਲਮ ਹੋਊਗੀ ਅਤੇ ਉਹੋ ਜਿਹੀ ਫਿਲਮ ਮੈਨੂੰ ਲੱਗਦਾ ਵੀ ਜਿਵੇਂ ਵੀ ਮਤਲਬ ਜਤਿੰਦਰ ਬਾਈ ਦੀਆਂ ਫਿਲਮਾਂ ਬਾਰੇ ਅਕਸਰ ਕਿਹਾ ਜਾਂਦਾ ਵੀ ਮਿੱਟੀ ਯਾਰ ਜਤਿੰਦਰ ਨੇ ਨਾ ਬਹੁਤ ਜਲਦੀ ਬਣਾਤੀ ਸੀ ਲੋਕ ਉਦੋਂ ਇਹੋ ਜਿਹੀਆਂ ਫਿਲਮਾਂ ਦੇਖਣ ਨੂੰ ਹਜੇ ਤਿਆਰ ਨਹੀਂ ਸੀ ਸਰਸਾ ਫਿਲਮ ਜਿਹੜੀ ਸਿਕੰਦਰ ਬਣ ਗਈ ਬਾਅਦ 'ਚ ਉਹ ਬਹੁਤ ਜਲਦੀ ਬਣਾਤੀ ਸੀ ਯਾਰ ਉਹੋ ਜਿਹੀਆਂ ਫਿਲਮਾਂ ਲਈ ਹਜੇ ਲੋਕ ਤਿਆਰ ਨਹੀਂ ਸੀ ਹੁਣ ਜਤਿੰਦਰ ਨੇ ਉਦੋਂ ਵੀ ਐਡਵਾਂਸ ਫਿਲਮ ਬਣਾਈ ਆ ਹੁਣ ਮਤਲਬ ਮੈਨੂੰ ਲੱਗਦਾ ਵੀ ਫਿਰ ਕਿਤੇ ਐਂ ਨਾ ਕਹਿੰਦਾ ਲੋਕ ਬਹੁਤ ਐਡਵਾਂਸ ਬਣਾਤੀ ਕਿਉਂਕਿ ਉਦੋਂ ਐਡਵਾਂਸ ਫਿਲਮਾਂ ਤਾਂ ਆ ਹੀ ਰਹੀਆਂ ਹੈਗੀਆਂ ਮਤਲਬ ਬਹੁਤ ਐਡਵਾਂਸ ਫਿਲਮਾਂ ਆ ਰਹੀਆਂ ਬਾਲੀਵੁੱਡ 'ਚ ਤਾਂ ਮੈਨੂੰ ਲੱਗਦਾ ਹੁੰਦਾ ਵੀ ਬਾਈ ਨੇ ਉਹ ਬਾਲੀਵੁੱਡ ਹਾਲੀਵੁੱਡ ਲੈਵਲ ਦਾ ਕੰਮ ਕੀਤਾ ਹੋਇਆ ਉਹ ਫਿਲਮ ਦੇ ਉੱਤੇ ਸਾਰਿਆਂ ਨੇ ਇੰਨੀ ਮਿਹਨਤ ਕੀਤੀ ਹੋਈ ਹੈਗੀ ਅਤੇ ਉਹ ਬਹੁਤ ਕਮਾਲ ਫਿਲਮ ਹੈ ਮੈਨੂੰ ਉਹ ਫਿਲਮ ਤੋਂ ਬਹੁਤ ਉਮੀਦ ਆ ਸਿੰਘ ਆਉਣ ਲਾਈਨ ਵਾਲੇ ਉਹ ਬਾਈ ਨੇ ਤਾਂ ਆਪਾਂ ਨੂੰ ਦੱਸਣਾ ਹੀ ਆਪਾਂ ਜਤਿੰਦਰ ਮੌਰ ਬਾਈ ਹੋਰਾਂ ਲਈ ਵੀ ਚੱਲਾਂਗੇ ਉੱਥੋਂ ਪੁੱਛਾਂਗੇ ਅਤੇ ਕੀ ਗੱਲਬਾਤ ਹੈ ਅਤੇ ਹੋਰ ਤੁਸੀਂ ਦੱਸਿਆ ਇਹ ਇਹ ਫਿਲਮ ਲਈ ਤੁਸੀਂ ਬਹੁਤ ਜ਼ਿਆਦਾ ਐਕਸਾਈਟ ਦੋ ਫਿਲਮਾਂ ਹੋਰ ਲਾਈਨ 'ਚ ਹੈਗੀਆਂ ਅਤੇ ਪਰ ਮੈਂ ਜੇ ਪਹਿਲਾਂ ਹੀ ਉਹਨਾਂ ਬਾਰੇ ਕੁਛ ਕਹਾਂ ਤਾਂ ਹਜੇ ਮਤਲਬ ਜਦੋਂ ਮੈਨੂੰ ਕਈ ਵਾਰ ਜਦੋਂ ਤੱਕ ਪੱਖ ਠੱਕ ਨਹੀਂ ਹੁੰਦਾ ਹਾਂ ਪੱਖ ਠੱਕ ਹੋਈ ਵੀ ਆ ਮੈਨੂੰ ਇਹ ਆ ਵੀ ਵੀ ਹਜੇ ਉਹਨਾਂ ਨੇ ਟਾਈਟਲ ਅਨਾਊਂਸ ਨਹੀਂ ਕੀਤਾ ਤਾਂ ਉਹਨਾਂ ਬਾਰੇ ਕੀ ਦੱਸਾਂ ਮੈਂ ਹੈ ਨਾ ਹਜੇ ਉਹਨਾਂ ਦਾ ਸਕ੍ਰਿਪਟ ਲੈਵਲ 'ਤੇ ਕੰਮ ਚੱਲ ਰਿਹਾ ਹੈਗਾ ਅਤੇ ਮੈਨੂੰ ਹੁਣ ਉਹੋ ਜਿਹੇ ਰੋਲਾਂ ਲਈ ਜ਼ਿਆਦਾ ਅਪਰੋਚ ਕਰਦੇ ਆ ਲੋਕ ਵੀ ਜਿਹੜੇ ਸੰਜੀਦਗੀ ਵਾਲੇ ਹੁੰਦੇ ਆ ਥੋੜ੍ਹੇ ਪਰ ਮੈਂ ਉਹ ਮਿੱਥ ਤੋੜ ਰਿਹਾ ਟਾਈਟੈਨਿਕ ਰਾਹੀਂ ਮੈਂ ਕਾਮੇਡੀ ਫਿਲਮ ਵੀ ਕੀਤੀ ਹੈਗੀ ਕਾਮੇਡੀ ਆਊਟ ਆਫ ਆਊਟ ਕਾਮੇਡੀ ਨਹੀਂ ਹੈਗੀ ਸਿਚੁਏਸ਼ਨਲ ਕਾਮੇਡੀ ਆ ਜਿਹੜੀ ਮੈਨੂੰ ਬਹੁਤ ਪਸੰਦ ਹੈਗੀ ਆਪਦੇ ਪਰਸਨਲੀ ਵੀ ਅਤੇ ਇਹ ਫਿਲਮ ਨਾ ਮਤਲਬ ਤੁਹਾਨੂੰ ਪਤਾ ਮਤਲਬ ਮੈਂ ਆਪਦੇ ਬਾਰੇ ਮਿੱਥ ਤੋੜੂੰਗਾ ਮੈਂ ਇਕੱਲਾ ਲਾਲਾ ਟਾਈਪ ਰੋਲ ਨਹੀਂ ਕਰਦਾ ਮੈਂ ਰੋਮਾਂਸ ਵੀ ਕਰ ਸਕਦਾ ਮੈਂ ਕਾਮੇਡੀ ਵੀ ਕਰ ਸਕਦਾ ਮਤਲਬ ਖੁੱਲ੍ਹਾ ਸੱਦਾ ਡਾਇਰੈਕਟਰ ਉਹ ਵੀ ਸਾਨੂੰ ਕਿਹੜੇ ਮਰਜ਼ੀ ਰੋਲ ਤੁਸੀਂ ਲੈ ਸਕਦੇ ਬਿਲਕੁਲ ਅਤੇ ਲੋਕ ਪੁੱਛਦੇ ਹੁੰਦੇ ਨਾ ਇੱਕ ਦੂਸਰੇ ਤੋਂ ਮਤਲਬ ਤੁਹਾਡੇ ਤੋਂ ਕਿਸੇ ਹੋਰ ਬਾਰੇ ਕਿਸੇ ਹੋਰ ਤੋਂ ਤੁਹਾਡੇ ਬਾਰੇ ਪੁੱਛਣਗੇ ਵੀ ਯਾਰ ਰਾਜ ਝਿੰਜਰ ਕਿਵੇਂ ਮੈਂ ਰਾਜ ਝਿੰਜਰ ਤੋਂ ਪੁੱਛਦਾ ਵੀ ਜੇ ਉਹਨੇ ਆਪਣੇ ਆਪ ਨੂੰ ਡਿਫਾਈਨ ਕਰਨਾ ਹੋਵੇ ਇੱਕ ਲਾਈਨ 'ਚ ਜਾਂ ਇੱਕ ਸ਼ਬਦ 'ਚ ਹਨ ਤਾਂ ਕੀ ਕਹੂਗਾ ਵੀ ਮੈਂ ਕੀ ਹਾਂ ਇਹ ਤਾਰੀਫ ਨਹੀਂ ਵੀ ਮੈਂ ਆਪਣੀ ਤਾਰੀਫ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਅਤੇ ਪਰ ਫਿਰ ਵੀ ਜਦੋਂ ਅੰਦਰੂਨੀ ਕੀ ਮਹਿਸੂਸ ਕਰਦਾ ਵੀ ਮੈਂ ਕੀ ਚੀਜ਼ ਮੈਨੂੰ ਐਂ ਲੱਗਦਾ ਹੁੰਦਾ ਵੀ ਜਦੋਂ ਮੇਰੇ ਬਾਰੇ ਕੋਈ ਗੱਲ ਕਰੇ ਤਾਂ ਅੱਛਾ ਐਕਟਰ ਕਹੇ ਨਾ ਕਹੇ ਅੱਛਾ ਰਾਈਟਰ ਕਹੇ ਨਾ ਕਹੇ ਕੁਛ ਵੀ ਅੱਛਾ ਨਾ ਕਹੇ ਪਰ ਇੰਨਾ ਹੀ ਕਹਿੰਦੇ ਵੀ ਯਾਰ ਇਨਸਾਨ ਚੰਗਾ ਗਾ ਉਹ ਬਸ ਇੰਨਾ ਮੇਰੇ ਲਈ ਬਹੁਤ ਹੈਗਾ ਅਤੇ ਮੈਂ ਇਹਦੇ ਲਈ ਮਤਲਬ ਵੀ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਕਿਸੇ ਨੂੰ ਬੁਰਾ ਬੋਲ ਕੇ ਜਾਂ ਕਿਸੇ ਨੂੰ ਕੁਛ ਇਹੋ ਜਿਹਾ ਕਹਿ ਕੇ ਤੁਸੀਂ ਆਪਦਾ ਆਪ ਹੀ ਗਵਾਉਂਦੇ ਹੋ ਸਾਹਮਣੇ ਵਾਲੇ ਨਹੀਂ ਗਵਾਉਂਦੇ ਤੁਸੀਂ ਆਪਦਾ ਆਪ ਗਵਾਉਂਦੇ ਹੋ
ਤਾਂ ਮੈਨੂੰ ਲੱਗਦਾ ਹੁੰਦਾ ਮੇਰੇ ਬਾਰੇ ਜੇ ਕੋਈ ਇਹ ਗੱਲ ਕਹੇ। ਹਾਲਾਂਕਿ ਜਦੋਂ ਮੈਨੂੰ ਕੋਈ ਨਵੇਂ ਮੁੰਡੇ ਫਿਲਮ ਲਈ ਅਪਰੋਚ ਕਰਦੇ ਆ ਤਾਂ ਉਹ ਇਸ ਗੱਲ ਤੋਂ ਹੀ ਝਿਜਕਦੇ ਰਹਿੰਦੇ ਵੀ ਯਾਰ ਪਤਾ ਨਹੀਂ ਉਹ ਕਰੂਗਾ ਕਿ ਨਹੀਂ ਬਾਈ ਕਰੂਗਾ ਕਿ ਨਹੀਂ, ਉਹ ਯਾਰ ਗੁੱਸੇ ਜਿਹੇ ਵਾਲਾ ਲੱਗਦਾ ਗਾ, ਮਤਲਬ ਜਿਹੜੀ ਬਿਲਕੁਲ ਗਲਤ ਇਮੇਜ ਆ ਮੇਰੇ ਬਾਰੇ। ਇਹ ਜਿਵੇਂ ਸੱਚਾ ਸਿੰਘ ਔਨਲਾਈਨ ਦੇ ਦਰਸ਼ਕ ਉਹ ਤੁਹਾਨੂੰ ਦੱਸਦਾ, ਜਿੰਨੇ ਵੀ ਦਰਸ਼ਕ ਇਹ ਵੀਡੀਓ ਨੂੰ ਦੇਖ ਰਹੇ ਨੇ, ਅਸੀਂ ਇੰਟਰਵਿਊ ਤੋਂ ਪਹਿਲਾਂ ਵੀ ਬਾਈ ਨਾਲ ਗੱਲਾਂ ਕੀਤੀਆਂ ਨਾ, ਬਾਅਦ 'ਚ ਵੀ ਹੁਣ ਕਰਦੇ ਰਹਾਂਗੇ, ਚਾਹ ਪਾਣੀ ਸਾਂਝਾ ਕਰਾਂਗੇ ਥੋੜ੍ਹਾ ਮੋਟਾ। ਅਤੇ ਬਾਈ ਬਹੁਤ ਜ਼ਿਆਦਾ ਡਾਊਨ ਟੂ ਅਰਥ ਆ, ਜਿੰਨਾ ਸੁਣਦੇ ਸੀ ਜਿੰਨਾ ਦੇਖਦੇ ਸੀ ਹੈ ਨਾ, ਅਤੇ ਕਿਉਂਕਿ ਫਿਲਮਾਂ ਦੇ ਵਿੱਚ ਐਕਟਰ ਦੀ ਇਮੇਜ ਹੋਰ ਹੁੰਦੀ ਆ, ਅਤੇ ਬਾਈ ਬਿਲਕੁਲ ਪਾਣੀ ਵਾਂਗੂ ਆ। ਅਤੇ ਟਾਈਟੈਨਿਕ ਆ ਰਹੀ ਆ ਹੈ ਨਾ ਬਾਈ, ਸਿਨੇਮਾਘਰਾਂ 'ਚ ਲੱਗਣ ਵਾਲੀ ਆ, ਸਾਡੀ ਤਾਂ ਪੂਰੀ ਸਪੋਰਟ ਆ ਫਿਲਮ ਨੂੰ। ਹਾਂਜੀ, ਅਤੇ ਟਰੈਕਟਰ ਟਰਾਲੀ ਆਪਾਂ ਪਿੰਡ ਵਾਲਿਆਂ ਨੂੰ ਕਹਿ ਦਾਂਗੇ ਵੀ ਭਰ ਕੇ ਜਾਣੀਆਂ ਨੇ, ਸਾਨੂੰ ਸੰਗਰੂਰ ਪੈਂਦਾ ਸਿਨੇਮਾ, ਉੱਥੇ ਪਹੁੰਚ ਜਾਣਗੇ ਉਹ। ਹਾਂਜੀ, ਅਤੇ ਤੁਸੀਂ ਟਾਈਟੈਨਿਕ ਬਾਰੇ ਅਤੇ ਆਖਿਰ ਦੇ ਵਿੱਚ ਕੀ ਅਪੀਲ ਕਰੋਗੇ ਦਰਸ਼ਕਾਂ ਨੂੰ? ਹਾਂਜੀ, ਮੈਂ ਇਹੀ ਕਹੂੰਗਾ ਜੀ ਵੀ ਬਹੁਤ ਮਿਹਨਤ ਕੀਤੀ ਹੈ ਫਿਲਮ 'ਤੇ, ਮੈਂ ਆਪਦੇ ਕਿਰਦਾਰ 'ਤੇ ਬਹੁਤ ਮਿਹਨਤ ਕੀਤੀ ਹੈਗੀ। ਅਤੇ ਮੈਂ ਕੋਈ ਵੀ ਫਿਲਮ ਕਰਦਾ ਤਾਂ ਮੈਂ ਉਹ ਕਰੈਕਟਰ ਜਿਉਣ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਜੇ ਮੈਂ ਇਹ ਹੋਵਾਂ ਤਾਂ ਮੇਰੇ ਕੀ ਹਾਲਾਤ ਹੋਣਗੇ। ਤਾਂ ਤੁਸੀਂ ਸਾਰਿਆਂ ਨੇ 21 ਦਸੰਬਰ ਨੂੰ ਟਾਈਟੈਨਿਕ ਫਿਲਮ ਜ਼ਰੂਰ ਦੇਖਣ ਜਾਣੀ ਹੈਗੀ, ਤੁਹਾਨੂੰ ਨਿਰਾਸ਼ ਨਹੀਂ ਹੋਵੋਗੇ ਤੁਸੀਂ, ਕੋਈ ਨਾਰਾਜ਼ਗੀ ਨਹੀਂ ਹੋਊਗੀ, ਉਲਟਾ ਤੁਸੀਂ ਇੰਜੋਏ ਵੀ ਕਰਕੇ ਆਉਂਗੇ, ਬੱਚਿਆਂ ਨੂੰ ਵੀ ਲੈ ਕੇ ਜਾਇਓ ਫੈਮਲੀਆਂ ਦੇ ਨਾਲ, 21 ਦਸੰਬਰ ਨੂੰ ਟਾਈਟੈਨਿਕ ਦੇਖਣ ਜ਼ਰੂਰ ਜਾਇਓ। ਅਤੇ ਰਾਜਵੀਰੇ ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ, ਅਤੇ ਇਹੋ ਜਿਹੇ ਸੋਹਣੇ ਸੋਹਣੇ ਪ੍ਰੋਜੈਕਟ ਸਾਨੂੰ ਦਿੰਦੇ ਰਹੋ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ। ਥੈਂਕ ਯੂ, ਸਤਿ ਸ਼੍ਰੀ ਅਕਾਲ। ਪ੍ਰੈਸ ਦੀ ਬੈਲ ਆਈਕਨ ਐਂਡ ਨੈਵਰ ਮਿਸ ਐਨ ਅਪਡੇਟ ਫਰੋਮ ਸਿੰਘ ਔਨਲਾਈਨ। ਸਤਿ ਸ਼੍ਰੀ ਅਕਾਲ ਜੀ, ਸਾਡੇ ਵਾਲੇ ਮੈਂ ਤੁਹਾਡੇ ਵਾਲਾ ਰਾਜ ਸਿੰਘ ਝਿੰਜਰ, ਅਤੇ ਸਿੰਘ ਔਨਲਾਈਨ ਵਾਲੇ ਵੀ ਸਾਡੇ ਵਾਲੇ ਨੇ, ਮਤਲਬ ਆਪਣੇ ਬੰਦੇ ਨੇ।